थैंक यू ब्रो, थैंक यू। खिंच के रखो कम, खिंच के रखो। ओके, इंट्रो मैं स्टार्ट कर रहा हूं। तू उची बोलना मैं तेरे तो सब तो दूर है माइक। ठीक है, आपां इत्थे रख दिंदे हां। मैं सत श्रीकाल जी तो स्टार्ट कर लगे इधर करके करिए। हाँ, उधर नहीं। सत श्री अकाल जी सारयां नूं, वाहिगुरु जी का खालसा वाहिगुरु जी की फतेह। टीम दिनों दिन ही वड्डी हुंदी जा रही है। ठीक है, इदां ही हुंदा है कि जदों तुसीं एक चीज विच विचरना शुरू कर दो तुहाडे नाल सियाणे बंदे जुड़दे जांदे आ। ठीक है, सियाणे बंदे तुहाडे नाल जुड़ी जांदे, जिवें इन्हां नाल मैं जुड़िया। ठीक है, ठीक है। तो अज असी गल करांगे जी न्यू वर्ल्ड ऑर्डर की, नवें संसार की, जिन्हों आप रचना भी कह सकते हैं, जिहड़ा कि उन्हां लोकां द्वारा बनाया जाना आ, जिहड़े उतले बंदे प्यो बन के बैठे ने, तो जिहड़े समझदे ने कि उन्हां दा ही राज चलूगा, उन्हां दी ही हकूमत चलूगी। एंड ये असी गल करनी लगे मोदी की, असी गल नहीं कर लगे जस्टिन ट्रूडो की, जां होर किसी प्राइम मिनिस्टर की, जां किसी भी राजनीतिक पार्टी की, क्योंकि मोस्टली लोग यो ही समझते आ बहुमात्र कि ये कंट्रोल करते हैं सारियां, पर कंट्रोल कोई होर करता, जिहड़े दुनिया के रिचेस्ट बंदे आ, जिहड़े सॉफ्टवेयर इंजीनियर आ, ते आण के एडवरटाइजमेंट करते, मशहूरियां करते ने वैक्सीनेशनस दियां। ठीक है, बच्चों वैक्सीनेशनस का जो पता लगता आ कि इन्ह की वजह के नाल इन्ना बंदा मर गया, करोना की वजह नाल नहीं, टीका का टीका टीका, हाँ जरा तुम टीका लवाया, जो दो दो लवाए, जो तीन तीन लवाए, जिन्हों के नाल हुण इन्ना कुछ हो गया। सो गलबात स्टार्ट करते हैं। एंड गलबात करन तो पहला एक मेरी इन्हां दे गाड़ी सारे दे गाड़ी एक रिक्वेस्ट सी कि कोई भी पहला अपने विचार नहीं रखूगा, ना ही असी कुछ सैट किया कि असी शुरुआत कितों करनी है जां कितों नहीं, पर एक साडे विच गंदा बंदा हैगा वा जिहड़ा तां वी नोट्स बना लैंदा। सो अज साडे नाल दो गैसट ने, ठीक है, एक परमिंदर भाजी ने, ठीक है, ते एक इब्राहिमपुरिया साहब ने अपने, जिन्हों का नाम नाव बंगा आ, पर उन्होंने इब्राहिमपुरिया तो ही सारे जाने जानते हैं। तो हाँ जी, भी करो कि स्टार्ट करना, मैं बता भी लगा वैक्सीनेशन तो वीर नहीं कर न्यू वर्ल्ड ऑर्डर पहला है कि न्यू वर्ल्ड ऑर्डर है संसारी ढांचा जिहदे च कि सानू सारयां नूं बन्न के रखना चाहुंदे ने। 9 to 5 च आपां पहले ही बन्न हुए हैं मैट्रिक्स च, है ना, ते उह जिहड़ियां नवीं चीज़ां लैके आउणियां चाहुंदे ने, जिवें वैक्सीन एक नवी चीज़ सीगी, है ना, टीका ला के मतलब कि उन्हां ने देख लिया कि सानू एक उन्हां ने एक ढांचे च फड़ लिया कि हाँ भी इन्हां नूं असीं कहा कि वायरस आया, ठीक आ, सारे जणे अंदर वड़ के घरे, ते हुण इह वायरस ठीक करन लई वैक्सीनेशन लवा लो, ते आपां सारे उधर नूं भज गए, है ना, क्योंकि आपां सारे भेड़ चाल च पै गए, है ना। कई कईआं नूं जिद्दां जॉब्स तों आ गया कि हाँ भी तुसीं जे नहीं लवांगे जॉब ते नहीं आ सकदे, है ना। पर उह इह सारा कुछ इह इक ना मेरे हिसाब नाल इक इह लाइक फस्ट इहनां दा सीगा कि देखिए कि लोकां दा रिएक्शन की हुंदा, ते लोकां दा रिएक्शन उद्दां दा मतलब कि जिवें तुसीं भाजी जा के आए, है ना, उत्थे उन्ने लोक नहीं हैगे सी, पर उन्ने मात्रा दे लोक नहीं सीगे। सो यह न्यू वर्ल्ड ऑर्डर की मतलब कि एक उन्होंने नवा स्टैप चुकया भाई। मैनू जरा जितों तक लगता ना, मैं एक्सप्लेनेशन देव न्यू वर्ल्ड ऑर्डर उची थोड़ी जी दो पता कि चलो सही जगह पहुंच गया, प्यारी समझ गई। मैं एक्सप्लेनेशन देव ना, पता की है उन्हों का कहने का मतलब यह है कि जड़ियाँ ताड़ियाँ पुरानियाँ वैल्यूज सी ना उन्होंने भुल जाओ, आ असी नवे सैट ऑफ रूल्स तुहानू दसन लगे हैं, इनू ओबे करो। ठीक है, जिदा ये असी मान लीए भी सारा कुछ ही आ जाता, एल जी बी टी वाला फलाना टमकाना, है ना, ये सारा कुछ आ जाता भी एक जरा इतों तक कि जी बेसिक स्ट्रक्चर है एक सोसाइटी का, मेल फीमेल दे विच जिहड़ा रिलेशन है उन्होंने भी तोड़ दो। ठीक है, हुण देखो भी असी देखते हैं ब्रॉड स्पैक्ट्रम च देखिए तो इन्होंने की किया, पॉलीगैमी नूं बड़ा प्रमोट करन डे आ, है ना, पॉलीगैमी एक्सप्लेन करो पहले, एक तो वध औरत दे नाल रहना जिहड़ा नॉर्मल है, जां जनानियां दा पॉलीएंड्री भी एक उन्होंने
ਇੱਕ ਬੰਦੇ ਤੋਂ ਵੱਧ ਬੰਦਿਆਂ ਨਾਲ ਰਹਿਣਾ ਜਿਹੜਾ ਨੋਰਮਲ ਹੈ, ਠੀਕ ਹੈ, ਮੇਰਾ ਜਿਸਮ ਮੇਰੀ ਮਰਜ਼ੀ, ਹਾਂ ਆਮ ਚੀਜ਼ਾਂ, ਇਹ ਤਾਂ ਬੇਸਿਕ ਸਟਰਕਚਰ ਸੀ ਜਿਹੜਾ ਵੀ ਜਿਹਨੂੰ ਇਹਨਾਂ ਨੇ ਤੋੜ ਦਿੱਤਾ. ਉਹਦੀ ਸ਼ੁਰੂਆਤ ਉੱਥੋਂ ਹੀ ਹੁੰਦੀ ਹੈ ਵੀ 1940s 1950s ਦੇ ਵਿੱਚ ਜਿਹੜਾ ਸੀ ਹੈ ਨਾ ਵੀ ਫੈਮਿਲੀ ਤੋੜ ਦਿੱਤੀ, ਮਾਂ ਪਿਓ ਅਲੱਗ ਅਲੱਗ, ਹੈ ਨਾ, ਉੱਥੋਂ ਹੀ ਨਿਊ ਵਰਲਡ ਆਰਡਰ ਦੀ ਸ਼ੁਰੂਆਤ ਹੋ ਜਾਂਦੀ ਹੈ. ਇੱਥੋਂ ਤੱਕ ਕਿ ਕਲੋਸ ਸ਼ਵਾਬ ਦੀ ਤਾਂ ਇੱਕ ਇੰਟਰਵਿਊ ਸੀ ਮੈਂ ਸੁਣਨ ਡਿਆ, ਉਹਦੇ ਵਿੱਚ ਉਹਨੇ ਕਿਹਾ ਸੀ ਵੀ ਮੈਂ 1970s ਤੋਂ ਜਿਹੜਾ ਇਨਵਾਇਰਮੈਂਟ ਜਿਹੜਾ ਤਬਾਹ ਹੋਣ ਡਿਆ ਉਹਦੀ ਗੱਲ ਕਰਨ ਡਿਆ. ਇੱਥੋਂ ਤੱਕ ਕਿ 1978 ਦੇ ਵਿੱਚ ਨਾ ਇੱਕ ਕਮਰਸ਼ੀਅਲ ਆਇਆ ਸੀ, ਉਹਦੇ ਵਿੱਚ ਇਹਨਾਂ ਨੇ ਗੱਲ ਕੀਤੀ ਸੀ ਵੀ ਧਰਤੀ ਨੇ ਅਚਾਨਕ ਹੀ ਠੰਡੇ ਹੋ ਜਾਣਾ, ਆਈਸ ਏਜ ਆਉਣ ਵਾਲੀ ਹੈ. 1978 'ਚ ਇਹ ਗੱਲ ਕਹੀ ਸੀ. ਓਕੇ, ਅਤੇ ਆਹ 50ਵਾਂ ਸਾਲਾਂ 'ਚ ਕੀ ਹੋ ਗਿਆ ਵੀ ਗਲੋਬਲ ਵਾਰਮਿੰਗ ਦਾ ਰੌਲਾ ਸ਼ੁਰੂ ਹੋ ਗਿਆ, ਹੈ ਨਾ. ਅਤੇ ਇਹਨਾਂ ਨੇ ਆ ਜਿਹੜਾ ਪਿਛਲੇ 3 ਸਾਲਾਂ 'ਚ ਜੋ ਵੀ ਕਰਨ ਡੇ, ਪ੍ਰਮੋਟ ਕਰਨ ਡੇ, ਉਹ ਸਾਰਾ ਉਹਨੂੰ ਲੈ ਕੇ ਹੀ ਸੀ. ਹੁਣ ਪਹਿਲਾਂ ਗੱਲ ਕਿਉਂ ਕਰਦੇ ਪਏ ਚੀਜ਼ਾਂ, ਠੀਕ ਆ, ਛੋਟੀ ਜਿਹੀ ਉਦਾਹਰਨ ਸਿੰਪਲ ਜੀ ਸਮਝ ਲਏ ਆਪਾਂ. ਆਪਾਂ ਪਿੰਡ ਦੇ ਵਿੱਚ ਇੱਕ ਜਿਹੜਾ ਈਗੋਇਸਟਿਕ ਬੰਦਾ ਹੁੰਦਾ ਪਿੰਡ ਦੇ ਵਿੱਚ, ਜਿਹੜਾ ਕਹਿੰਦਾ ਵੀ ਹਾਂ ਮੈਂ ਚੀਜ਼ਾਂ ਕਰਾਂ, ਜਿੱਦਾਂ ਜਿਹਨੂੰ ਆਪਾਂ ਅੱਜ ਮਿਲ ਕੇ ਆਏ, ਉਹਨੂੰ ਲੱਗਦਾ ਵੀ ਮੇਰੀ ਬੁੱਕਤ ਹੋਵੇ, ਮੈਨੂੰ ਚਾਰ ਬੰਦੇ ਸੁਣਨ, ਮੇਰੀ ਗੱਲ ਮੰਨੀ ਜਾਵੇ, ਹੈ ਨਾ. ਉਹ ਬੰਦਾ ਫਿਰ ਕਹਿੰਦਾ ਮੈਂ ਚਲੋ ਹੁਣ ਮੇਰੇ ਕੋਲ ਚਾਰ ਛਿੱਲੜ ਹੈਗੇ ਆ, ਮੈਂ ਸਰਪੰਚੀ ਲੜਨੀ ਆ. ਹੁਣ ਸਰਪੰਚੀ ਦੇ ਵਿੱਚ 99% ਬੰਦਿਆਂ ਦੀ ਮਨਸ਼ਾ ਸਿਰਫ ਇਹੀ ਹੁੰਦੀ ਆ ਵੀ ਉਹਨਾਂ ਨੇ ਆਪਣਾ ਆਪ ਦਿਖਾਉਣਾ ਹੁੰਦਾ ਵੀ ਹਾਂ ਵੀ ਮੈਂ ਸਰਪੰਚ ਆ, ਮੇਰੇ ਥੱਲੇ ਕਈ ਦੇ ਬੰਦੇ ਚੱਲਦੇ. ਇੱਦਾਂ ਇਹ ਚੀਜ਼ ਪਰਿਵਾਰ 'ਚ ਵੀ ਹੁੰਦੀ ਆ, ਇਹ ਫਰੈਂਡ ਸਰਕਲ 'ਚ ਵੀ ਆਪਾਂ ਦੇਖਦੇ ਹੁੰਦੇ ਹਾਂ, ਇਹ ਕਾਲਜ ਯੂਨੀਵਰਸਿਟੀ 'ਚ ਵੀ ਹੁੰਦੀ ਆ, ਇਹ ਪਿੰਡਾਂ 'ਚ ਵੀ ਹੁੰਦੀ ਆ. ਉਹੀ ਚੀਜ਼ ਨੂੰ ਤੁਸੀਂ ਲਿਆਓ, ਹੁਣ ਚਲੋ ਹਿਸਟਰੀ 'ਚ ਆ ਜਾਓ, ਔਰੰਗਜ਼ੇਬ ਹੋਣੀ ਹੁੰਦੇ ਸੀ. ਸਹੁਰਾ ਸਾਹਿਬ, ਇਹਨਾਂ ਵਿੱਚੋਂ ਕਿਸੇ ਨੂੰ ਨਹੀਂ ਪਤਾ ਕਿ ਤੁਸੀਂ ਸਰਪੰਚ ਜੇ. ਸੌਰੀ ਗਾਇਸ, ਹਰੇਕ ਲੈਵਲ ਦੀ ਸਟੋਰੀ ਆ. ਸਾਡੇ ਕਹਿਣ ਦਾ ਇਹ ਸੀਗਾ ਕਿ ਉਹ ਉੱਥੋਂ ਸ਼ੁਰੂ ਹੋ ਜਾਂਦੀ ਹੈ. ਆਵਾਜ਼ ਬੜੀ ਜ਼ਿਆਦਾ ਆਉਣੀ ਵਿੱਚ, ਕੋਈ ਗੱਲ ਵਧੀਆ ਹੋਣੀ ਚਾਹੀਦੀ ਆ. ਮੈਂ ਹੌਲੀ ਬੋਲਾਂਗਾ. ਹੁਣ ਪਾਵਰ ਗ੍ਰੈਬ ਦਾ ਹੁੰਦਾ ਆ ਬਈ, ਸਾਡੇ ਗਏ ਚ ਦੁਨੀਆ ਚੱਲੇ, ਠੀਕ ਆ. ਹੁਣ ਔਰੰਗਜ਼ੇਬ ਹੋਣੀ ਹੁੰਦੇ ਸੀ ਪਿਛਲੇ ਜ਼ਮਾਨਿਆਂ 'ਚ, ਨੈਪੋਲੀਅਨ ਹੁੰਦਾ ਸੀ, ਫਿਰ ਸਿਕੰਦਰ ਦੀ ਗੱਲ ਕਰਦੇ, ਦੁਨੀਆ ਜਿੱਤਣ ਤੁਰੇ ਸੀ ਉਹ. ਕੀ ਸੀਗਾ ਉਹ, ਕੀ ਮਿਲ ਜਾਣੇ ਜਿੱਤ ਕੇ. ਉਹ ਇੱਕ ਇੱਕ ਆਉਂਦੀ ਹੈ ਨਾ ਸਾਖੀ, ਬਈ ਇੱਕ ਸਾਧ ਬੈਠਾ ਹੁੰਦਾ, ਉਹ ਕਹਿੰਦਾ ਵੀ ਮੈਂ ਦੁਨੀਆ ਜਿੱਤਣ ਚੱਲਣਾ ਆ, ਕਹਿੰਦਾ ਜਿੱਤ ਕੇ ਹੀ ਕਰ ਲੇਗਾ. ਹਾਂ ਕਹਿੰਦਾ ਮੈਂ ਆਰਾਮ ਨਾਲ ਬੈਠੂ ਜਿੱਤ ਕੇ. ਕਹਿੰਦਾ ਮੈਂ ਵੀ ਬੈਠੀ ਨੀ, ਹੁਣ ਬਹਿ ਜਾ ਮੇਰੇ ਨਾਲ ਕੇ. ਕਹਿੰਦਾ ਸਮਝਦੇ ਹੋ, ਸੋ ਈਗੋ ਈਗੋ ਦੀ ਜੰਗ ਆ. ਮੈਂ ਕਹਿੰਦਾ ਇੱਕ ਹਉਮੈ ਦੀ ਜੰਗ ਆ. ਉਹ ਔਰੰਗਜ਼ੇਬ ਹੋਣਾ ਉਸ ਟਾਈਮ ਦੇ ਵਿੱਚ ਉਹ ਨਾਂ ਆਉਂਦੇ ਹੁੰਦੇ ਵੱਡੇ ਵੱਡੇ, ਉਹ ਅੱਜ ਦੇ ਟਾਈਮ ਦੇ ਵਿੱਚ ਨਾਂ ਨਹੀਂ ਆਉਂਦੇ. ਉਹ ਅੱਜ ਦੇ ਟਾਈਮ 'ਚ ਆਪਾਂ ਕਹਿੰਦੇ ਸਿਸਟਮ, ਡੀਪ ਸਟੇਟ, ਲੂਮੀਨਾਟੀ, ਬੰਦੇ ਉਹ ਛੁਪੇ ਹੋਏ ਨੇ, ਉਹ ਪ੍ਰਤੱਖ ਮੂਹਰੇ ਨਹੀਂ ਆਉਂਦੇ ਅੱਜ ਦੇ ਟਾਈਮ 'ਚ. ਪਰ ਜਿਹੜੇ ਹੁਣ ਆਪਾਂ ਕਹਿੰਦੇ ਆਪਾਂ ਹੈਗੇ ਹਾਂ ਪ੍ਰਾਊਡ, ਪ੍ਰਾਊਡਲੀ ਕਹਿੰਦੇ ਵੀ ਹਾਂਜੀ ਅਸੀਂ ਹੈਗੇ ਹਾਂ ਕੌਨਸਪਿਰੇਸੀ ਥਿਊਰਿਸਟ. ਕਿਉਂਕਿ ਅੱਜ ਪਿਛਲੇ ਜੇ ਤੁਸੀਂ ਇੱਕ ਡੇਵਿਡ ਆਇਕਾ ਬੰਦਾ, ਉਹਦੀਆਂ ਡਾਕੂਮੈਂਟਰੀਆਂ ਸੁਣ ਲਓ, ਉਹਦੀਆਂ ਪੁਰਾਣੀਆਂ ਸਪੀਚਾਂ ਸੁਣ ਲਓ, ਉਹ ਬੰਦਾ ਜੋ ਪਿਛਲੇ 50-60 ਸਾਲ ਤੋਂ ਕਹਿ ਰਿਹਾ, ਇੱਕ ਇੱਕ ਚੀਜ਼ ਉਹਦੀ ਅੱਜ ਸੱਚ ਹੋ ਰਹੀ ਹੈ. ਜਿਹੜੀਆਂ ਆਪਾਂ ਕਿਤਾਬਾਂ ਦੀ ਗੱਲ ਕੀਤੀ, ਸਾਰਿਆਂ ਨੂੰ ਪਤਾ ਜਿਹੜੇ ਸੁਣਦੇ ਹੁੰਦੇ ਆਪਣੇ ਬੰਦੇ, ਉਹ ਕਿਤਾਬਾਂ ਜਿਹੜੀਆਂ ਚੀਜ਼ਾਂ ਅੱਜ ਹੋ ਰਹੀਆਂ ਬਾਬੇ, ਉਹ ਸਾਰਾ ਸਾਲ ਪਹਿਲਾਂ ਲਿਖੀਆਂ ਹੋਈਆਂ. ਸੋ ਇੱਕ ਪਲੈਨਿੰਗ ਤੈਅ ਸਭ ਕੁਝ ਚੱਲਦਾ ਪਿਆ ਆ. ਹੁਣ ਕੰਟਰੋਲ ਕਿਵੇਂ ਕਰਨਾ ਇਹਨਾਂ ਨੇ? ਪਹਿਲਾਂ ਪਿੰਜਰਾ ਸੀ ਤੁਹਾਡਾ ਵੱਡਾ, ਕਹਿੰਦੇ ਵੀ ਯਾਦ ਆ ਸੀ, ਪਰ ਹੈਗਾ ਪਿੰਜਰੇ 'ਚ ਹੀ ਸੀ ਕੰਮ. ਹੁਣ ਉਹ ਕੀ ਕਰੀ ਜਾਂਦੇ ਆ, ਪਿੰਜਰਾ ਛੋਟਾ ਕਰੀ ਜਾਂਦੇ. ਜੇ ਤੁਸੀਂ ਗੱਲ ਕਰਕੇ ਹਟੋ ਕਲਾਈਮੇਟ ਚੇਂਜ, ਹੁਣ ਗਲੋਬਲ ਵਾਰਮਿੰਗ ਨਹੀਂ ਕਹਿਣਗੇ ਬਾਬੇ. ਉਹਨੂੰ ਪਤਾ ਵਾਰਮਿੰਗ ਤਾਂ ਹੋ ਹੀ ਨਹੀਂ ਰਹੀ, ਸਾਡੀ ਠੰਡ ਵਧੀ ਜਾਂਦੀ ਆ, ਠੰਡ ਕਿੰਨੀ ਪੈਂਦੀ ਆ, ਗਰਮੀ 'ਚ ਠੰਡ ਪਈ ਜਾਂਦੀ ਆ. ਉਹ ਕਹਿੰਦੇ ਸਾਡਾ ਨੈਰੇਟਿਵ ਫੇਲ ਹੋ ਜਾਣਾ. ਹੁਣ ਉਹ ਕਹਿਣ ਲੱਗ ਗਏ ਕਲਾਈਮੇਟ ਚੇਂਜ, ਸਮਝਦੇ ਹੋ? ਸੋ ਉਹ ਇੱਕ ਹਰੇਕ ਏਜੰਡਾ ਜਿਹੜਾ ਜਿਹੜਾ ਟੀਕਾਕਰਨ ਵੀ ਆਇਆ, ਤੁਹਾਡਾ ਪੈਨਡੈਮਿਕ ਆਇਆ, ਪਲੈਨਡੈਮਿਕ ਕਹਿੰਦੇ ਆਪਾਂ ਇਹਨੂੰ, ਪਲੈਨਡੈਮਿਕ ਨੂੰ ਆਪ ਕਹਿੰਦੇ ਆ, ਕਲੇਡੈਕਸ ਈਵੈਂਟ 201 ਉਹਨਾਂ ਨੇ 2018-2019 'ਚ ਕੀਤੇ ਸੀਗੇ, ਪਹਿਲਾਂ 2 ਸਾਲ ਪਹਿਲਾਂ ਸਾਰੇ ਚੀਜ਼ ਤੋਂ ਉਹ ਪ੍ਰੈਕਟਿਸ ਕੀਤੀ ਸੀ, ਦੈਟਸ ਵਾਈ ਇਟਸ ਅ ਪਲੈਨਡੈਮਿਕ, ਠੀਕ ਆ. ਬਾਅਦ 'ਚ ਟੀਕੇ ਆਏ, ਉੱਥੇ ਵੀ ਆਪਾਂ ਸਟੈਂਡ ਲਿਆ. ਉਸ ਤੋਂ ਬਾਅਦ 'ਚ ਫਾਈਜ਼ਰ ਕੀ ਕਹਿੰਦੀ ਆ, ਪਿਛਲੇ 100 ਸਾਲਾਂ ਦੀ ਜਿਹੜੀ ਕੰਡੀਸ਼ਨਿੰਗ ਚੱਲਦੀ ਸਾਡੀ, ਕੱਲੀ ਸਾਡੀ ਨੀ, ਸਾਡੇ ਘਰਦਿਆਂ ਤੋਂ ਲੈ ਕੇ ਜੋ ਕਰੀ ਪੜ੍ਹਾਈ ਦੇ ਥਰੂ, ਟੀਵੀਆਂ ਦੇ ਥਰੂ, ਖ਼ਬਰਾਂ ਦੇ ਥਰੂ, ਫਿਲਮਾਂ ਦੇ ਥਰੂ, ਜੋ ਵੀ ਆਪਾਂ ਚੀਜ਼ਾਂ ਦੇਖਦੇ ਪਏ ਮੇਨ ਸਟ੍ਰੀਮ ਦੇ ਚੱਲਦੀਆਂ ਨੇ, ਤੁਹਾਡੇ ਗਾਣੇ, ਸਾਰਾ ਕੁਛ, ਤੁਸੀਂ ਸਾਰੇ ਟੌਪਿਕ ਫਰੋਲੇ ਹੋਏ ਆ, ਠੀਕ ਹੈ ਜੀ. ਉਹ ਅੱਜ ਉਹਨਾਂ ਨੇ ਟੈਸਟ ਕਰਨੀ ਸੀ ਵੀ ਬੰਦੇ ਕਿੰਨੇ ਕੁ ਅਸੀਂ ਕੰਡੀਸ਼ਨ ਕਰ ਲਏ, ਵੀ ਕਿੰਨੇ ਕੁ ਸਾਡੇ ਲੋਕੀ ਸਾਡੇ ਪਿੱਛੇ ਤੁਰਦੇ ਆ ਭੇਡਾਂ. ਬਸ ਉਹ ਟੈਸਟ ਸੀ ਇਹ. ਇੰਡੀਆ ਦੀ ਐਗਜ਼ਾਮਪਲ ਦੇ ਲਓ, ਗ੍ਰੀਨ ਰੈਵੋਲੂਸ਼ਨ ਜਿਹੜੀ ਸੀ ਇੰਡੀਆ 'ਚ, ਉਹ ਵੀ ਇੱਕ ਟੈਸਟ ਸੀ, ਬਸ ਐਕਸਪੈਰੀਮੈਂਟ ਨੇ, ਇਹਦਾ ਨਤੀਜਾ ਕੀ ਨਿਕਲਿਆ? ਸਾਰੇ ਐਕਸਪੈਰੀਮੈਂਟ ਨੇ, ਇਹਨੂੰ ਆਪ ਨੂੰ ਨਹੀਂ ਪਤਾ ਕਿੱਧਰ ਨੂੰ ਜਾਣੀ ਗੱਲ, ਉਹ ਸਾਰਾ ਐਕਸਪੈਰੀਮੈਂਟ ਸੀ. ਹੁਣ ਇੱਕ ਗੱਲ ਮੈਂ ਸਿੱਧੀ ਉਦਾਹਰਨ ਦੇ ਦਿੰਦਾ ਹਾਂ
कि जिद मान लो ये कह दिना इतने कैलगरी में अं सारे बैठे हाँ हूँ डाउन टाउन अलार्म वजन कि एक बड़ी तगड़ी सुनामी आन रही है कैलगरी वाल किसी ने नहीं वेखना कि इतने लागे जाके कोई तगड़ा समुद्र नहीं पैन डाया या समथिंग आ असी दवा दव मेरी कैश लेती जी वैगन के बैठना आ तो असी भजना शुरू कर देना है ना क्योंकि असी कहने कि सरकार कह दी यार झूठ थोड़ी मारूगी ठीक है बाय द पीपल फॉर द पीपल तो है ही नहीं आहो फॉर द पीपल तो है ही नहीं ठीक है वह असी सरकार उत्ते इन्ना ज्यादा क्योंकि सानू हाडे तक खबर कितों पहुंचूगी ठीक है मान लो हुण यह जाऊगा कि है ना एक्सीडेंट हो जाता समथिंग सानू कितों पता लगना है ठीक है पुलिस मैनू कॉल कर लूगी मैं नज़दीकी हाँ जां इहनू कर लूगी ठीक है पर परमिंदर भाणू ब्रैम्पटन बैठे नू किवें पता लगना है खबर पढ़ के ठीक है तुहाडे घरे जे कोई बजुर्ग वगैरह की डैथ हो जाती है तुसीं अखबार दे विच लवांदे जे जिहड़े थोड़ा बहुत प्रसिद्ध हुंदा है कि हाँ भी इत्थों वेख के आजूगा कोई ना कोई ठीक है सो जिहड़ा मीडिया आ जदों मीडिया ही बाय कर लिया हुण मोदी की बड़ी वधिया एक इंटरव्यू आई मैं फैन हां उस इंटरव्यू का कहना तेनों केड़ी चीज लगती है कि पहला तेरे को हैंडल नहीं होंगी हूँ तू कर लेना आता मीडिया सच बोलता सीधा क्या गल ठीक है ये एग्जाम्पल देख लो सीबीसी के उत्ते बोलिया इलॉन मस्क नैरेटिव किदां चेंज किया जाता एग्जांपल दे लो 2012 फिल्म आई सी एक छोटी जी गल लीक हुई सी मायन सभ्यता ने जी कैलेंडर बनाया जी 2012 च खत्म हो जाना फिल्म बनाती सारी दुनिया का दिमाग खराब कोविड जो होया देखी गया मैनूं चेता वा मेरी मम्मी ने फिल्म नहीं वेखी मैं मम्मी नूं जफी पा के सुता हाँ कि राती पता नहीं बेबे की हो जाणा पता नहीं आ थले तां जाणा ही कि पानी ने रोड़ के लै जाणा ही पर कुछ ना कुछ होना ही मीडिया ही करदा सारा जो वायरस आया सी ओह कहिंदे जी इन्नी दुनिया हुंदी जाणी आ टीके लवा लो आ बैठे आ एक भी टीका नहीं लगा कदे भी मास्क नहीं लाया कदे भी हाथ सैनिटाइज नहीं किए होर दसो भाई एक यही गल देख लो नहीं तो मरे होने हुण तुसीं फिर तां होणे ते ओदी एग्जांपल पहला हुणे अहीं गल करन डे हां के आ ਉਹ ਬਾਰਡਰ ਆ ਦਿੱਲੀ ਦਾ ਜਿਹਦੇ ਆਸ ਪਾਸੇ ਕਿਸਾਨ ਬੈਠੇ ਨੇ ਠੀਕ ਹੈ ਉੱਥੇ ਕਿਸੇ ਨੂੰ ਕੋਵਿਡ ਨਹੀਂ ਹੋਇਆ ਇਹੋ ਹੀ ਦਿੱਲੀ ਇੱਧਰ ਆ ਜਿੱਧਰ ਹੋ ਗਏ ਅਤੇ ਐਂਡ ਉਹਨਾਂ ਵਿਸ਼ਵਰੂਪ ਆ ਕੀ ਡਾਕਟਰ ਦਾ ਨਾਂ ਉਹਨਾਂ ਨੇ ਜਦੋਂ ਰਿਸਰਚ ਕੀਤੀ ਅਤੇ ਉਹ ਆਉਂਦੇ ਤਿੰਨ ਇਹੋ ਜਿਹੇ ਕੈਮੀਕਲ ਟਰਾਇਲ ਇਹਨਾਂ ਨੇ ਉਦੋਂ ਕੀਤੇ ਆ ਲੋਕਾਂ ਦੇ ਉੱਤੇ ਠੀਕ ਹੈ ਜਿਹੜੇ ਕਿ ਬੈਂਡ ਸਨ ਕਿ ਕਰੋ ਐਕਸਪੈਰੀਮੈਂਟ ਠੀਕ ਹੈ ਫਿਰ ਜਿਹੜਾ ਆਰ ਟੀ ਪੀ ਸੀ ਆਰ ਟੈਸਟ ਕਰਾਇਆ ਉਹ ਵਾਇਰਲ ਡਿਟੈਕਸ਼ਨ ਵਾਸਤੇ ਹੈ ਹੀ ਨਹੀਂ ਉਹ ਬੰਦਾ ਤਿੰਨ ਮਹੀਨੇ ਪਹਿਲਾਂ ਉਹਨੇ ਆਪਣੇ ਲਿਟਰੇਚਰ ਵਿੱਚ ਲਿਖਿਆ 3 ਮਹੀਨੇ ਪਹਿਲਾਂ ਉਹ ਬੰਦਾ ਗਾਇਬ ਹੋ ਗਿਆ ਵਿਸ਼ਵਰੂਪ ਉਹਨਾਂ ਨੇ ਮਤੀਰਿਆਂ ਦੇ ਉੱਤੇ ਫਰੂਟਾਂ ਦੇ ਉੱਤੇ ਟੈਸਟ ਕੀਤਾ ਹਾਂ ਗੋਭੀ ਪੋਜ਼ਿਟਿਵ ਵਿਖਾਤੀ ਠੀਕ ਹੈ 9 ਜਿਹੜੇ 10 ਜਾਣਿਆਂ ਨੂੰ ਟੈਸਟ ਕਰਦੇ ਸਨ 9 ਵਿੱਚੋਂ ਪੋਜ਼ਿਟਿਵ ਆਉਂਦੇ ਸਨ ਐਂਡ ਇੰਨਾ ਜ਼ਿਆਦਾ ਹਾਈ ਨੰਬਰ ਕਿਉਂ ਬਣਾਇਆ ਗਿਆ ਕਿ ਜਿਹੜਾ ਵੀ ਕੋਈ ਹਸਪਤਾਲ ਜਾਂਦਾ ਸੀ ਉਹਦਾ ਟੈਸਟ ਕੀਤਾ ਜਾਂਦਾ ਸੀ ਉਹ ਪੋਜ਼ਿਟਿਵ ਆਉਂਦਾ ਸੀ ਠੀਕ ਹੈ ਚਾਹੇ ਉਹ ਹਾਰਟ ਅਟੈਕ ਨਾਲ ਮਰ ਜਾਂਦਾ ਸੀ ਉਹਦੇ ਉੱਤੇ ਲੇਬਲ ਲਾਇਆ ਜਾਂਦਾ ਸੀ ਇਹ ਕੋਵਿਡ ਕਰਕੇ ਮਰ ਗਿਆ ਠੀਕ ਹੈ ਨਹੀਂ ਤਾਂ ਮੈਨੂੰ ਅੱਜ ਗਿਣਤੀ ਮਰਾਓ ਕਿ ਉੱਥੇ ਕਿੰਨੇ ਜਾਣੇ ਮਰ ਗਏ ਠੀਕ ਹੈ ਬਾਰਡਰ 'ਤੇ ਉਹਦੀ ਬਈ ਐਗਜ਼ਾਮਪਲ ਦੱਸ ਦਿੰਦਾ ਤੁਸੀਂ ਉਦੋਂ ਨਾ ਕੋਵਿਡ ਦੇ ਟਾਈਮ ਨਾ ਡਾਟਾ ਦੇਖਣਾ ਸੀ ਰੈਸਪੀਰੇਟਰੀ ਇਨਫੈਕਸ਼ਨ ਸਾਹ ਦੀਆਂ ਬਿਮਾਰੀਆਂ ਨਾਲ ਮਰਨ ਵਾਲਿਆਂ ਦੀ ਕੈਨੇਡਾ 'ਚ ਗਿਣਤੀ ਕਿੰਨੀ 2019 ਤੱਕ ਦਾ ਡਾਟਾ ਅਵੇਲੇਬਲ ਸੀ ਇਹਨਾਂ ਦੀ canada.ca ਜਿਹੜੀ ਵੈਬਸਾਈਟ ਹੈ ਉਹਦੇ ਉੱਤੇ ਠੀਕ ਹੈ 2020 ਦਾ ਡਾਟਾ ਹੀ ਨਹੀਂ ਸੀ ਅਵੇਲੇਬਲ ਪਲੱਸ ਜਿਹੜੇ ਫਲੂ ਦੇ ਕੇਸ ਆ ਨਾ ਇਹਨਾਂ ਮੁਲਕਾਂ ਦੇ ਮਿਲੀਅਨਸ 'ਚ ਹੁੰਦੇ ਆ 2020 ਚ 2021 ਚ ਉਹ ਕੇਸ ਹੀ ਜ਼ੀਰੋ ਹੀ ਹੋ ਗਏ ਕਿਉਂਕਿ ਕੋਵਿਡ ਬਣਾਤਾ ਉਹਨਾਂ ਨੇ ਤੁਹਾਨੂੰ ਖੰਗ ਹੋਈ ਕੋਵਿਡ ਹੋ ਗਿਆ ਹੁਣ ਮੈਂ ਇੱਥੇ ਗੱਲ ਕਰਨੀ ਆ ਮੇਰੇ ਕਿਉਂ ਚਿਣਗ ਲੱਗੀ ਸੀ ਮੈਨੂੰ ਕਿਉਂ ਤਾਹ ਚੜਿਆ ਸੀਗਾ ਮੈਨੂੰ ਤਾਹ ਕਿਉਂ ਚੜਿਆ ਸੀ ਬਈ ਮੈਂ ਸੁੱਤਾ ਪਿਆ ਸੀ ਕੈਨੇਡਾ 'ਚ ਮੈਂ ਕਿਹਾ ਕੈਨੇਡਾ ਆਏ ਹੋਏ ਆ ਪੈਸੇ ਕਮਾਉਣੇ ਪੂਰੀਆਂ ਉਦੋਂ ਕਲਾਸਾਂ ਲਾਈਆਂ ਮੈਂ ਕੋਵਿਡ 'ਚ ਹਾਂ ਬਸ ਗੱਡੀ ਕਿਹੜੀ ਲੈ ਕੇ ਦਿੱਤੀ ਹਾਂ ਮੈਨੂੰ ਕਹਿੰਦੇ ਬਸ ਮੈਡੀਕਲ ਸਿਸਟਮ ਵਧੀਆ ਸਕੂਲ ਵਧੀਆ ਬਸ ਇੱਥੇ ਬਹਿ ਬਹਿ ਕੇ ਪੈਸਾ ਕਮਾਓ ਹੋਰ ਕੁਛ ਨੀ ਕਰਨ ਦੀ ਲੋੜ ਫਿਕਰਮੰਦ ਬੇਫਿਕਰੇ ਹੋ ਖਬਰਾਂ ਪੜ੍ਹਨੀਆਂ ਪੰਜਾਬ ਦੀਆਂ ਹਨਾ ਜੋ ਮਾੜਾ ਹੋ ਰਿਹਾ ਪੰਜਾਬ ਕੈਨੇਡਾ ਦਾ ਸਵਰਗ 'ਚ ਆ ਗਏ ਮੈਨੂੰ ਜਗਾਇਆ ਇਹਨਾਂ ਨੇ ਚੁੰਡੀਆਂ ਵੱਡ ਵੱਡ ਕੇ ਟੂਡੋ ਉਹਨਾਂ ਨੇ ਸਭ ਤੋਂ ਵੱਡੀ ਮੇਰੀ ਅੱਖ ਉਦੋਂ ਖੁੱਲੀ
ਜਦੋਂ ਇਹਦਾ ਬਿਆਨ ਆਇਆ ਟਰੂਡੋ ਭਾਜੀ ਦਾ ਲਾਈਕ ਤੇ ਕਹਿੰਦਾ ਜਿਹਨਾਂ ਨੇ ਟੀਕਾ ਨਹੀਂ ਲਵਾਇਆ ਨਾ ਉਹਨਾਂ ਨੂੰ ਟ੍ਰੇਨਾਂ 'ਚ ਨਹੀਂ ਚੜ੍ਹਨ ਦੇਣਾ ਉਹਨਾਂ ਨੂੰ ਇਹ ਨਹੀਂ ਕਰਨ ਦੇਣਾ ਮੈਨੂੰ ਆਹ ਨਹੀਂ ਕਰਨ ਦੇਣਾ ਅਤੇ ਟੋਰਾਂਟੋ ਸਨ ਟੋਰਾਂਟੋ ਜੋ ਸਟਾਰ ਬਈ ਜਿਹੜਾ ਮੇਨ ਪੇਜ ਮੇਨ ਫਰੰਟ ਪੇਜ ਦੇ ਉੱਤੇ ਹਲੇ ਵੀ ਪਏ ਆ ਸਕਰੀਨਸ਼ੋਟ ਪਾ ਦਿਓ ਜਲੀਲ ਕੀਤਾ ਗਿਆ ਹੈ ਜਿਹਨਾਂ ਜਿਹੜੇ ਟੀਕੇ ਨਹੀਂ ਸੀ ਲਵਾ ਰਹੇ ਜਲੀਲ ਸਾਰੇ ਪੇਜ 'ਤੇ ਇਕੱਲੀ ਇਕੱਲੀ ਖਬਰ ਕਿ ਪੂਰਾ ਜਲੀਲ ਦੂਜੀ ਗੱਲ ਕਿ ਹੁਣ ਉਹਦੇ ਪਿੱਛੇ ਇੰਟਰਵਿਊ ਆਈ ਹੈ ਕਹਿੰਦਾ ਮੈਂ ਕਹਿੰਦਾ ਮੈਨੂੰ ਫੋਰਸ ਨਹੀਂ ਕੀਤਾ ਹਾਂ ਤੇ ਤੂੰ ਫੋਰਸ ਹੀ ਤਾਂ ਕੀਤਾ ਸਰ ਤੇ ਮੈਂ ਮੈਨੂੰ ਇਹ ਲੱਗਾ ਮੈਂ ਕਿਹਾ ਯਾਰ ਅਸੀਂ ਸਿਸਟਮ ਛੱਡ ਕੇ ਆਏ ਹਾਂ ਪਿੱਛੋਂ ਕਰਪਸ਼ਨ ਕਰਕੇ ਵੀ ਲੋਕਾਂ ਦਾ ਖਿਆਲ ਨਹੀਂ ਰੱਖਦੇ ਉਹ ਲੋਕਾਂ ਨੂੰ ਬੰਦਾ ਨਹੀਂ ਸਮਝਦੇ ਉਹ ਤਾਂ ਕਨੇਡਾ ਹੈ ਵੀ ਇੱਥੇ ਬੰਦੇ ਨੂੰ ਬੰਦਾ ਸਮਝਿਆ ਜਾਂਦਾ ਵਿੱਚ ਤਾਂ ਕੁੱਤੇ ਤੇ ਉਹ ਜਿਹੜੀਆਂ ਗੀਸਾਂ ਜਾਂ ਤੁਰੀਆਂ ਫਿਰਦੀਆਂ ਹੁੰਦੀਆਂ ਉਹਨਾਂ ਲਈ ਟ੍ਰੈਫਿਕ ਰੁਕ ਜਾਂਦੀ ਆ ਵੀਡੀਓ ਵਾਇਰਲ ਹੋ ਜਾਂਦੀ ਆ ਆ ਜਾਂਦੀ ਉਹ ਕ੍ਰਾਸ ਕਰਾ ਰਿਹਾ ਦੇਖੋ ਫਾਈਨ ਹੈ ਜੇ ਲੱਗ ਗਿਆ ਜਾਨਵਰਾਂ ਦਾ ਖਿਆਲ ਰੱਖਿਆ ਜਾ ਰਿਹਾ ਸਹੀ ਗੱਲ ਬੰਦਿਆਂ ਦਾ ਕੀ ਕਰਦੇ ਹੋਣਗੇ ਸਹੀ ਗੱਲ ਬਸ ਸੁੱਤੇ ਪਏ ਸੀ ਕੈਨੇਡਾ ਬਸ ਸੁੱਤੇ ਰਹੋ ਰਾਮ ਪਰ ਉਦੋਂ ਇਹਨਾਂ ਨੇ ਚੁੰਡੀ ਚਤੂੜੋ ਨੇ ਚੁੰਨੀਆਂ ਵੱਡੀਆਂ ਇਦਾਂ ਕਰ ਕਰਕੇ ਧੰਨਵਾਦ ਕਰਦੇ ਹਾਂ ਟਰੂਡੋ ਭਾਜੀ ਦਾ ਤੇ ਆ ਸਾਰੇ ਕਲੋਸ਼ ਵੈਬ ਹੋਣਾ ਦਾ ਵਰਲਡ ਇਕਨੋਮਿਕ ਫੋਰਮ ਦਾ ਵੀ ਅਸੀਂ ਸਾਡੀ ਅੱਖ ਖੁੱਲ੍ਹ ਗਈ ਉਦੋਂ ਬਈ ਯਾਰ ਇੱਥੇ ਤਾਂ ਉਦੋਂ ਵੀ ਖਤਰਨਾਕ ਸਿਸਟਮ ਆ ਰਿਹਾ ਆ ਕਿਉਂਕਿ ਚਲੋ ਠੀਕ ਆ ਪਹਿਲਾਂ ਵਾਲਾ ਵਧੀਆ ਚੱਲਦਾ ਪਿਆ ਸੀ ਫ੍ਰੀ ਮੈਡੀਕਲ ਆ ਜੀ ਆ ਉਹ ਆ ਜਿਹੜਾ ਪੋਸਟ ਕੋਵਿਡ ਕੈਨੇਡਾ ਹੈ ਨਾ ਜਮਾਂ ਹੀ ਗਰਕੀ ਜਾਂਦਾ ਬਹੁਤ ਜ਼ਿਆਦਾ ਮੈਂ ਨਹੀਂ ਕਹਿ ਰਿਹਾ ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਬਾਬਾ ਜੀ ਤੁਸੀਂ ਸਾਰੇ ਗਾਲਾਂ ਕੱਢਦੇ ਸਾਰੇ ਇਹ ਜਿਹੜੇ ਬੈਠੇ ਆ ਪ੍ਰੈਸ਼ਰ ਉੱਤੇ ਇਹਨਾਂ ਨੂੰ ਪਤਾ ਆ ਤੁਹਾਡਾ ਰੈਡ ਐਫ ਐਮ ਚੈਨਲ ਚੱਲਦਾ ਪਿਆ ਹੁਣ ਉਹ ਤੇ ਰੋਜ਼ ਕੋਈ ਨਾ ਕੋਈ ਖਬਰ ਲਾਈ ਹੁੰਦੀ ਉਹਨਾਂ ਨੇ ਸਕੂਲਾਂ 'ਚ ਆਹ ਹੋ ਰਿਹਾ ਇਹਦਾ ਰਹਿਣਾ ਸਹਿਣਾ ਕੈਨੇਡਾ 'ਚ ਕਿਉਂ ਵਿਗੜ ਰਿਹਾ ਜੇ ਆ ਗਈ ਨਾ ਗੱਲਾਂ ਉਹੀ ਜਿਹੜੀਆਂ ਅਸੀਂ ਕਰਦੇ ਹੁੰਦੇ ਤੇ ਹਲੇ ਤਾਂ ਸ਼ੁਰੂਆਤ ਹੈ ਬਾਬਾ ਜੀ ਇੱਥੇ ਲਿਖ ਕੇ ਲੈ ਲਓ ਜਿਹੜੇ ਇੰਟਰਸਟ ਰੇਟ ਆ ਇਹ ਕਹਿੰਦੇ ਬਸ ਥੋੜੇ ਜਿਹੇ ਇਨਫਲੇਸ਼ਨ ਵਧਣ ਦਾ ਕਾਰਨ ਕੀ ਸੀ ਹਨਾ ਵੀ ਜਿਹੜਾ ਕੋਵਿਡ ਦਾ ਟਾਈਮ ਸੀ ਨਾ ਉਹ 2 ਸਾਲ ਦਾ ਜਿਹੜਾ ਟਾਈਮ ਸੀ 2020 ਤੋਂ ਲੈ ਕੇ 2022 ਦੇ ਅੰਦਰ ਤੱਕ ਦਾ ਹਨਾ ਜਦੋਂ ਇੰਟਰਸਟ ਰੇਟ ਸਭ ਤੋਂ ਘੱਟ ਸੀ ਹਨਾ ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਕੈਨੇਡਾ ਦਾ ਜਿਹੜਾ ਸਟੈਟਸ ਹੈ ਉਹ ਕੋਈ 18% ਜਿਹੜੀ ਟੋਟਲ ਮਨੀ ਪ੍ਰਿੰਟਿੰਗ ਹੈ ਨਾ ਪੂਰੇ ਕੈਨੇਡਾ ਦੀ 150 ਸਾਲ 'ਚ ਜੋ ਹੋਈ ਸੀ ਉਹ ਸਿਰਫ 2 ਸਾਲਾਂ 'ਚ 2 ਸਾਲ 'ਚ ਕਰਤੀ ਠੀਕ ਹੈ ਅਤੇ ਅਮਰੀਕਾ ਦਾ ਇਹ ਤੋਂ ਮਾੜਾ ਹਾਲ ਸੀ ਉਹਨਾਂ ਨੇ 40% ਕੀਤੀ ਸੀ ਹੋਰ ਟਰੂਡੋ ਨੇ ਕੀ ਕੀਤਾ ਸੀ ਇਹਦੇ ਵਿੱਚ ਕਿੰਨੇ ਬਿਲੀਅਨ ਡਾਲਰ ਸਿਰਫ ਆ ਕਿੱਟਾਂ ਕੋਵਿਡ ਦੀਆਂ ਕਿੱਟਾਂ ਜੇ ਸ਼ੀਲਡਾਂ ਸ਼ੂਲਡਾਂ ਤੇ ਲਾਤੇ ਹਸਪਤਾਲ ਇੱਕ ਵੀ ਨਹੀਂ ਖੋਲਿਆ ਬਾਬੇ ਜਿੰਨਾ ਬਿਲੀਅਨ ਡਾਲਰ ਇਹਨਾਂ ਨੇ ਖਰਾਬ ਕੀਤਾ ਨਾ 2 ਸਾਲਾਂ 'ਚ ਪਾਣੀ ਕਿੰਨੇ ਹਸਪਤਾਲ ਖੁੱਲ੍ਹ ਸਕਦੇ ਉਹ ਜਿਹੜਾ ਉਹ ਸੀ ਇਹਨਾਂ ਨੇ ਬਾਏ ਵੀ ਕੀਤੇ ਸੀ ਉਸ ਵੇਲੇ ਸੀ ਆਰ ਪੀ ਜਿਹੜਾ ਸੀ ਹੁਣ ਬਈ ਆਪਣੇ ਨਾਲ ਦੇ ਮੁੰਡੇ ਨੇ 3-3 ਹਜ਼ਾਰ ਸੀਗੀ ਉਹਨਾਂ ਦੀ ਪੇਮੈਂਟ 6-6 ਹਜ਼ਾਰ ਹੋ ਗਈ ਹੁਣ ਆਏ ਆ ਬੰਦਾ ਕਹਿੰਦਾ ਬਾਈ ਮੈਂ ਫਾਰਮ ਹਾਊਸ ਲਿਆ ਸੀ $2500 ਕਹਿੰਦਾ ਮੇਰੀ ਕਿਸ਼ਤ ਸੀ ਵਧੀਆ ਚੱਲੀ ਜਾਂਦਾ ਕਹਿੰਦਾ ਬਾਈ 6 ਹਜ਼ਾਰ ਸੇਲ ਤੇ ਲਾਇਆ ਘਰ ਕਹਿੰਦਾ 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 ਮੈਂ ਕੱਲਾ ਵਾਸ਼ਰੂਮ ਚ ਵੜ ਕੇ ਰੋਣਾ ਹੁਣ ਵੇਖੋ ਨਾ ਆਹ ਕੋਵਿਡ ਹੈਨਾ 19-20 ਚ ਆਇਆ ਠੀਕ ਹੈ 2017 ਦੇ ਵਿੱਚ ਇੰਡੀਆ ਨੂੰ 750 ਕੋਵਿਡ ਟੈਸਟਿੰਗ ਕਿੱਟ ਕਿਉਂ ਦਿੱਤੀ ਹਾਂ ਉਹ ਵੀ ਕੋਈ ਗੱਲ ਹੈਗੀ ਆ ਅਸੀਂ ਉਹ ਫੋਟੋ ਨਹੀਂ ਪਾਉਣੀ ਸਾਡੀ ਪਹਿਲਾਂ ਵੀਡੀਓ ਮੁੰਡੇ ਕੁੜੀਆਂ ਆਪਣੇ ਮਿਸੀ ਸਾਗਾ ਦੇ ਵਿੱਚ ਬਾਈ ਇਹਨਾਂ ਨੇ ਮਿਲੀਅਨ ਡਾਲਰ ਖਰਚ ਕੇ ਨਾ ਮਿਸੀ ਸਾਗਾ ਚ ਹੋਸਪਿਟਲ ਦੇ ਪਾਰਕਿੰਗ ਲਾਟ ਚ ਕਿਹਨਾਂ ਨੇ ਹੋਸਪਿਟਲ ਖੜਾ ਕੀਤਾ ਕਹਿੰਦੇ ਜੀ ਪੇਸ਼ੈਂਟ ਬੜੇ ਆਉਣੇ ਆ ਤੇ ਜੀ ਇਹ ਹੋਸਪਿਟਲ ਖੋਲਣਾ ਪੈਣਾ ਸਾਨੂੰ ਉੱਥੇ ਸਕਿਉਰਿਟੀ ਵਾਲਾ ਜਿਹੜਾ ਮੁੰਡਾ ਕੰਮ ਕਰਦਾ ਸੀ ਆਪਣਾ ਉਹ ਹੋਸਪਿਟਲ ਦੇ ਵਿੱਚ ਉਹਦੇ ਮੈਨੂੰ ਮੈਸੇਜ ਆਏ ਕਹਿੰਦਾ ਬਾਈ ਸਾਰਾ ਹੋਸਪਿਟਲ ਕੋਈ ਕਹਿੰਦਾ ਉਹ ਛੱਡੋ ਕਹਿੰਦਾ ਮੇਨ ਹੋਸਪਿਟਲ 'ਚ ਨਹੀਂ ਕੋਈ ਜਾਂਦਾ ਲੋਕਡਾਊਨ ਲੱਗਾ ਹੋਇਆ ਬਈ ਲੋਕੀ ਘਰਾਂ 'ਚ ਬੈਠੇ ਹਸਪਤਾਲ ਖਾਲੀ ਪਏ ਸੀ ਮੀਡੀਆ ਦੇ ਵਿੱਚ ਚੱਲ ਰਿਹਾ ਸਾਰਾ ਵਾਇਰਸ ਮੀਡੀਆ ਇੰਡੀਪੈਂਡੈਂਟ ਜਰਨਲਿਸਟ ਆ ਮਨੀਕ ਉਹਦੇ 2 ਪੇਜ ਪਏ ਇੰਸਟਾਗ੍ਰਾਮ 'ਤੇ ਇੰਡੀਪੈਂਡੈਂਟ ਜਰਨਲਿਜ਼ਮ ਕਰਕੇ ਉਹ ਬਾਈ ਉਹ ਉਹਦੇ ਅੰਦਰ ਅੱਗ ਬਲੀ ਹੋਈ ਸੀ ਉਹਦੇ ਉਹ ਹੈਗੀ ਮਾਂ 2 ਕੁੜੀਆਂ ਦੀ ਉਹਦੀਆਂ ਕੁੜੀਆਂ ਸੀਗੀਆਂ ਆਸਟ੍ਰੇਲੀਆ ਉਹ ਇੰਨਾ ਸਤੀ ਹੋਈ ਸੀ ਨਾ ਉਹ ਇਕੱਲੇ ਇਕੱਲੇ ਹਸਪਤਾਲ 'ਚ ਗਈ ਜਿਹਦੀ ਖਬਰ ਆਉਂਦੀ ਸੀ ਨਾ ਵੀ ਆਹ ਹਸਪਤਾਲ ਓਵਰਵੈਲਮਿੰਗ ਹੋ ਗਿਆ ਸਿੱਧੀ ਪਟੱਕ ਜਣੇ ਹਸਪਤਾਲ ਜਾਂਦੀ ਸੀ ਆਪ ਫੈਕਟ ਚੈੱਕ ਕਰਨ ਹਸਪਤਾਲ ਖਾਲੀ ਨਰਸਾਂ ਨੂੰ ਪੁੱਛ ਲਓ ਜੇ ਤਾਂ ਸੱਚੀਆਂ ਸੁੱਚੀਆਂ ਨਰਸਾਂ ਨੇ ਜਿਹੜੀਆਂ ਰੱਬ ਨੂੰ ਧਿਆਉਂਦੀਆਂ ਨੇ ਵੀ ਸੱਚ ਬੋਲਣਾ ਸੀ ਉਹਨਾਂ ਨੂੰ ਪੁੱਛ ਲਓ ਕੀ ਸੱਚ ਆ ਨਰਸਾਂ ਦੀਆਂ ਰੋਂਦੀਆਂ ਦੀਆਂ ਵੀਡੀਓ ਆਈਆਂ ਕਿ ਆਈਆਂ ਸੀ ਕਿ ਨਹੀਂ ਆਈਆਂ ਸੀ ਟਵਿੱਟਰ 'ਤੇ ਟਿਕਟੋਕ ਦੇ ਉੱਤੇ ਆਈਆਂ ਸੀ ਅਮਰੀਕਾ ਤੋਂ
ਬਈ ਜਿਹੜਾ ਵੀ ਹੁੰਦਾ ਜੀ ਇਹਨਾਂ ਨੂੰ ਕੋਵਿਡ ਕੋਵਿਡ ਕਰੀ ਜਾਂਦੇ ਆ, ਇਲਾਜ ਨਹੀਂ ਕਰਨ ਦੇ ਰਹੇ। ਪੈਸੇ ਮਿਲੇ ਸੀ ਮੇਰੇ ਕੋਲ, ਐਵੀਡੈਂਸ ਪਏ ਆ ਸਾਰੇ, ਚੱਲ ਛੱਡੋ ਜਿਹਨੇ ਮੰਨਣਾ ਮੰਨਣੋ, ਨਹੀਂ ਮੰਨਣਾ ਪਹਾੜ ਨਹੀਂ ਜਾਓ, ਬਾਹਰ ਨਹੀਂ ਜਾਓ, ਬਾਹਰ ਨਹੀਂ ਜਾਓ। ਬਈ ਮੈਂ ਨਾ ਇਹਦੀ ਇੱਕ ਦੱਸ ਦਿੰਦਾ, ਅਸੀਂ ਇੱਕ ਵੀਡੀਓ 'ਚ ਵੀ ਗੱਲ ਕੀਤੀ, ਪੂਰੀ ਐਕਸਪਲੇਨ ਕੀਤੀ ਉਸ ਚੀਜ਼ ਵੀ ਆਹ ਕੋਵਿਡ ਕਰੋਨਾ ਵਾਇਰਸ ਜਿਹੜਾ ਸੀ ਹੈ ਨਾ, ਇਹਦੀ ਸ਼ੁਰੂਆਤ ਕਿੱਦਾਂ ਹੋਈ ਹੈ ਨਾ, ਵੀ ਕਰੋਨਾ ਵਾਇਰਸ ਜਿਹੜਾ ਨਾ ਇਹ ਨੋਰਮਲੀ ਇਨਵਾਇਰਮੈਂਟ 'ਚ ਪ੍ਰੈਜੈਂਟ ਹੁੰਦਾ ਵਾ। ਜੇ ਤੁਹਾਨੂੰ ਜ਼ਿੰਦਗੀ 'ਚ ਸਮਝ ਲਓ ਵੀ ਜਿੰਨੀ ਵੀ ਤੁਹਾਡੀ ਉਮਰ ਹੈ ਹੈ ਨਾ, 20 ਸਾਲ ਮੰਨ ਲਓ ਉਮਰ ਹੈ, ਅਤੇ ਤੁਹਾਨੂੰ 20 ਸਾਲਾਂ 'ਚ ਹਰੇਕ ਸਾਲ 20 ਵਾਰੀ ਬੁਖਾਰ ਹੋਇਆ ਹੈ ਨਾ, ਉਹਦੇ ਵਿੱਚੋਂ ਇੰਨਾ ਵਾ ਵੀ 35% ਚਾਂਸ ਇਹ ਆ ਵੀ ਤੁਹਾਨੂੰ ਕਰੋਨਾ ਪਹਿਲਾਂ ਹੋਇਆ ਇੱਕ ਵਾਰੀ, ਜਦੋਂ ਇਹ ਬਿਮਾਰੀ ਨਹੀਂ ਸੀ ਉਸ ਤੋਂ ਪਹਿਲਾਂ ਵੀ ਠੀਕ ਹੈ ਹੋਇਆ। ਠੀਕ ਹੈ, ਉਹਦੀ ਸਭ ਤੋਂ ਵੱਡੀ ਐਗਜ਼ਾਮਪਲ ਇਹ ਹੈ ਵੀ 2001 ਦੇ ਵਿੱਚ ਇੱਕ ਬਿਮਾਰੀ ਫੈਲੀ ਸੀ, ਉਹਨੂੰ ਕਹਿੰਦੇ ਸੀ ਸਾਰਸ। ਸਾਰਸ, ਠੀਕ ਹੈ, ਉਹ ਸੀ ਕਰੋਨਾ ਵਾਇਰਸ 1, ਸਾਰਸ ਕਰੋਨਾ ਵਾਇਰਸ 1, ਠੀਕ ਹੈ, ਉਹਦਾ ਪੋਜ਼ਿਟਿਵ ਏਜੰਟ। ਇਹ ਉਹਦੀ ਐਡਵਾਂਸਡ ਫਾਰਮ ਸੀ, ਠੀਕ ਹੈ, ਇਹਨੂੰ ਵੀ ਥੋੜ੍ਹਾ ਇਹਨਾਂ ਨੇ ਕੀਤਾ ਮਤਲਬ ਹੈਲਮਟ ਪਵਾ ਕੇ ਫੇਰ ਭੇਜਤਾ ਸੀ। ਹਾਂ, ਇਹ ਸਾਰਸ ਕਰੋਨਾ ਵਾਇਰਸ 2 ਸੀ, ਇਹ ਤੇਜ਼ ਜਾ ਕੇ ਬੰਦੇ ਮਾਰ, ਤੂੰ ਵੱਜੇ ਤਾਂ ਤੇਰੇ ਸਿਰ 'ਚ ਸੱਟ ਨਾ ਹੋਵੇ। ਇੱਕ ਇੱਕ ਕੋਲਡ ਨਾਲ ਨਾ ਇੱਕ ਸਿੰਪਟਮ ਤੁਸੀਂ ਆਮ ਹੀ ਸੋਚਿਆ ਹੋਵੇ, ਜਦੋਂ ਤੁਹਾਡਾ ਗਲਾ ਖਰਾਬ ਹੋਏਗਾ ਨਾ, ਤੁਹਾਡਾ ਸਵਾਦ ਉਦਾਂ ਚੱਲ ਜਾਂਦਾ। ਹਰ ਵਾਰੀ ਆਪਣਾ ਉਹ ਬਦਲੀ ਜਾਣਾ, ਉਹਦੀ ਨੇਚਰ ਆ ਵਾਇਰਸ ਦੀ, ਉਹਨੇ ਆਪਣਾ ਉਹ ਬਦਲੀ ਜਾਣੀ ਜਿਹੜੀ ਉਹਦੀ ਵੈਕਸੀਨੇਸ਼ਨ ਤੋਂ ਬਾਅਦ ਵੀ ਕਿਉਂ ਹੋ ਜਾਂਦਾ। ਹਾਂ, ਤੇ ਇੱਥੇ ਮੈਂ ਤੁਹਾਨੂੰ ਦੱਸਦਾ ਗੱਲ, ਇੱਕ ਫਨੀ ਗੱਲ ਆ ਸਾਡੇ ਨਾ, ਇੱਕ ਹੁਣ ਕੀ ਮੈਂ ਕੋਡ ਵਰਡ ਕਿਹੜਾ ਵਰਤਾਂ, ਹੱਸਿਓ ਨਾ, ਬੇਇੱਜ਼ਤੀ ਕਰਾਉਂਦੇ ਇਹਨਾਂ ਦੀ। ਚਲੋ ਬਾਈ, ਚਲੋ ਸਾਡੇ ਚਲੋ ਕਹਿ ਲਾਂਗੇ ਵੀ ਸਾਡੇ ਨਾ ਸਰਕਲ ਦੇ ਵਿੱਚੋਂ ਬੰਦੇ ਨੇ ਬੜਾ, ਉਹਨਾਂ ਨੇ ਵਕਾਲਤ ਕੀਤੀ ਟੀਕਿਆਂ ਦੀ, ਅਤੇ ਬਈ ਸਾਰਿਆਂ ਨਾਲ ਲੜੇ, ਤੂੰ ਟੀਕੇ ਨਹੀਂ ਲਵਾਉਂਦੇ, ਟੀਕੇ ਨਹੀਂ ਲਵਾਉਂਦੇ, ਜੇ ਵੋ ਲਵਾਓ ਲਵਾਓ ਲਵਾਓ, ਅਤੇ ਉਹਨਾਂ ਨੇ ਪੂਰੇ ਟੀਕੇ ਲਵਾਏ ਹੋਏ ਆ। ਅਤੇ ਮੈਂ ਕਹਿੰਦਾ ਵੀ ਜਿੰਨਾ ਉਹ ਬਿਮਾਰ ਰਹਿੰਦੇ ਕੋਈ ਬਿਮਾਰ ਨਹੀਂ ਰਹਿੰਦਾ। ਹੁਣ ਇਹ ਸੁਣ, ਹੁਣ ਵੀ ਉਹਨਾਂ ਨੂੰ ਆਹ 2 ਹਫ਼ਤਿਆਂ ਦੀ ਗੱਲ ਆ ਬਈ, ਉਹਨਾਂ ਨੂੰ ਫਿਰ ਬੁਖਾਰ ਬਖੂਰ ਚੜਿਆ, ਹਾਲੇ ਵੀ ਟੈਸਟ ਕਿੱਟਾਂ ਰੱਖੀਆਂ ਹੋਈਆਂ ਨੇ ਨਾਲ, ਉਹਨਾਂ ਨੇ ਟੈਸਟ ਕੀਤਾ, ਕਹਿੰਦੇ ਜੀ ਕਰੋਨਾ ਪੋਜ਼ਿਟਿਵ ਆ ਗਿਆ, ਹਾਲੇ ਵੀ ਬੰਦੇ ਹੈਗੇ ਆ ਇੱਦਾਂ ਦੇ। ਉਹਨਾਂ ਦੀ ਹਾਲੇ ਵੀ ਨਹੀਂ ਅੱਖ ਖੁੱਲ ਰਹੀ, ਉਹਨਾਂ ਦੀ ਨਹੀਂ ਖੁੱਲਣੀ, ਇਹੋ ਜਿਹੇ ਬੰਦੇ ਹੈਗੇ ਬਾਈ, ਉਹਨਾਂ ਬੰਦ ਕਰਾਉਣੀਆਂ, ਇਹੋ ਜਿਹੇ ਬੰਦਿਆਂ ਨੇ ਦੁਨੀਆ ਗੁਲਾਮ ਕਰਾਉਣੀ। ਉਹ ਪੱਖੀਆਂ ਭੇਡਾਂ ਭੇਡਾਂ ਹਰ ਸਾਲ ਮੁੰਦੇ, ਡਾਇਟ ਜਿਹੜੀ ਸਡਨਲੀ ਆਈ ਸੀ, ਠੀਕ ਹੈ, ਉਹਦੇ ਵਿੱਚ ਇੱਕ ਬੰਦਾ ਕਹਿੰਦਾ, ਜਿਹੜੇ ਮੁਰਤਿਆਂ ਦਾ ਬਾਅਦ ਚੋਂ ਪੋਸਟਮਾਰਟਮ ਕਰਦੇ ਆ, ਕਹਿੰਦਾ ਮੇਰੇ 42 ਸਾਲ ਦੇ ਐਕਸਪੀਰੀਅੰਸ ਦੇ ਵਿੱਚ ਮੈਂ ਦਿਲ ਦੇ ਵਿੱਚ ਆ ਥਰੈਡ ਬਣੇ ਨਹੀਂ ਸੀ ਵੇਖੇ, ਜਿਹੜੇ ਮੈਂ ਕੋਵਿਡ ਤੋਂ ਬਾਅਦ ਜਿਹਨੂੰ ਵੈਕਸੀਨ ਲੱਗੀ ਆ ਉਹਦੇ ਫਾਈਬਰ, ਠੀਕ ਹੈ, ਕਹਿੰਦਾ ਮੇਰੇ 42 ਸਾਲ ਦੇ ਨਹੀਂ। ਤੇ ਕਹਿੰਦਾ ਜਦੋਂ ਮੈਨੂੰ ਇੱਕ ਹੋਰ ਬੰਦੇ ਦੀ ਕਾਲ ਆਈ ਨਾ, ਤੇ ਉਹ ਕਹਿੰਦਾ ਡਾਕਟਰ ਸਾਹਿਬ ਆਹ ਕੀ ਆ, ਮੈਨੂੰ ਥੋੜ੍ਹਾ ਐਕਸਪਲੇਨ ਕਰੋ। ਕਹਿੰਦਾ ਮੈਂ ਕਿਹਾ ਇਹ ਤਾਂ ਮੈਨੂੰ ਵੀ ਨਹੀਂ ਪਤਾ। ਕਹਿੰਦਾ ਫਿਰ ਮੈਂ ਹੋਰਾਂ ਨੂੰ ਪੁੱਛਣਾ ਸ਼ੁਰੂ ਕੀਤਾ, ਕਹਿੰਦਾ ਸਾਰਿਆਂ ਦੇ ਬਣੇ ਸਨ, ਐਂਡ ਜਿਹੜੇ ਵੀ ਬੰਦੇ ਹੁਣ ਤੁਸੀਂ ਵੇਖੋਗੇ ਨਾ, ਜਿੰਨੇ ਵੀ ਕਹਿੰਦੇ ਕੋਵਿਡ ਦੇ ਨਾਲ ਆ, ਮੋਸਟਲੀ ਤੁਹਾਨੂੰ ਐਂ ਲੱਗਣਾ ਉਹਨਾਂ ਨੂੰ ਆਪਣੇ ਸੱਜੇ ਜਾਂ ਖੱਬੇ ਪਾਸੇ ਕੁਛ ਦਿਖਦਾ, ਠੀਕ ਹੈ, ਬੜੀਆਂ ਜਿੰਨੀਆਂ ਉਹਨਾਂ ਦੇ ਵਿੱਚ ਅਟੈਚ ਕੀਤੀਆਂ ਨਾ, ਜਿੰਨਾਂ ਦੇ ਬਣਿਆ ਸੀ ਉਹ ਐਂ ਕਰਦੇ ਆ, ਐਂ ਕਰਦੇ ਤਾਂ ਘੁੰਮ ਜਾਂਦੇ ਆ, ਵੇਖੀਆਂ ਨਾ ਵੀਡੀਓ, ਠੀਕ ਹੈ, ਅਸੀਂ ਲਾਉਣੀ ਨਹੀਂ, ਫਿਰ ਸਾਡੀ ਵੀਡੀਓ ਉੱਡਿਆ ਨਹੀਂ, ਮੈਂ ਸਾਰੀਆਂ ਲਾਈਆਂ, ਕੋਈ ਨਹੀਂ ਲਾਣੀ, ਮੈਂ ਉਹਦੇ ਵਿੱਚ ਸਾਰੀਆਂ ਲਾਈਆਂ ਸਨ, ਠੀਕ ਹੈ। ਉਹ ਇੱਦਾਂ ਮਤਲਬ ਕਿ ਇੱਕੋ ਹੀ ਸੀਕੁਐਂਸ ਦੇ ਨਾਲ ਬੰਦੇ ਕਿਉਂ ਮਰਨ ਡੇ, ਠੀਕ ਹੈ, ਉਹਨਾਂ ਨੂੰ ਕੀ ਅਜਿਹਾ ਹੋਣ ਡਿਆ, ਉਹ ਦਿਲ ਦੇ ਵਿੱਚ ਉਹ ਚੀਜ਼ ਕਿਉਂ ਬਣਨੀ ਸ਼ੁਰੂ ਹੋ ਗਈ। ਐਂਡ ਉਦੋਂ ਪਹਿਲਾਂ ਹੀ ਬਿਆਨ ਆਉਂਦੇ ਨੇ ਜਿਹਨੂੰ ਸੁਣ ਕੇ ਸਾਰੇ ਜਾਣੇ ਤਾੜੀਆਂ ਮਾਰਦੇ ਨੇ, ਬਿਲ ਗੇਟਸ ਦਾ, ਕਿ ਅਸੀਂ ਇੰਨੇ ਕੁ ਬਿਲੀਅਨ ਲੋਕੀ ਘੱਟ ਕਰਨੇ ਆ, ਅਸੀਂ ਪਾਪੂਲੇਸ਼ਨ ਕੰਟਰੋਲ ਕਰਨ ਲੱਗੇ ਸਾਰੇ ਜਾਣੇ, ਉਹ ਹੀ ਹੈ, ਠੀਕ ਹੈ। ਉਹ ਪਹਿਲਾਂ ਹੀ ਕਹਿੰਦੇ ਆ ਕਿ ਅਸੀਂ 2020 ਦੇ ਲਾਗੇ ਬੰਨੇ ਅਜਿਹਾ ਵਾਇਰਸ ਲੈ ਕੇ ਆਉਣਾ ਵਾ ਜਿਹਨੇ ਆਹ ਸ਼ਮਾ ਕਰਨੀਆਂ, ਠੀਕ ਹੈ, ਅੰਤਰਜਾਮੀ ਥੋੜ੍ਹੀ ਹੈ, ਠੀਕ ਹੈ। ਹਾਂਜੀ ਬਈ, ਇਹ ਇਹ ਚੀਜ਼ 'ਤੇ ਜਿਹੜੀ ਗੱਲ ਕੀਤੀ ਹੈ ਨਾ, ਵੀ ਇੰਨੇ ਬਿਲੀਅਨ ਪਾਪੂਲੇਸ਼ਨ ਘੱਟ ਕਰਨੀ ਹੈ ਨਾ, ਇਹ ਨਾ ਕਿਸੇ ਨੇ ਕੱਲ੍ਹ ਪਰਸੋਂ ਮੈਨੂੰ ਨਾ ਵੀਡੀਓ ਭੇਜੀ ਸੀ ਹੈ ਨਾ, ਅਤੇ ਉਹਦੇ ਵਿੱਚ ਪਤਾ ਕੀ ਹੈ, ਜਦੋਂ ਉਹਨੂੰ ਖੋਲੋ ਨਾ ਬਿਲ ਗੇਟਸ ਵਾਲੀ ਵੀਡੀਓ, ਇੱਦਾਂ ਖੋਲੋ, ਉਹਦੇ ਉੱਤੇ ਲਿਖਿਆ ਜਾਂਦਾ ਫੈਕਟ ਚੈੱਕ। ਜਿਹੜੀ ਚੀਜ਼ ਦਾ ਫੈਕਟ ਚੈੱਕ ਕਰਤਾ ਉਹਨਾਂ ਸਾਨੂੰ ਨਾ ਹਰੇਕ ਚੀਜ਼ ਪੜ੍ਹਾਈ ਜਾਂਦੀ ਸੀ ਵੀ ਲਮਕਾਈਏ ਨਾ ਕੱਲਾ ਟੋਕੋ, ਇਹ ਕੋਵਿਡ ਨਹੀਂ ਨਹੀਂ ਆਪਣੇ ਕੋਲ ਹੈਗੀ ਮੈਮਰੀ ਹੈਗੀ ਹੈਗੀ ਆਪਣੇ ਕੋਲ, ਅੱਧਾ ਘੰਟਾ ਤੁਸੀਂ ਕੋਵਿਡ ਤੇ ਲਾ ਦਾ ਵੀ ਜਿਹੜੀ ਨਾ ਸਾਨੂੰ ਇਹ ਚੀਜ਼ ਪੜ੍ਹਾਈ ਜਾਂਦੀ ਵੀ
ਹਮੇਸ਼ਾ ਜੋ WHO ਕਹਿੰਦੀ ਆ ਜਾਂ CDC ਕਹਿੰਦੀ ਆ ਹਨਾ, ਇਹ ਚੀਜ਼ਾਂ ਜਿਹੜੀਆਂ ਨੇ ਇਹ ਬਿਲਕੁਲ ਸਹੀ ਆ ਹਨਾ, ਇਹਨਾਂ ਤੋਂ ਭਰੋਸਾ ਕਰ ਇਹ ਭਰੋਸਾ ਜੋ ਵੀ ਇਹਨਾਂ ਨੇ ਇੱਥੋਂ ਤੱਕ ਕਿ ਜੋ ਵੀ ਡਾਇਟ ਜਾਂ ਫਲਾਣਾ ਢਮਕਾਉਣਾ ਸਭ ਕੁਛ ਵੀ ਇਹ ਜੋ ਵੀ ਕਹਿਣਗੇ ਸਹੀ ਆ, ਪਰ ਹੁਣ ਦੇਖੋ ਆ ਹੁਣ WHO ਦੀ ਟ੍ਰੀਟੀ ਆਉਣ ਡਈ ਆ ਇੱਕ ਵਨ ਵਰਲਡ ਵਨ ਹੈਲਥ ਵਰਲਡ ਹਨਾ, ਵੀ ਅੱਗੇ ਜੋ ਫਿਊਚਰ ਪੈਂਡਾਮਿਕ ਹੋਣੀ ਆ ਉਹਦੇ ਵਿੱਚ ਕੋਈ ਬੰਦੇ ਦਾ ਹਿਊਮਨ ਰਾਈਟਸ ਨਹੀਂ ਦੇਖਿਆ ਜਾਊਗਾ, ਜੋ WHO ਕੀਤਾ ਜਾਊਗਾ, ਜਿਹਨੇ ਵੈਕਸੀਨ ਲਾਉਣੀ ਹਨਾ ਉਹ ਚੀਜ਼ਾਂ। ਅਤੇ ਆਪੀ ਦੇਖੋ ਵੀ ਇੱਕ CDC ਬੜੀ ਵੱਡੀ ਇਹਨਾਂ ਦੀ ਔਰਗਨਾਈਜੇਸ਼ਨ ਹੈ ਇਹਨਾਂ ਦੀ ਅਮੈਰੀਕਾ ਦੀ ਹਨਾ, ਵੀ ਪਬਲਿਕ ਹੈਲਥ ਏਜੰਸੀ ਸਭ ਤੋਂ ਵੱਡੀ, ਜੋ ਵੀ ਉਹਨੇ ਬਿਮਾਰੀਆਂ ਫੈਲਦੀਆਂ ਉਹਦਾ ਵੇਰਵਾ ਉਹ ਰੱਖਦੀ ਆ ਹਨਾ। ਅਤੇ ਉਹਦੀ ਨਾ ਇੱਕ ਸਟੱਡੀ ਸੀ 1930s ਦੇ ਵਿੱਚ ਹਨਾ, ਉਹਦਾ ਨਾਂ ਸੀ ਟਸਕਗੀ ਸਟੱਡੀ, ਠੀਕ ਹੈ। ਉਹ ਜਗ੍ਹਾ ਸੀ ਟਸਕਗੀ, ਉੱਥੇ ਕਾਲੇ ਰਹਿੰਦੇ ਹੁੰਦੇ ਸੀ ਬਹੁਤ ਸਾਰੇ। ਅਤੇ ਉਦੋਂ CDC ਦਾ ਇਹ ਵੀ ਉਹਨਾਂ ਦੇ ਸਾਇੰਟਿਸਟਾਂ ਦੇ ਦਿਮਾਗ 'ਚ ਇਹ ਚੀਜ਼ ਚੱਲਦੀ ਹੁੰਦੀ ਸੀ ਵੀ ਕਾਲਿਆਂ ਦੇ ਵਿੱਚ ਟਿਊਬਰਕਲੋਸਿਸ ਨਹੀਂ ਹੁੰਦੀ, ਵੀ ਕਾਲੇ ਜਿਹੜੇ ਰਜਿਸਟੈਂਟ ਆ ਟਿਊਬਰਕਲੋਸਿਸ ਨੂੰ ਸਿਰਫ ਉਹ ਗੋਰਿਆਂ ਨੂੰ ਹੁੰਦੀ ਆ, ਉਹ ਸੋਚਦੇ ਵੀ ਰੰਗ ਦਾ ਕੋਈ ਫਰਕ ਹੈਗਾ ਸ਼ਾਇਦ ਹਨਾ। ਅਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਅਲੱਗ ਅਲੱਗ ਦਵਾਈਆਂ ਹੈਵੀ ਮੈਟਲ ਵਾਲੀਆਂ ਦਵਾਈਆਂ ਵੀ ਦੇਣੀਆਂ ਸ਼ੁਰੂ ਕਰ ਦਿੱਤੀਆਂ, ਅਤੇ ਇੱਥੋਂ ਤੱਕ ਵੀ ਉਹਨਾਂ ਨੂੰ ਫਰੀ ਦੇ ਵਿੱਚ ਕਹਿੰਦੇ ਹੁੰਦੇ ਸੀ ਤੁਸੀਂ ਆਪਣਾ ਨਾਂ ਰਜਿਸਟਰ ਕਰਾਓ, ਠੀਕ ਆ, ਅਤੇ ਅਸੀਂ ਤੁਹਾਨੂੰ ਦਵਾਈ ਦੇਵਾਂਗੇ ਇਹ ਵਾਲੀ, ਤੁਹਾਡੇ 'ਤੇ ਟੈਸਟ ਕਰਾਂਗੇ, ਤੁਹਾਡੀ ਫੈਮਿਲੀ 'ਚੋਂ ਇੱਕ ਬੰਦਾ ਜਿਹੜਾ ਨਾ ਉਹਨੂੰ ਅਸੀਂ ਨੌਕਰੀ ਦਿਆ ਕਰਾਂਗੇ। ਅੱਛਾ ਜੀ, ਜੋ ਚੱਲਣ ਨਹੀਂ ਰਿਹਾ ਹੁਣ ਇੱਥੇ ਸਾਨੂੰ 2,000 ਰੁਪਈਆ ਦੇਣ ਰਹੇ, ਤੁਸੀਂ ਬਸ ਵੈਕਸੀਨ ਲਵਾਓ। ਟੈਸਟਿੰਗ ਸੀ ਇਹ ਇੱਕ ਹਿਸਾਬ ਦੀ, ਟੈਸਟਿੰਗ ਸੀ ਉਹੀ ਮਾਸ ਐਕਸਪੈਰੀਮੈਂਟ ਸੀ। ਤੇ ਉਹ ਸਟੱਡੀ ਪਤਾ 1962 ਤੱਕ ਚੱਲਦੀ ਰਹੀ ਹੈ, ਤੇ ਕਦੀ CDC ਨੇ ਮਾਫੀ ਨਹੀਂ ਮੰਗੀ, ਤੇ ਹੁਣ ਵੀ ਉਹੀ ਚੀਜ਼ ਹੈ, ਹੁਣ ਵੀ ਇਹਨਾਂ ਨੇ ਮਾਫੀ ਥੋੜਾ ਮੰਗਣੀ। CDC FDA ਜਿੰਨੀਆਂ ਵੀ ਇਹ ਸੰਸਥਾਵਾਂ ਨੇ ਇਹ ਸਿਰਫ ਜਿਹੜੀ ਬਿਗ ਫਾਰਮਾ ਦੇ ਕਾਲੇ ਕਾਰਨਾਮੇ ਕਵਰ ਕਰਨ ਲਈ ਰੱਖੀਆਂ ਗਈਆਂ ਨੇ, ਠੀਕ ਆ ਜੀ, ਲੋਕਾਂ ਨੂੰ ਉਹਦਾ ਇਹ ਸਾਡੇ WHO ਠੀਕ ਆ, ਇਹ 1% ਇਹਨਾਂ ਨੇ ਹੁਣ ਸ਼ੋਅ ਕਰ ਸਬੂਤ ਦੇਤੇ ਆ ਸਾਨੂੰ ਬਈ ਬਈ। ਆਪੀ ਦੇਖ ਲਓ ਫਾਈਜ਼ਰ ਤੇ ਦੁਨੀਆ ਦਾ ਸਭ ਤੋਂ ਵੱਡਾ ਫਾਰਮਾਸਿਊਟੀਕਲ ਲਾਸੂਟ ਹੈ, ਹਾਂ 2.1 billion dollars। ਹਾਂ ਇੱਥੇ ਪੁਆਇੰਟ ਆਉਂਦਾ ਇੱਕ ਬਾਬੇ, ਹੁਣ ਮੈਂ ਕਿਸੇ ਕੰਪਨੀ ਨੂੰ ਕੰਟਰੈਕਟ ਦੇਣਾ, ਲੈਟ ਸੇ ਮੈਂ ਕਹਿੰਦਾ ਵੀ ਮੈਂ ਇੰਨੇ ਕੁ ਪੈਸੇ ਖਰਚਣੇ, ਮੈਨੂੰ ਆਹ ਚੀਜ਼ ਦਾ ਸੋਲੂਸ਼ਨ ਚਾਹੀਦਾ ਆ, ਤੁਸੀਂ ਜਾ ਕੇ ਕੰਪਨੀ ਦਾ ਕੱਲਾ ਕੱਲਾ ਚੈੱਕ ਕਰੋਗੇ, ਤੁਸੀਂ ਪੋਰਟਲੇ ਫੋਨ ਦੋਗੇ ਵੀ ਇਹਦਾ ਰੈਕਡ ਕੀ ਆ, ਮੈਂ ਕੰਸਟਰਕਸ਼ਨ ਚ ਅਗਲੇ ਰਿਵਿਊ ਪੜ੍ਹਦੇ ਆ ਦੇਖਦੇ ਆ ਵੀ ਹਾਂ ਕਿਵੇਂ ਕੰਮ ਕਰਦੇ ਆ। ਇਹਨਾਂ ਨੇ ਚੱਕ ਕੇ ਹੁਣ ਫਾਈਜ਼ਰ ਦੇ ਉੱਤੇ ਸਭ ਤੋਂ ਵੱਡਾ ਲਾਸੂਟ ਲੱਗਾ ਹੋਇਆ, ਕ੍ਰਿਮੀਨਲ ਲਾਸੂਟ ਆ, ਤੇ ਸਭ ਤੋਂ ਜਿਹੜੀ ਖਤਰਨਾਕ ਬਿਮਾਰੀ ਦੀ ਜਿਹੜੀ ਟੀਕਾ ਕੌਣ ਬਣਾ ਰਿਹਾ ਆ, ਜਿਹੜੀ ਜਿਹਨਾਂ ਦਾ ਕ੍ਰਿਮੀਨਲ ਰੈਕਡ ਆ, ਠੀਕ ਆ, ਕਿੰਨਾ ਵੱਡਾ ਇਹ ਕਹਿ ਲਓ ਬਈ ਰੈਡ ਫਲੈਗ ਇੱਕ ਤਰ੍ਹਾਂ ਦਾ। ਤਾਂ ਹੀ ਮੈਂ ਕਹਿੰਦਾ ਯਾਰ ਕੋਮਨ ਸੈਂਸ ਵਾਲੀਆਂ ਗੱਲਾਂ ਸੀ, ਮੈਂ ਅਨਪੜ੍ਹ ਬੰਦਾ ਯਾਰ, ਮੈਨੂੰ ਦਿਖੀ ਗਿਆ ਸਾਰਾ ਕੁਛ, ਮੈਂ ਅਬਜ਼ਰਵ ਕੀਤਾ ਬਹਿ ਕੇ। ਨਾਲੇ ਦੇਖੋ ਬਈ ਆਹ ਜਿਹੜੀਆਂ ਦੂਸਰੀਆਂ ਕੰਪਨੀਆਂ ਸੀ ਐਸਟਰਾਜੈਂਕਾ ਕਿਹੜੀ, ਉਹਨਾਂ ਦਾ ਕਦੀ ਨਾ ਹੀ ਨਹੀਂ ਸੀ ਸੁਣਿਆ, ਉਹਨਾਂ ਦਾ ਕਦੀ ਮਾਰਕੀਟ 'ਚ ਨਾ ਹੀ ਨਹੀਂ ਸੀ ਹੈਗਾ। ਅਤੇ ਜਿੱਦਣ ਬਿਲ ਗੇਟਸ ਨੇ ਕਿਹਾ ਆ, ਪਿੱਛੇ ਜਿਹੇ ਬਿਆਨ ਨਹੀਂ ਸੀ ਆਇਆ ਵੀ ਇਹ ਕੋਈ ਇਫੈਕਟਿਵ ਨਹੀਂ ਹੈਗੀਆਂ ਇੰਨਾ, ਅਤੇ ਉਹਨੇ ਆਪਣੇ ਸ਼ੇਅਰ ਬਾਹਰ ਕੱਢ ਲਏ ਸਾਰੀਆਂ ਫਾਰਮਾਸਿਊਟੀਕਲ। ਅਗਲੇ ਦਿਨ ਹੀ ਐਸਟਰਾਜੈਂਕਾ ਜਿਹੜੀ ਉਹ ਬੈਂਕਰਪਸੀ ਦੀ ਕਗਾਰ 'ਤੇ ਹੈਗੀ, ਸੋਚਣ ਵਾਲੀ ਗੱਲ ਹੈ ਵੀ ਇਹਨਾਂ ਨੇ ਧੱਕੇ ਨਾਲ ਉਹ ਵੈਕਸੀਨਾਂ ਵੀ ਲਵਾਈਆਂ, ਅਤੇ ਬਾਅਦ ਦੇ ਵਿੱਚ ਕੈਨੇਡਾ ਨੇ ਕਿੰਨੇ ਬਿਲੀਅਨ ਜਿਹੜਾ ਸੀ ਉਹਦੀ ਡੋਜ਼ ਜਿਹੜੀ ਉਹ ਸਮੁੰਦਰ 'ਚ ਸੁੱਟੀ ਡੰਪ ਕੀਤੀ, ਕਾਹਦੇ ਵਾਸਤੇ ਹੈਗੇ ਪਾਣੀ ਬਾਈ। ਮੈਂ ਨਾ ਜਿਹੜੀ ਸੱਚ ਜਿਹੜਾ ਸੱਚ ਕਹਿੰਦੇ ਹੁੰਦੇ ਨਾ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਉਹਨਾਂ ਦਾ ਬਾਈ $1 trillion ਦਾ ਪ੍ਰੋਪੇਗੰਡਾ ਸੀ, $1 trillion ਸਾਡੇ ਵਰਗੇ ਟਿਕਟੋਕਰ ਇੱਕ ਪਾਸੇ, ਠੀਕ ਆ। ਮੈਂ ਵੀਡੀਓ ਪਾਈ ਜਦੋਂ ਸਾਈਡ ਇਫੈਕਟ ਦਾ ਇਹਨਾਂ ਨੇ ਪੱਟਿਆ ਨਾ 17 ਪੇਜਾਂ ਦਾ ਉਹ, ਅਤੇ ਉਹ ਮੈਂ ਪ੍ਰਿੰਟ ਕਰਕੇ ਰੱਖੇ ਹੋਏ। ਮੈਂ ਕਹਿੰਦਾ ਪੇਜ ਭਰਿਆ ਪਿਆ, ਮੈਂ ਕਹਿੰਦਾ ਦੁਨੀਆਂ ਦੀ ਕੋਈ ਬਿਮਾਰੀ ਨਹੀਂ ਛੱਡੀ ਜਿਹੜੀ ਉਹ 'ਚ ਲਿਖੀ ਨਾ ਹੋਵੇ ਉਹਨਾਂ ਨੇ, ਵੀ ਆਹ ਵੀ ਹੋ ਸਕਦਾ, ਆਹ ਵੀ ਹੋ ਸਕਦਾ, ਆਹ ਵੀ ਹੋ ਸਕਦਾ, ਆਹ ਵੀ ਹੋ ਸਕਦਾ। ਅਤੇ ਮੈਂ ਕਿਹਾ ਬਈ ਜਦੋਂ ਤੁਸੀਂ ਕੁਛ ਵੀ ਕਰਦੇ ਹੋ, ਮਾੜੀ ਮੋਟੀ ਦਵਾਈ ਦਵੂਈ ਲੈਣ ਚੱਲੇ ਹੋ, ਤੁਸੀਂ ਮਾੜਾ ਮੋਟਾ ਸਾਈਡ ਇਫੈਕਟ ਪੜ੍ਹਦੇ ਹੋ, ਉਹ 4-5 ਖਤਰਨਾਕ ਜਿਹੇ ਲਿਖੇ ਹੋ, ਤੁਸੀਂ ਕਹੋਗੇ ਛੱਡੀ ਖੜਾ ਯਾਰ ਆਹ ਤੋਂ ਲੈਣੀ ਹੈ। ਮੈਂ ਕਿਹਾ 17 ਪੇਜ ਭਰੇ ਪਏ ਆ, ਅਤੇ ਮੈਂ ਨਾ ਬਾਈ ਜਿੱਦਾਂ ਮੈਂ ਦਿਮਾਗਾ ਨਹੀਂ ਸ਼ਾਮ ਨੂੰ ਢਿੱਲਾ ਜਿਹਾ ਕੀਤਾ ਹੁੰਦਾ ਹੈ ਨਾ, ਇੱਦਾਂ ਮੈਂ ਕੁਰਸੀ 'ਤੇ ਬੈਠਾ ਅਤੇ ਮੈਂ ਇੱਕ ਸਿਰ ਜੇ ਖੁਰਕ ਦੇਣਾ ਪੰਜਾਬੀ 'ਚ ਉੱਦਾਂ ਹੀ, ਮੈਂ ਕਿਹਾ ਬਾਈ ਆਹ ਮੇਰੇ ਕੋਲ ਨਾ ਸਾਈਡ ਇਫੈਕਟ ਆਇਆ ਫਾਈਜ਼ਰ ਦੇ, ਅਤੇ ਬਾਈ ਯਾਰ ਤੁਸੀਂ ਤਾਂ ਲਵਾ ਲਈ, ਕਿਉਂਕਿ ਆਪਣੇ ਨੇ ਤਾਂ ਭੱਜ ਭੱਜ ਲਵਾਈਆਂ ਸੀ ਨਾ ਵੀ ਕੰਮਾਂ 'ਤੇ ਜਾਣਾ ਸੀ, ਇੰਡੀਆ ਜਾਣਾ, ਲਵਾ ਲਈ। ਬ੍ਰੈਂਪਟਨ ਦੀ ਵੈਕਸੀਨੇਸ਼ਨ ਰੇਟ ਸਭ ਤੋਂ ਵੱਧ ਸੀ ਕੈਨੇਡਾ ਦੇ ਵਿੱਚ, ਸਾਡੇ ਵਾਲੇ ਫੋਟੋਆਂ ਪਾਉਂਦੇ ਲਵਾ ਲਿਆ, ਸਾਡੇ ਗੁਰਦੁਆਰੇ 'ਚ ਲੰਗਰ ਲੱਗੀ, ਗੁਰਦੁਆਰੇ 'ਚ ਲੰਗਰ ਲੱਗੀ ਸਾਡੇ ਬਾਈ। ਮੈਂ ਉਹ ਵੀਡੀਓ ਪਾਈ, ਮੈਂ ਕਿਹਾ ਵੀ ਨਿਆਣਿਆਂ ਦੇਣਾ ਲੱਗਣ ਦਿਓ, ਮੈਂ ਮਿਹਨਤ ਕੀਤੀ ਅੰਦਰੋਂ, ਕਿਉਂਕਿ ਮੇਰਾ ਵੀ ਨਿਆਣਾ ਹੈ ਬਾਈ। ਉੱਦਾਂ ਮੈਂ ਪਾ ਕੇ ਪੈ ਗਿਆ ਜਿੱਦਾਂ ਆਪਾਂ ਗੱਲ ਕਰਦੇ ਵੀਡੀਓ ਦੀ, ਮੈਂ ਸਰ ਜਾ ਮੈਂ ਉੱਥੇ ਟੈਲੀਗ੍ਰਾਮ ਦੇ ਤਾ, ਮੈਂ ਕਿਹਾ ਮੈਨੂੰ ਟੈਲੀਗ੍ਰਾਮ ਕਰ ਲਿਆ, ਮੈਂ ਤੁਹਾਨੂੰ ਭੇਜ ਦੂੰਗਾ। ਭਰਾਵਾ ਸਵੇਰੇ ਉੱਠ ਕੇ ਦੇਖਿਆ 2.5 lakh ਚੱਲੀ ਪਈ, ਉਹ ਮੇਰਾ ਟੈਲੀਗ੍ਰਾਮ ਕਮਲਾ ਕੀਤਾ ਪਿਆ ਲੋਕਾਂ ਨੇ ਮੈਸੇਜ ਕਰ ਕਰਕੇ। ਇਹਦਾ ਮਤਲਬ ਲੋਕਾਂ ਨੂੰ ਲੱਗਾ ਸੀ ਵੀ ਹਾਂ ਯਾਰ ਕੁਛ ਹੈਗਾ ਆ। ਫਿਰ ਉਦੋਂ ਬਾਅਦ 'ਚ ਜਿਹੜੇ ਮੈਨੂੰ ਗਾਲਾਂ ਕੱਢਦੇ ਹੁੰਦੇ ਸੀਗੇ ਬੰਦੇ, ਜਦੋਂ ਆਪਾਂ ਤਾਂ ਲੱਗੇ ਰਹੇ ਬਈ ਆਪਾਂ ਤਾਂ ਹਟੇ ਹੀ ਨਹੀਂ ਹੈ ਨਾ,
ਤੇ ਉਹਨਾਂ ਦੇ ਫਿਰ ਮੈਸੇਜ ਆਇਆ ਕਰਨ ਕਮੈਂਟ ਜਿਹੜੀ ਮੇਰੀ ਜਿਹੜਾ ਪੇਜ ਉੱਡ ਗਿਆ ਚੈਨਲ ਉੱਡ ਗਿਆ ਮੇਰਾ ਉਹ 50,000 ਵਾਲਾ ਉਹਦੇ ਥੱਲੇ ਪੰਜਾਬੀਆਂ ਦੇ ਕਮੈਂਟ 90% ਕਮੈਂਟ ਹੁੰਦੇ ਸੀ ਬਾਈ ਯਾਰ ਟੀਕੇ ਲਵਾਉਣ ਤੋਂ ਬਾਅਦ ਸਾਨੂੰ ਆਹ ਹੋ ਗਿਆ ਕੋਈ ਕਹਿੰਦਾ ਸਾਡਾ ਐਨਰਜੀ ਲੈਵਲ ਲੋਅ ਹੋ ਗਿਆ ਕੋਈ ਕਹਿੰਦਾ ਬਾਈ ਬੁਖਾਰ ਹੀ ਚੜਿਆ ਰਹਿੰਦਾ ਕੋਈ ਇੱਕ ਦੂਜੇ ਨੂੰ ਦੂਜੀਆਂ ਕਈਆਂ ਦੂਜੀਆਂ ਬਿਮਾਰੀਆਂ ਲੱਗ ਗਈਆਂ ਇਹ ਚੀਜ਼ ਵੇਖੋ ਹੁਣ ਆਹ ਦੂਜੀਆਂ ਬਿਮਾਰੀਆਂ ਦੀ ਗੱਲ ਕਰ ਲੈਂਦੇ ਹਾਂ 70% ਰੇਟ ਅਬੋਰਸ਼ਨ ਦੇ ਵੱਧ ਗਏ ਆਪਣੇ ਆਪ ਹੀ 20-20 ਸਾਲਾਂ ਦੇ ਬੱਚੇ ਉਹ 20-20 ਵੀਕਾਂ ਦੇ ਬੱਚਿਆਂ ਨੂੰ ਕੁੱਖਾਂ 'ਚ ਹਾਰਟ ਅਟੈਕ ਹੋਏ ਨਿੱਕਿਆਂ ਨੂੰ ਠੀਕ ਆ ਫਿਰ ਇੱਕ ਦਿਨ ਪਰਮਿੰਦਰ ਭਾਤ ਨਾਲ ਜੋ ਮੈਂ ਪਹਿਲੀ ਵਾਰੀ ਲਾਈਵ ਆਇਆ ਇਹਨਾਂ ਨੇ ਬੜੀ ਵਧੀਆ ਗੱਲ ਕੀਤੀ ਕਹਿੰਦੇ ਕਿ ਲੋਕਾਂ ਨੂੰ ਕਈ ਤਾਂ ਵੈਕਸੀਨ ਕਿਉਂ ਲਵਾਈ ਅਸੀਂ ਇੰਡੀਆ ਜਾਣਾ ਠੀਕ ਹੈ ਕਹਿੰਦੇ ਇੰਨਾ ਸੌਖਾ ਜਾਣ ਦਾ ਸੌਦਾ ਕਰਤਾ ਜੀ ਆਪਣੀ ਦਾ ਕਿ ਤੁਹਾਡੇ ਕੋਲ ਟਿਕਿਆ ਨਹੀਂ ਗਿਆ ਠੀਕ ਹੈ ਹੁਣ ਸਾਡੇ ਲੋਕ ਉਦੋਂ ਬੋਲਣਗੇ ਜਦੋਂ ਇਹਨਾਂ ਦੇ ਘਰ ਦਾ ਜੀ ਕੋਈ ਮਰੂਗਾ ਠੀਕ ਹੈ ਇੱਥੇ ਮੈਂ ਗੱਲ ਕਰਨੀ ਇਹ ਬਈ ਸਾਈਕੋਲੋਜੀਕਲ ਕੈਂਪੇਨ ਸੀਗਾ ਵਾਇਲੈਂਸ ਸੀਗਾ ਇਹ ਸਾਈਕੋਲੋਜੀਕਲ ਵਾਇਲੈਂਸ ਸੀ ਲੋਕਾਂ ਦੇ ਬੰਦੇ ਹੀ ਮਰੀ ਜਾਂਦੇ ਤੇ ਲੋਕੀ ਲੋਕਾਂ 'ਚ ਅਗਰੈਸ਼ਨ ਨਹੀਂ ਨਿਕਲ ਰਿਹਾ ਕਿਉਂ ਹਾਰਟ ਅਟੈਕ ਹੋ ਗਿਆ ਜੀ ਹਾਂਜੀ ਹਾਂਜੀ ਬਈ ਇੰਨੇ ਜ਼ਿਆਦਾ ਹਾਰਟ ਅਟੈਕ ਹੋਈ ਜਾਂਦੇ ਨਾ ਸਾਡੇ ਰਿਸ਼ਤੇਦਾਰੀਆਂ 'ਚ ਹੋ ਕੇ ਹਟੇ ਆ ਸਾਡੇ ਨੇੜਲੇ ਬੰਦਿਆਂ ਨੂੰ ਹਾਰਟ ਦੀਆਂ ਬਿਮਾਰੀਆਂ ਆਈਆਂ ਨੇ ਇਨਵੈਸਟੀਗੇਟਰ ਨੇ ਅਸਲ ਦੇ ਵਿੱਚ ਹਨਾ ਉਹਨਾਂ ਨੇ ਕੱਲ ਹੀ 2 ਨਵੀਆਂ ਸਟੱਡੀਆਂ ਪਾਈਆਂ ਕੱਲ ਹੀ ਆਈਆਂ ਹਜੇ ਹਨਾ ਉਹਦੇ ਵਿੱਚ ਉਹਨਾਂ ਨੇ ਲਿਖਿਆ ਵੀ 5.1% ਜਿਹੜੇ ਉਹ ਸੀ ਨਾ ਉਹਨਾਂ ਨੇ ਜਿਹਨਾਂ ਦੇ ਉੱਤੇ ਵੈਕਸੀਨ ਦਾ ਅਸਰ ਦੇਖਿਆ ਉਹਨਾਂ ਨੇ ਜਿਹਨਾਂ ਉੱਤੇ ਉਹਨਾਂ 'ਚੋਂ 5.1 ਦੇ ਉੱਤੇ ਕੋਈ ਨਾ ਕੋਈ ਹਾਰਟ ਦੀ ਬਿਮਾਰੀ ਸੀ ਉਹਦਾ ਕਾਰਨ ਸੀ ਇੱਕ ਨਾ ਮਸਲ ਹੁੰਦਾ ਮਸਲ ਪ੍ਰੋਟੀਨ ਹੁੰਦਾ ਉਹਨੂੰ ਕਹਿੰਦੇ ਟ੍ਰੋਪੋਨਿਨ ਠੀਕ ਹੈ ਉਹ ਬਲੱਡ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਂਦਾ ਜੋ ਤੁਹਾਨੂੰ ਕਿਸੇ ਦਿਲ ਦੀ ਬਿਮਾਰੀ ਹੁੰਦੀ ਹੈ 5.1 ਪੇਸ਼ੈਂਟ ਦੇ ਵਿੱਚ ਉਹ ਸੀ ਸੋਚ ਕੇ ਦੇਖੋ ਤੇ ਹੁਣ ਦੇਖ ਲਓ ਕਿੰਨਾ ਕਿੰਨੇ ਤੁਹਾਡੇ ਤੋਂ ਜਦੋਂ ਇੰਸਟਾ ਦੇਖਦੇ ਹੋ ਤਾਂ ਕਿਸੇ ਨਾ ਕਿਸੇ ਪੋਸਟ ਪਈ ਹੁੰਦੀ ਹੈ ਕਿ ਫਲਾਨਾ ਮੁੰਡਾ ਆਇਆ ਭਾਈ ਅਸੀਂ 2009 ਚ ਆਇਆ ਹੋਇਆ ਮੈਂ ਤੁਸੀਂ 2011 ਚ ਆਏ ਹਾਂ ਆਪਾਂ ਕਿੰਨੇ ਸਟੂਡੈਂਟ ਦੇਖੇ ਆ ਮਰਦੇ ਹੱਟ ਹਾਂ ਨਹੀਂ ਬਾਈ ਹੁਣ ਤਾਂ ਬਹੁਤ ਕਾਮਨ ਹੋ ਗਿਆ ਯਾਰ ਆਪਣੇ ਕਹੀ ਜਾਂਦੇ ਫੀਮ ਖਾ ਗਏ ਹਾਂ ਡਰੱਗਸ ਚ ਮਿਲਾਵਟ ਉਹਦੇ ਕਰਕੇ ਮਰ ਗਏ ਯਾਰ ਮੁੰਡਾ 17 ਦਿਨ ਪਹਿਲਾਂ ਆਇਆ ਉਹਦੀ ਡੈਥ ਹੋ ਗਈ ਮਹੀਨੇ ਪਹਿਲਾਂ ਆਇਆ ਉਹਦੀ ਡੈਥ ਹੋ ਗਈ ਕੋਈ 2 ਸਾਲ ਮਰ ਗਿਆ ਪ੍ਰੋਬਲਮ ਕੀ ਆ ਜੀ ਹਾਰਟ ਅਟੈਕ ਚਲੋ ਜੀ ਹੁਣ ਕੋਵਿਡ ਨੂੰ ਇੱਥੇ ਆਪਾਂ ਕਰਨਾ ਐਂਡ ਹੁਣ ਆਪਾਂ ਅਗਲੇ ਬੰਦੇ ਆਉਂਦੇ ਹਾਂ ਤੇ ਸਕੂਲਿੰਗ ਸਿਸਟਮ ਦੇ ਨਹੀਂ ਸਕੂਲਿੰਗ ਸਿਸਟਮ ਬਾਚੋਂ 15 ਮਿੰਟ ਸਿਟੀ ਹਾਂ ਠੀਕ ਹੈ 15 ਮਿੰਟ ਸਿਟੀ ਉੱਤੇ ਆਉਂਦੇ ਉਹਦੇ ਵਿੱਚ ਹੀ ਆਪਾਂ ਗੱਲ ਕਰਾਂਗੇ ਜਹਾਜ਼ਾਂ ਦੇ ਟਰੈਵਲ ਬਾਰੇ ਉਸੇ ਵਿੱਚ ਹੀ ਆਪਾਂ ਗੱਲ ਕਰਾਂਗੇ ਕਿੰਨਾ ਕੁ ਟਰੈਵਲ ਕਰ ਸਕਦੇ ਹਾਂ ਸੋ ਇਸ ਮੁੱਦੇ ਉੱਤੇ ਆ ਜਾਓ ਹੁਣ 15 ਮਿੰਟ ਸਿਟੀ ਦੀ ਜਦੋਂ ਮੈਂ ਗੱਲ ਕੀਤੀ ਸੀ ਪਹਿਲਾਂ ਜਦੋਂ ਕੌਨਸਪੀਰੇਸੀ ਥਿਊਰੀ ਸੀ ਇਹ ਹਾਂ ਹਾਂ ਉਹੀ ਬਈ ਕਹਿੰਦੇ ਚਬਲਾ ਮਰੀ ਜਾਂਦੇ ਆ ਆਹੋ ਇਦਾਂ ਰੀਮੈਕਸ ਦੀ ਤੁਸੀਂ ਇੰਸਟਾਗ੍ਰਾਮ ਤੇ ਚਲੇ ਜਾਓ ਜਿਹੜੀ ਸਾਡੀ ਅਫੀਸ਼ੀਅਲ ਰਿਐਲਿਟੀ ਹੈ ਕੈਨੇਡਾ ਦੀ ਘਰ ਵੇਚਦੇ ਆ ਉਹਨਾਂ ਨੇ 15 ਮਿੰਟ ਨੇਬਰਹੁੱਡ ਨੂੰ ਗਲੋਰੀਫਾਈ ਕੀਤਾ ਹੋਇਆ ਠੀਕ ਹੈ ਜੀ ਮੇਰੇ ਮੈਂ ਵੀ ਉਹ ਵੀਡੀਓ ਸਕਰੀਨ ਰਿਕਾਰਡ ਕਰਕੇ ਆਪਣੇ ਚੈਨਲ ਤੇ ਪਾਈ ਹੋਈ ਹੈ ਤਾਂ ਕਿ ਸਬੂਤ ਰਹੇ ਸਾਡੇ ਕੋਲ ਤੇ ਉਹਨਾਂ ਨੇ ਉਹ ਵੀਡੀਓ ਦੇ ਉੱਤੇ ਸਾਰੀਆਂ ਉਹਨਾਂ ਦੀ ਵੀਡੀਓ ਤੇ ਕਮੈਂਟ ਆਉਣ ਆ ਉਹ ਵੀਡੀਓ ਤੇ ਕਮੈਂਟ ਆਫ ਕੀਤੇ ਹੋਏ ਆ ਦੇਖ ਲਓ ਜਾ ਕੇ ਤੁਹਾਨੂੰ ਪਤਾ ਲੱਗ ਜੂ ਬਿਲਡਰਾਂ ਨੇ ਬਣਾਇਆ ਬਈ ਇੱਕ ਫਰਾਈਡੇ ਹਾਰਬਰ ਉੱਥੇ ਹੀ ਦੇਖ ਕੇ ਕੌਂਕਰੀਟ ਹੀ ਕੌਂਕਰੀਟ ਸਾਰੇ ਪਾਸੇ ਬਿਲਡਿੰਗਾਂ ਤੇ ਬਿਲਡਿੰਗਾਂ ਥੱਲੇ ਦੁਕਾਨਾਂ ਹਨਾ ਤੇ ਉੱਥੇ ਬਸ ਇੱਕ ਐਂਟਰੈਂਸ ਆ ਜਾਣ ਨੂੰ ਹੋਰ ਕੋਈ ਰਾਹ ਨਹੀਂ ਆਸੇ ਪਾਸੇ ਇੱਕੋ ਹੀ ਐਂਟਰੈਂਸ ਆ ਉੱਥੇ ਠੀਕ ਹੈ ਜੀ ਉਹ ਜਦੋਂ ਆਪਾਂ ਦੇਖਦੇ ਹਾਂ ਨਾ ਆਪਣੇ ਕੌਨਸਪੀਰੇਸੀ ਦਿਮਾਗ ਦੇ ਨਾਲ ਵੀ ਜਦੋਂ ਇੱਥੇ ਲੋਕਡਾਊਨ ਲਾਉਣਾ ਉਹਨਾਂ ਨੇ ਸਿਰਫ ਆਹੀ ਰਾਹ ਬੰਦ ਕਰਨਾ ਦੱਸ ਤੇ ਉਹ ਇਹੀ ਕਹਿ ਰਹੇ ਉਹਨਾਂ ਨੂੰ ਮੇਨ ਗੱਲ ਪਤਾ ਕੀ ਹੈ ਬਾਈ ਉਹਨਾਂ ਨੂੰ ਜੇਲ੍ਹਾਂ ਨਹੀਂ ਬਣਾਉਣੀ ਹੁੰਦੀ ਰੋਡ ਪੈਣ ਨੈਟਫਲਿਕਸ ਦੇਖੋ ਤੁਹਾਨੂੰ ਯੂਨੀਵਰਸਲ ਬੇਸਿਕ ਇਨਕਮ ਮਿਲੂਗੀ ਬਹਿ ਕੇ ਖਾਓ ਮੋਟੇ ਹੋਵੋ ਬਸ ਨਜ਼ਾਰੇ ਲਓ ਯੂਨੀਵਰਸਲ ਬੇਸਿਕ ਇਨਕਮ ਦੀ ਗੱਲ ਕੀਤੀ ਉਹ ਟਰੂਡੋ ਨੇ ਕੱਲ ਪਰਸੋਂ ਇਹਦੇ ਬਿੱਲ ਲਾਇਆ ਤੇ ਉਹਦੀ ਗੱਲ ਕੀਤੀ ਕੋਈ 6 ਮਹੀਨੇ ਪਹਿਲਾਂ ਵੀਡੀਓ ਤੁਸੀਂ ਪਿੱਛੇ ਜਾ ਕੇ ਵੇਖ ਸਕਦੇ 233 ਕਿ ਕਿੰਨਾ 332 ਕੋਈ ਬਿੱਲ ਲਾਇਆ ਵੇਖ ਲਿਆ ਆਪਾਂ ਤੁਸੀਂ ਵੀ ਕੋਈ ਕੰਮ ਕਰੋ ਵਿਹਲੇ ਬੈਠੇ ਤੇ ਉਹਦੀ ਬਈ ਜਿਹੜੀ 15 ਮਿੰਟ ਸਿਟੀ ਸੀ ਉਹਦੀ ਨਾ ਸਭ ਤੋਂ ਵੱਡੀ ਐਗਜ਼ਾਮਪਲ ਆ ਆਕਸਫੋਰਡ ਸ਼ਾਇਰ ਇੱਕ ਸ਼ਹਿਰ ਆ ਉੱਥੋਂ ਦਾ ਯੂਕੇ ਦਾ ਉੱਥੇ ਉਹ ਸਭ ਕੁਛ ਹੋ ਚੁੱਕਿਆ ਉੱਥੇ ਲੋਕ ਹੁਣ ਕੈਮਰੇ ਪੁੱਟਣ ਡੇ ਆ ਜਿਹਨਾਂ ਨੂੰ ਬਾਹਰ ਨਹੀਂ ਨਿਕਲਦੇ ਪਤਾ ਲੱਗਦਾ ਹੁਣ ਇੱਥੇ ਇੱਕ ਲੋਕਾਂ ਨੇ ਹੋਰ ਕਹਿਣਾ ਯੂਨੀਵਰਸਲ ਬੇਸਿਕ ਇਨਕਮ ਤੋਂ ਨਾ
ਆਪਣੀਆਂ ਜਿੱਦਾਂ ਦਾਦੀਆਂ ਦੁੱਦੀਆਂ ਬੜੀਆਂ ਪ੍ਰਭਾਵਿਤ ਹੁੰਦੀਆਂ ਕਿਉਂਕਿ ਜੋ ਵੋਟਾਂ 'ਚ ਕਹਿ ਦਿੰਦਾ ਹੈ ਨਾ ਆਣ ਕੇ ਐਮਸੀ ਵੀ ਤੁਹਾਡੀ ਪੈਨਸ਼ਨ ਲਾ ਦਾਂਗੇ ਬੜੀਆਂ ਖੁਸ਼ ਹੁੰਦੀਆਂ ਹੁਣ ਇਹਨਾਂ ਕਹਿਣਾ ਇੱਕ ਅੱਧੇ ਨੇ ਕਮੈਂਟ ਕਰ ਦੇਣਾ ਬਾਈ ਹੋਰ ਕੀ ਚਾਹੀਦਾ ਠੀਕ ਆ ਤਾਂ ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਸ਼ੇਰੋ ਕਿ ਪੈਸਾ ਨਾਮ ਦੀ ਓਰੀਜਨੈਲਿਟੀ ਵਿੱਚ ਕੋਈ ਰਿਐਲਿਟੀ ਵਿੱਚ ਚੀਜ਼ ਨਹੀਂ ਹੈਗੀ ਇਹ ਸਿਰਫ ਸਾਨੂੰ ਬੰਨਣ ਵਾਸਤੇ ਆ ਨਹੀਂ ਤੇ ਤੁਸੀਂ ਬੈਂਕ 'ਚੋਂ ਸਿਰਫ 5 ਦਿਨ ਪੈਸਾ ਕਢਾ ਸਕਦੇ ਜੇ ਠੀਕ ਹੈ 2 ਦਿਨ ਤੁਸੀਂ ਨਹੀਂ ਕਢਾ ਸਕਦੇ ਪਰ 2 ਦਿਨ ਤੁਸੀਂ ਟ੍ਰਾਂਸਫਰ ਕਰ ਸਕਦੇ ਜੇ ਹੁਣ ਮੈਂ ਆਹ ਘਰ ਵਾਸਤੇ ਜੇ ਉਹ ਬੈਂਕ ਕੋਲੋਂ ਲੋਨ ਲਿਆ ਜੇ ਮੈਂ ਉਹੋ ਹੀ ਕਹਾਂ ਕਿ ਮੈਨੂੰ ਇੱਥੇ ਕੈਸ਼ ਫੜਾਓ ਬੈਂਕ ਕਹਿੰਦਾ ਸਾਡੇ ਕੋਲ ਪੈਸਾ ਹੈ ਨਹੀਂ ਬੈਂਕ ਨੂੰ ਜਾ ਕੇ ਕੈਨੇਡਾ 'ਚ ਕਹੋ ਕਿ ਮੈਨੂੰ $5,000 ਦੇ ਦਿਓ ਉਹਨਾਂ ਕਹਿਣਾ ਹੈ ਨਹੀਂ ਉਹਨਾਂ ਕੋਲ 1 ਮਿਲੀਅਨ ਦਾ ਕਰਜ਼ਾ ਦੇ ਦਿਓ ਉਹਨਾਂ ਕਹਿਣਾ ਹੁਣੇ ਚੱਕ ਠੀਕ ਹੈ ਕਿਉਂਕਿ ਕੈਸ਼ ਹੈ ਕਿਉਂਕਿ ਨੰਬਰ ਆ ਅੱਜ ਇਹਨੇ ਗੱਲ ਕੀਤੀ ਕਹਿੰਦਾ ਕਿ ਆਂਦਾ ਕਹਿੰਦਾ ਕਿ ਆਂਦਾ ਉਬਰ ਵਾਲੇ ਨੇ 200 ਬਣਾ ਲਿਆ ਹੀ ਅੱਜ ਹੈਨਾ ਉੱਥੇ ਗੱਲ ਕਰਨ ਡਏ ਨਾ ਤੇ ਆਂਦਾ ਭਾਵੇਂ ਅਸਲੀ ਥੋੜੀਆਂ ਨੇ ਸਵਾਈਪ ਮਾਰਨਾ ਇਹੋ ਹੀ ਨੰਬਰ ਹੈ ਤੇ ਜਾ ਕੇ ਉੱਥੇ ਬਣਾ ਲਿਆ ਜਮਾ ਹੋ ਜਾਣੇ ਠੀਕ ਹੈ ਇਹਨਾਂ ਨੂੰ ਕਹੋ ਕਿ ਜਿੰਨਾ ਤੁਹਾਡੇ ਕੋਲ ਪੈਸਾ ਆ ਨਾ ਉਹ ਬੈਗ ਡੱਪ ਬਾਈ ਗੋਲਡ ਆ ਕਿਉਂਕਿ ਫਿਜ਼ੀਕਲ ਆ ਫਿਜ਼ੀਕਲੀ ਪੈਸਾ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਇਹ ਸਿਰਫ ਸਾਡੇ ਮੂਰਖਾਂ ਵਾਸਤੇ ਆ ਠੀਕ ਹੈ ਉਹ ਕਹਿੰਦੇ ਫੀਐਟ ਕਰੰਸੀ ਹਾਂ ਇਹ ਸਿਰਫ ਮੂਰਖਾਂ ਵਾਸਤੇ ਆ ਕਿ ਹਾਂ ਬਈ ਇਹਨੂੰ ਇੰਨੇ ਨੋਟ ਦੇ ਦਿਓ ਆਹ ਐਕਸਚੇਂਜ ਕਰ ਲਓ ਆਹ ਐਕਸਚੇਂਜ ਕਰ ਲਓ ਅਸਲ ਐਕਸਚੇਂਜ ਹੁੰਦਾ ਸੀ ਕਿਸੇ ਨੂੰ ਬੱਕਰਾ ਦੇ ਕੇ 3 ਬੱਕਰੇ ਦੇ ਕੇ ਇੱਕ ਮੱਝ ਲੈ ਲਓ ਉਹ ਸੀਗਾ ਫਿਜ਼ੀਕਲ ਉਹ ਸੀਗਾ ਐਸੈਟ ਉਹ ਸੀ ਪ੍ਰੋਫਿਟ ਸੋਨੇ ਦੀਆਂ ਮੋਹਰਾਂ ਹਾਂ ਹੁਣ ਬੰਦਾ ਕਹਿੰਦਾ ਇੱਕ ਕਹਿੰਦਾ ਕਿ ਜੇ ਤਾਂ ਮੈਨੂੰ ਤੇ ਇਹਨਾਂ ਨੰਬਰ ਹੀ ਦਿੱਤੇ ਆ ਉਹ ਪੈਸਾ ਤੇ ਉਹਨਾਂ ਨੂੰ ਮੈਂ ਬਣਾ ਕੇ ਦਿੱਤਾ ਨਾ ਮਿਹਨਤ ਤੇ ਉਸ ਪੈਸੇ ਲਈ ਮੈਂ ਕੀਤੀ ਨਾ ਨੋਟ ਤੇ ਉਹਨਾਂ ਦੇ ਹੱਥਾਂ ਵਿੱਚ ਮੈਂ ਧਰੇ ਆ ਨਾ ਠੀਕ ਹੈ ਪੈਸਾ ਅਸੀਂ ਬਣਾ ਕੇ ਦਿੱਤਾ ਯੀਲਡ ਅਸੀਂ ਬਣਾ ਕੇ ਦਿੱਤਾ ਸਾਰਾ ਕੁਛ ਕੰਟਰੋਲ ਕਰਨ ਲਈ ਆ ਇਹ ਠੀਕ ਹੈ ਹੁਣ ਜਦੋਂ ਉਹਨਾਂ ਨੇ ਸਾਰਾ ਕੰਟਰੋਲ ਹੀ ਆਪਣੇ ਅੰਡਰ ਲੈ ਲੈਣਾ ਨਾ ਤੁਹਾਡੀਆਂ ਪੈਲੀਆਂ ਤੁਹਾਡੇ ਕੋਲ ਨਾ ਤੁਹਾਡੇ ਕੁਛ ਕੋਲ ਕੁਛ ਹੋਰ ਤੁਹਾਨੂੰ ਘਰੇ ਬੈਠਿਆਂ ਨੂੰ ਉਹਨਾਂ ਦੇਈ ਜਾਣਾ ਹੁਣ ਲੋਕਾਂ ਕਹਿਣਾ ਕਿ ਇਹ ਕਿਉਂ ਦੇਣ ਲੱਗੇ ਆ ਜਦੋਂ ਤੁਸੀਂ ਇੱਕ ਵਿਹਲੇ ਬਹਿਣ ਲੱਗ ਪੈਂਦੇ ਜਾਣਾ ਜਾਂ ਭਾਈ ਵਿਹਲੇ ਤੇ ਤੁਹਾਨੂੰ ਕੋਈ ਪੈਸੇ ਦੇਣ ਡਿਆ ਪਏ ਤੁਹਾਡੀ ਆਹ ਸੋਚਣ ਸ਼ਕਤੀ ਘੱਟ ਜਾਂਦੀ ਠੀਕ ਹੈ ਤੁਹਾਡਾ ਬੌਸ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਐਗਜ਼ਾਮਪਲ ਦਿੰਦਾ ਹਾਂ ਥੋੜ੍ਹੀ ਜਿਹੀ ਦੂਜੇ ਪਾਸੇ ਦੀ ਇੱਕ ਕੁੜੀ ਆ ਕੋਈ ਗੱਲ ਨਹੀਂ ਇੱਕ ਮੈਂ ਦੱਸ ਦਿੰਦਾ ਇੱਕ ਕੁੜੀ ਆ ਉਹਨੇ ਇੱਥੇ ਆਣ ਕੇ ਕਿਸੇ ਕੋਲੋਂ LMIA ਲਵਾਈ ਮਗਰ ਉਹਦਾ ਪਰਿਵਾਰ ਸਾਰਾ ਭੁੱਖਾ ਮਰਨ ਡਿਆ ਠੀਕ ਹੈ ਉਹਨੂੰ ਹੋਰ ਕਿਤੇ ਜੌਬ ਨਹੀਂ ਮਿਲਣ ਡਈ ਹੁਣ ਇੱਥੇ ਆਣ ਕੇ ਉਹਨੂੰ ਇੰਪਲੋਇਰ ਕਹਿੰਦਾ ਮੈਂ ਆਹ ਕਰ ਜਾਂ ਆਹ ਕਰ ਉਹ ਕੁੜੀ ਮਜਬੂਰੀ 'ਚ ਕੀ ਕਰੂਗੀ ਜੇ ਲੱਤ ਮਾਰਦੀ ਆ ਘਰਦਿਆਂ ਦਾ ਸੋਚੂਗੀ ਇਹ ਆ ਅਸੀਂ ਉਹ ਕੁੜੀ ਵਰਗੇ ਹੋ ਜਾਣਾ ਬੇਬਸ ਬੇਬਸ ਕੰਮ ਕਿਤੇ ਮਿਲਣਾ ਨਹੀਂ ਠੀਕ ਹੈ ਅਸੀਂ ਉੱਥੇ ਬੈਠੇ ਉਹਨਾਂ ਦੀ ਹਰ ਇੱਕ ਗੱਲ ਮੰਨਾਂਗੇ ਜੇ ਤੁਸੀਂ ਵੈਕਸੀਨੇਸ਼ਨ ਨਾ ਗਾਂ ਲਵਾਈ ਤੁਹਾਡੀ ਪੇਮੈਂਟ ਨਹੀਂ ਆਉਣੀ ਹੁਣ ਤੁਹਾਡੇ ਸਾਰੇ ਟੱਬਰ ਦਾ ਰੋਟੀ ਪਾਣੀ ਬੰਦ ਹੁਣ ਇਹਦਾ ਸਭ ਤੋਂ ਵੱਡਾ ਐਵੀਡੈਂਸ ਤੁਸੀਂ ਜੇ ਹਲੇ ਵੀ ਨਹੀਂ ਦਿਖਦਾ ਤਾਂ ਇੱਕ ਵਾਰੀ ਫਿਰ ਕੋਸ਼ਿਸ਼ ਕਰਦੇ ਦਿਖਾਉਣ ਦੀ ਪਿਛਲੇ 2 ਸਾਲਾਂ 'ਚ ਲੋਕਡਾਊਨਾਂ ਦੇ ਦੌਰਾਨ ਜਿਨ੍ਹਾਂ ਨੇ ਟੀਕੇ ਨਹੀਂ ਲਵਾਏ ਉਹਨਾਂ ਨੂੰ ਪੁੱਛੋ ਉਹਨਾਂ ਨਾਲ ਕੀ ਹੋਇਆ ਮੈਂ ਨਹੀਂ ਲਵਾਇਆ 2 ਸਾਲ ਬਾਈ ਕਿਤੇ ਨਹੀਂ ਜਾ ਸਕਦੇ ਸੀ ਨਾ ਕੋਈ ਫਲਾਈਟ ਚੜ੍ਹ ਸਕਦੇ ਸੀ ਨਾ ਬੱਸੇ ਚੜ੍ਹ ਸਕਦੇ ਸੀ ਨਾ ਤੁਸੀਂ ਕਿਸੇ ਰੈਸਟੋਰੈਂਟ ਜਾ ਸਕਦੇ ਸੀ ਨਾ ਤੁਸੀਂ ਸਿਨੇਮੇ ਜਾ ਸਕਦੇ ਸੀ ਠੀਕ ਆ ਕਈ ਤਾਂ ਗੁਰਦੁਆਰਿਆਂ ਨੇ ਵੀ ਲਾਤਾ ਸੀ ਵੀ ਟੀਕਾ ਲੱਗਾ ਹੁਣ ਤੇ ਬਰੋ ਦੇਖੋ ਉਹ ਵੈਕਸੀਨ ਪਾਸਪੋਰਟ ਇਹਨਾਂ ਨੇ ਕੱਢਿਆ ਤੇ ਮੁੜ ਕੇ ਉਹਨੂੰ ਪੁੱਛ ਵੀ ਨਹੀਂ ਰਿਹਾ ਕੋਈ ਹੁਣ ਕਿੱਥੇ ਗਏ ਵੈਕਸੀਨ ਪਾਸਪੋਰਟ ਤੁਹਾਡੇ ਉਹ ਬਾਈ ਜਦੋਂ ਆਈ ਨਾ ਯੂਕਰੇਨ ਰਸ਼ੀਆ ਵਾਰ ਸ਼ੁਰੂ ਹੋ ਗਈ ਸਭ ਖਤਮ ਹੋਏ ਰਸ਼ੀਆ ਯੂਕਰੇਨ ਵਾਰ ਤੋਂ ਬਾਅਦ ਅਮਰੀਕਾ ਦਾ ਜੋ ਕਬਜ਼ਾ ਵਾ ਪੂਰੀ ਦੁਨੀਆ ਦੇ ਉਹ ਬਣਿਆ ਹੀ ਰਹਿਣਾ ਇਹਨਾਂ ਨੇ ਐਕਸਪੈਕਟ ਨਹੀਂ ਸੀ ਕੀਤਾ ਉਹ ਉਲਟਾ ਪੈ ਗਿਆ ਜਦੋਂ ਰਸ਼ੀਆ ਨੇ ਇਹਨਾਂ ਦੀ ਵੀਟ ਬੰਦ ਕਰ ਦਿੱਤੀ ਹਨਾ ਖਾਦਾਂ ਬੰਦ ਕਰ ਦਿੱਤੀਆਂ ਯੂਰੀਆ ਸਾਰੀ ਪ੍ਰੋਡਕਸ਼ਨ ਉੱਥੇ ਹੁੰਦੀ ਹੈ 28% ਦੁਨੀਆ ਦੀ ਵੀਟ ਰਸ਼ੀਆ ਪ੍ਰੋਡਿਊਸ ਕਰਦਾ ਹਨਾ ਉਹ ਸਭ ਕੁਝ ਜਦੋਂ ਬੰਦ ਹੋ ਗਿਆ ਇਹਨਾਂ ਨੂੰ ਐਕਸਪੈਕਟ ਹੀ ਨਹੀਂ ਸੀ ਹੈਗਾ ਵੀ ਇਹ ਚੀਜ਼ਾਂ ਹੋ ਸਕਦੀਆਂ ਵੀ ਉਹ ਵੀ ਦੇਸ਼ ਹੈਗੇ ਨੇ ਤੇ ਹੁਣ ਉਹਦੇ ਮਗਰ ਦੇਖੋ ਵੀ ਇੱਕ ਛੋਟੀ ਜਿਹੀ ਬਸ ਇੰਨੀ ਗੱਲ ਮੈਂ ਕਰ ਰਿਹਾ ਉਹਦੇ ਪਿੱਛੇ ਦੇਖੋ ਵੀ ਆਹ ਕੰਮ ਸ਼ੁਰੂ ਹੋ ਗਿਆ ਡੀ ਡਾਲਰਾਈਜੇਸ਼ਨ ਵਾਲਾ US ਡਾਲਰ ਨੂੰ ਅਸੀਂ ਛੱਡ ਕੇ ਲੋਕਲ ਕਰੰਸੀਆਂ ਦੇ ਵਿੱਚ ਹਾਂ ਬ੍ਰਿਕਸ ਤੇ ਨੇਟੋ ਦੀ ਲੜਾਈ ਸ਼ੁਰੂ ਹੋ ਗਈ ਇਹ ਜਿਹੜਾ ਨਿਊ ਵਰਲਡ ਆਰਡਰ ਆ ਇਹ ਸਿਰਫ ਨੇਟੋ ਦਾ ਵਾ ਦੁਨੀਆ ਵੀ ਨੇਟੋ ਦੇ ਕੰਟਰੀਆਂ ਨਾ ਉਹੀ ਜ਼ਿਆਦਾ ਉਹ ਕਰਨਾ ਚਾਹੁੰਦੀਆਂ ਸੀ ਹਨਾ ਤੇ ਉਹ ਬਾਕੀ ਛੋਟੀਆਂ ਕੰਟਰੀਆਂ ਤੇ ਉਹਦਾ ਇਫੈਕਟ ਦਿਖਿਆ ਨਹੀਂ ਇਹਨਾਂ ਸੋ ਯੂਨੀਵਰਸਲ ਬੇਸਿਕ ਇਨਕਮ ਦੀ ਇੱਕ ਮੈਂ ਲਾਈਵ ਐਗਜ਼ਾਮਪਲ ਤੁਹਾਨੂੰ ਦੇ ਦਿੰਦਾ ਕਿ ਜਦੋਂ ਫ੍ਰੀ 'ਚ ਪੈਸਾ ਮਿਲਦਾ ਕੀ ਹੁੰਦਾ ਕੈਨੇਡਾ 'ਚ ਸਰਚ ਕਰਿਓ ਨੇਟਿਵ ਜਿਹੜੇ ਇੱਥੋਂ ਦੇ ਆ ਜਿਹੜੇ ਇੱਥੋਂ ਦੇ ਪੂਰਵਜ ਆ ਜਿਨ੍ਹਾਂ ਦਾ ਕੈਨੇਡਾ ਸੀ ਉਹ ਜਦੋਂ 18 ਸਾਲ ਦੇ ਹੁੰਦੇ ਆ ਉਹਨਾਂ ਨੂੰ ਕੋਈ $40,000-$50,000 ਸਰਕਾਰ ਦਿੰਦੀ ਹੈ ਬਾਅਦ 'ਚੋਂ ਵੀ ਉਹਨਾਂ ਨਾਲ ਮਹੀਨਾ ਬੰਨਿਆ ਵਾ ਠੀਕ ਆ ਉਹਨਾਂ ਨੂੰ ਯੂਨੀਵਰਸਿਟੀ ਫੀਸ ਆ ਆਹ ਆ ਉਹ ਆ ਉਹ ਆ ਉਹਨਾਂ ਵਿੱਚੋਂ ਮੇਰੇ ਹਿਸਾਬ ਨਾਲ 95% ਕਾਲਜ ਜਾਂਦੇ ਨਹੀਂ ਯੂਨੀਵਰਸਿਟੀ ਜਾਂਦੇ ਨਹੀਂ ਤਾਂ ਜੇ ਤੁਸੀਂ ਕੈਲਗਰੀ ਡਾਊਨ ਟਾਊਨ ਜੇ ਤੁਸੀਂ ਵੈਨਕੂਵਰ ਡਾਊਨ ਟਾਊਨ ਜਾਂ ਕਿਸੇ ਵੀ ਡਾਊਨ ਟਾਊਨ ਦੇ ਵਿੱਚ ਵੇਖੋ ਉਹ ਬੰਦੇ ਮੰਗਤਿਆਂ ਵਾਂਗ ਰਹਿਣ ਡੇ ਉਹਨਾਂ ਲਈ ਇੱਕੋ ਚੀਜ਼ ਆ ਕਿ ਮੰਗ ਕੇ ਨਸ਼ਾ ਲਾਉਣਾ
ठीक है, जो भी तुम अपने किसी भैन भरा भी कहते हैं ना, मापे भी कहते हैं कि बहुते पैसे नहीं देने, ढीठ होजू, बिगड़ जू, ठीक है, बिगाड़ देंगे इस हिसाब के नाल, कंट्रोल करन दा इदों बाद कोई हो ही नहीं सकता। हुण मैं एक एग्जाम्पल दे रहा, कल ही मेरे सन भा नूं, मान लो ये तिंदे मेरे लिए काम करते, मैं अज इन्हां नूं काम तो कढ दिंदा, इन्हां मेरे घर दे गाड़ी बह जाणा, ठीक है, हुण मैं की करदा आ, मैं हौली जी पहलां पलविंदर भा नूं कहिंदे आ, ओ यार तेरी मैं कंपनी खोल दिंदा, तू अपने लिए काम करी, तू अपने कंट्रैक्ट फड़, इन्हां कंट्रैक्ट फड़ लैणे अपने, उहनूं कहिंदा तेरी कंपनी खोल दिंदा, तू मालक बण, ठीक है, उन्हें मालक बन जाना, तेनों मालक बना देना, इदा ही उबर स्किप का डिश सानू मालक बनाता, हुण अज बंद हो जाए कंपनी, ठीक है, तुसी कहना यार हाडा काम बंद हो गए, तुसी जाके किसी दे गल थोड़ी पै सकते जी, तां करके जिहड़ी बॉस मैंटैलिटी आ ना, इह लैके आउण डए आ, ठीक है, ये हर एक चीज़ नूं तां चक सकदे, हर एक चीज़ नूं थले ला सकदे, बिकॉज ये चीज़ा है जिहड़ियां ये 100-100 साल अगे की सोच के चलते हैं, इन्हें अज का नहीं सोचना, साढ़े वागू इन्हों कल का नहीं पता, 100 साल अगे की मार घरे रहने वाली आदत। हाँ आप ही देख लो हूँ किन्ने लोग जड़े ऑफिस जाके काम करना चाहते हैं, हाँ वर्क फ्रॉम होम हो, सारे वर्क फ्रॉम होम करना चाहते, कोई नहीं जाना चाहता, बिल्कुल है ना, फिर सोशल लाइफ खत्म खत्म, सोशल मीडिया कुछ ਹੁਣ ਕੋਈ ਵੀ ਮੈਂ ਰੈਸਟੋਰੈਂਟ ਜਾਂਦੇ ਆ ਨਾ ਆਪਾਂ ਫੂਡ ਲੈਣ ਬਈ ਸਾਰੀ ਹੋਮ ਡਿਲੀਵਰੀਆਂ ਹੁੰਦੀਆਂ ਨੇ, ਵੀ ਅੱਗ ਬਹਿੰਦੇ ਨਹੀਂ ਅਸੀਂ ਜਾਂਦੇ ਆ, ਦੋ ਟੇਬਲ ਹੁੰਦੇ ਆ ਬਸ, ਸੋਸ਼ਲ ਲਾਈਫ ਖਤਮ ਖਤਮ। ਸੋਸ਼ਲ ਲਾਈਫ ਮਤਲਬ ਕੀ ਸੀ, ਇਕੱਠੇ ਹੋ ਕੇ ਗੱਲਾਂ ਬਾਤਾਂ ਕਰਦੇ, ਐਨਰਜੀ ਐਕਸਚੇਂਜ ਹੁੰਦੀ ਆ, ਵਾਈਬ੍ਰੇਸ਼ਨ ਐਕਸਚੇਂਜ ਕਰਦੇ ਆ ਆਪਾਂ, ਇੱਕ ਔਰਾ ਬਣਦਾ ਸਾਰਿਆਂ ਦਾ, ਉਹ ਕਹਿੰਦੇ ਬਾ ਘਰੋ ਘਰੀ ਬੈਠੋ ਸਾਰੇ, ਉੱਥੇ ਤਾਂ ਗੱਲ ਕਰਦਾ ਆ ਕਿ ਤੁਸੀਂ ਇੱਕ ਦੂਜੇ ਦੇ ਮਗਰ ਜਾਣ ਜੋਗੇ ਨਹੀਂ ਰਹਿਣਾ, ਤੁਸੀਂ ਇੱਕ ਦੂਜੇ ਦੇ ਮਗਰ ਖੜਨ ਜੋਗੇ ਨਹੀਂ ਰਹਿਣਾ, ਤੁਹਾਡੇ ਕੋਲ ਸਿਰਫ ਇੱਕ ਚੀਜ਼ ਰਹਿਣੀ ਆ, ਸੋਸ਼ਲ ਲਾਈਫ ਨੂੰ ਤੁਹਾਨੂੰ ਤਬਦੀਲ ਕਰ ਦੇਣਾ ਸੋਸ਼ਲ ਮੀਡੀਆ ਦੇ ਵਿੱਚ, ਨੈਟਫਲਿਕਸ ਹੁਣ ਪ੍ਰੋਪਗੈਂਡਾ। ਹੁਣ ਵੇਖੋ ਆਹ ਮੈਂ ਪਾਉਣਾ ਵਾ ਪੋਡਕਾਸਟ, ਹੈ ਨਾ, ਇਹਨਾਂ ਤਿੰਨਾਂ ਦਾ ਮੈਂ ਥੱਲੇ ਨਾਂ ਪਾਵਾਂ, ਹੈ ਨਾ, ਇੰਸਟਾਗ੍ਰਾਮ ਨਾਲ ਸ਼ੇਅਰ ਕਰਾਂ, ਕੁਝ ਨਾ ਸ਼ੇਅਰ ਕਰਾਂ, ਕਿਤੇ ਨਾ ਕਿਤੇ ਇੱਕ ਮਨ 'ਚ ਆ ਜਾਣੀ ਚੀਜ਼, ਯਾਰ ਇਹਨੇ ਸ਼ੇਅਰ ਨਹੀਂ ਕੀਤਾ, ਹੈ ਨਾ, ਇਹ ਸਾਡੇ ਦਿਮਾਗ ਦੇ ਵਿੱਚ ਆ ਗਈ ਚੀਜ਼ ਕਿ ਯਾਰ ਇਹਨੂੰ ਸ਼ਾਇਦ ਇਹ ਡਰ ਆ ਕਿ ਜੇ ਮੈਂ ਟੈਗ ਕਰੂੰਗਾ ਮੇਰੇ ਫੋਲੋਅਰ ਇਹਨਾਂ ਨਾਲ ਜਾਣਗੇ, ਸਾਡੇ ਇਹ ਚੀਜ਼ ਆ, ਠੀਕ ਹੈ। ਹੁਣ ਜਦੋਂ ਮੈਂ ਪੋਡਕਾਸਟ ਪਾਉਣਾ, ਮੰਨ ਲਓ ਅੱਜ ਰਾਤੀ ਪਾਉਂਦਾ ਆ, ਮੇਰੇ ਸਾਰਾ ਦਿਹਾੜੀ ਮੇਰੀ ਢੂਹੀ ਨੂੰ ਅੱਗ ਲੱਗੀ ਰਹਿਣੀ ਆ ਕਿ ਯਾਰ ਚੱਲੀ ਨਹੀਂ, ਯਾਰ ਪਲਮਿੰਦਰ ਦੇ ਹੁਣ ਤੱਕ ਕਿਉਂ ਨਹੀਂ ਸ਼ੇਅਰ ਕੀਤੀ, ਯਾਰ ਬ੍ਰਾਹਮਪੁਰੀਆਂ ਨੇ ਕਿਉਂ ਨਹੀਂ ਪਾਈ, ਠੀਕ ਹੈ, ਇਹ ਸਾਡੀ ਜ਼ਿੰਦਗੀ ਬਣਾ ਦਿੱਤੀ ਗਈ ਹੈ, ਠੀਕ ਹੈ। ਅਸੀਂ ਹੁਣ ਕਿਉਂ ਵੀਡੀਓ ਬਣਾਉਂਦੇ ਹਾਂ, ਅਸੀਂ ਕਿਉਂ ਇੰਨੀ ਐਡੀਟਿੰਗ ਉੱਤੇ ਸਮਾਂ ਲਾਉਂਦੇ ਹਾਂ ਕਿ ਇਹਨੂੰ ਵਿਊ ਆਉਣ, ਠੀਕ ਹੈ। ਜਦੋਂ ਤੁਸੀਂ ਇੱਕ ਦੂਜੇ ਨਾਲ ਐਂ ਵਿਚਰਨਾ ਹੀ ਨਹੀਂ ਹੈ ਨਾ, ਅਤੇ ਬ੍ਰਾਹਮਪੁਰੀਆਂ ਨੂੰ ਕੋਈ ਗੋਲੀ ਮਾਰ ਦੇ, ਠੀਕ ਹੈ, ਅਤੇ ਮੈਂ ਫੋਟੋ ਪਾਉਣੀ ਆ ਉਹਦੀ ਬਸ, ਠੀਕ ਹੈ। ਅਤੇ ਜੇ ਇਹ ਸਰਕਾਰ ਜੇ ਇਹ ਸਰਕਾਰ ਦੇ ਖਿਲਾਫ ਹੋਇਆ, ਠੀਕ ਹੈ, ਉਹਨਾਂ ਉਤਲੇ ਬੰਨੇ ਕਰ ਦੇਣੀ ਡਾ ਦੇਣੀ ਹੈ ਜੀ, ਠੀਕ ਹੈ, ਕਿੰਨੇ ਜ਼ਿਆਦਾ ਤੁਸੀਂ ਕੰਟਰੋਲ 'ਚ ਆਏ ਨਾ, ਇੱਦਾਂ ਹੁਣ ਸਾਨੂੰ ਬੈਠਿਆਂ ਕੋਈ ਕੰਟਰੋਲ ਥੋੜ੍ਹੀ ਕਰ ਸਕਦਾ, ਠੀਕ ਹੈ। ਅਸੀਂ ਆਪਣੀਆਂ ਖੁੱਲ੍ਹੇ ਸੁਭਾਅ ਨਾਲ ਗੱਲਾਂ ਕਰਨ ਨੇ, ਪਰ ਉਹੋ ਹੀ ਇਹ ਵੀ ਵੀਡੀਓ ਕਾਲ 'ਤੇ, ਇਹ ਵੀ ਵੀਡੀਓ ਕਾਲ 'ਤੇ, ਇਹ ਵੀ ਮੈਂ ਵੀ 10 ਬੰਦੇ ਆਣ ਕੇ ਥੋੜੇ ਬੰਦੇ ਕਹਿਣਾ ਕਿ ਫਾਲਸ ਇਨਫੋਰਮੇਸ਼ਨ ਕਰਨ ਦੇ, ਸਾਰਿਆਂ ਦਾ ਲਾਈਵ ਬੈਨ ਹੋ ਜਾਣਾ, ਕਿੱਡਾ ਈਜ਼ੀ ਤੁਹਾਨੂੰ ਕੰਟਰੋਲ ਕਰਨਾ, ਠੀਕ ਹੈ। ਉੱਤੋਂ ਹਾਂਜੀ ਨਹੀਂ ਨਹੀਂ ਰਹਿ ਤਾਂ ਨਹੀਂ ਕੁਛ ਨਾ ਨਾ, ਪਤਾ ਕੀ ਆ ਜਿਹੜੀ ਗੱਲ ਅਸੀਂ ਕਰਦੇ ਪਏ ਹਾਂ ਨਾ, ਇਹ ਇੱਕ ਵਾਰੀ ਦੂਰ ਅੰਦੇਸ਼ੀ ਹੋ ਕੇ ਸੋਚਣ ਵਾਲੀਆਂ ਗੱਲਾਂ, ਜਿੱਦਾਂ ਬਾਈ ਨੇ ਕਿਹਾ ਵੀ 100 ਸਾਲ ਦਾ ਪਲਾਨ ਆ ਉਹਨਾਂ ਦਾ, ਠੀਕ ਆ, ਜੋ ਆਹ ਹੁਣ ਉਹਨੇ 2 ਸਾਲਾਂ 'ਚ ਕੀਤਾ, ਇਹ ਇਹਨੇ 60-70 ਦੇ ਸੋਚੇ ਹੋਏ ਸੀ ਇਹਨਾਂ ਨੇ ਵੀ ਆਹ ਚੀਜ਼ਾਂ ਕਰਨੀਆਂ ਨੇ, ਚਿੱਪਾਂ ਚੁੱਪਾਂ ਜਿਹੜੀਆਂ ਨਿਊਰਾਲਿੰਕ ਸਾਰਾ ਕੁਛ, ਸਾਰਾ ਕੁਛ ਆਟੋਮੇਸ਼ਨ ਸਾਰਾ ਕੁਛ, ਹੈ ਨਾ। ਹੁਣ ਇੱਕ ਇੱਥੇ ਐਗਜ਼ਾਮਪਲ ਆਉਂਦੀ ਆ ਬਈ, ਦੂਰ ਅੰਦੇਸ਼ੀ ਨਾਲ ਕਿਵੇਂ ਸੋਚਣਾ ਪੈਣਾ ਤੁਹਾਨੂੰ। ਇੱਕ ਬਾਈ ਨੇ ਆਪਣਾ ਅਮਰੀਕਾ 'ਚ ਸਾਰਾ ਘਰ ਕਰਾਇਆ ਹੋਇਆ ਸੀ, ਐਮਾਜ਼ੋਨ ਦਾ ਕੀ ਅਲੈਕਸਾ ਆ, ਐਮਾਜ਼ੋਨ ਅਲੈਕਸਾ ਦਾ ਸਾਰਾ ਘਰ, ਉਹਦੀਆਂ ਬੱਤੀਆਂ, ਉਹਦੇ ਅਪਲਾਇੰਸ ਸਾਰੇ, ਉਹਦਾ ਡੋਰ ਮਾਟ, ਸਾਰਾ ਘਰ ਉਹਦਾ ਸਮਾਰਟ ਹੋਮ ਸੀ, ਸਮਾਰਟ ਹੋਮ ਡੰਬ ਪੀਪਲ ਹੈ। ਉਹ ਬੰਦੇ ਦੀ ਬਿੱਲ ਨੇ, ਬਿੱਲ ਦੇ ਵਿੱਚੋਂ ਕੋਈ ਉਹ ਘਰੇ ਡਿਲੀਵਰੀ ਕਰਨ ਆਇਆ, ਕਾਲਾ ਕਾਲੇ ਦੇ ਲੱਗੇ ਸੀ ਹੈੱਡਫੋਨ, ਉਹ ਰਿੰਗ ਜਿਹੜਾ ਰਿੰਗ ਬੈਲ ਲੱਗੀ ਹੁੰਦੀ ਉਹ 'ਚ ਉਹਨੇ ਪਤਾ ਨਹੀਂ ਥੈਂਕ ਯੂ ਜਾਂ ਕੁਛ ਕਿਹਾ, ਕਾਲੇ ਨੂੰ ਸੁਣਿਆ ਵੀ ਇਹਨੇ ਮੇਰੇ 'ਤੇ ਰੇਸ਼ੀਅਲ ਕਮੈਂਟ ਕੀਤਾ, ਕਾਲੇ ਨੇ ਕਰਤੀ ਕੰਪਲੇਂਟ ਐਮਾਜ਼ੋਨ ਨੂੰ, ਐਮਾਜ਼ੋਨ ਨੇ ਬਿਨਾਂ ਕੋਈ ਇਨਕੁਆਇਰੀ ਕਰੇ ਦੜਾ ਸੱਟ ਉਹ ਬੰਦੇ ਦਾ ਸਾਰਾ ਘਰ ਡਿਸੇਬਲ ਕਰਤਾ, ਉਹ ਅੰਦਰ ਵੀ ਨਹੀਂ ਜਾ ਸਕਦਾ, ਉਹ ਆਪਣੇ ਘਰ 'ਚੋਂ ਹੀ ਲੌਕ ਆਊਟ ਹੋ ਗਿਆ, ਨਾ ਉਹ ਹੀਟ ਆਨ ਕਰ ਸਕਦਾ, ਨਾ ਉਹ ਲੌਕ ਹੀ ਨਹੀਂ ਖੋਲ ਸਕਦਾ ਬੰਦਾ, ਠੀਕ ਆ ਜੀ। ਇਹ ਇਹ ਛੋਟੀ ਜਿਹੀ ਐਗਜ਼ਾਮਪਲ ਆ ਜੋ ਆ ਰਿਹਾ ਆ, ਉਹਦੇ ਵਿੱਚ ਜਿਹੜੀ ਤੁਹਾਡੀ ਆਟੋਮੇਸ਼ਨ ਆ ਰਹੀ ਨਾ ਸਾਰੀ, ਤੁਹਾਡੀਆਂ ਇਲੈਕਟ੍ਰੀਕਲ ਗੱਡੀਆਂ 2035 ਤੱਕ ਸਾਰੀਆਂ ਗੱਡੀਆਂ ਪੈਟਰੋਲ ਡੀਜ਼ਲ ਖਤਮ ਕਰ ਦੇਣਾ, ਜੇ ਲੋਕੀ ਨਾ ਬੋਲੇ ਤਾਂ, ਜੇ ਤੁਸੀਂ ਬੋਲੋਗੇ ਤਾਂ ਹੋ ਸਕਦਾ ਰੁਕ ਜਾਵੇ, ਪਰ ਰੁਕ ਸਕਦਾ ਹੈ ਨਾ। 2035 ਤੱਕ ਉਹਨਾਂ ਦਾ ਏਜੰਡਾ ਆ ਇਲੈਕਟ੍ਰੀਕਲ ਗੱਡੀਆਂ। ਹੁਣ ਇਲੈਕਟ੍ਰੀਕਲ ਗੱਡੀ ਦੇ ਪੂਰੀ ਮੈਂ ਇੱਕ ਵੀਡੀਓ ਬਣਾਈ ਹੋਈ ਆ, ਬਈ ਇਹ ਤੁਹਾਡਾ ਆਈਪੈਡ ਨੂੰ 4 ਟਾਇਰ ਲਾ ਤੇ ਇਹਨੂੰ ਕਿਤੋਂ ਵੀ ਕੋਈ ਕੰਟਰੋਲ ਕਰ ਸਕਦਾ। ਫਿਰ ਚਿੱਪਾਂ ਦੀ ਗੱਲ ਕਰਦੇ ਸੀ ਨਾ, ਕੰਦੁਲਾ ਕੌਨਸਪਰੇਸੀ ਥਿਊਰੀ ਆ, ਇਲੋਨ ਮਸਕ ਦੀ ਨਿਊਰਾਲਿੰਕ ਸਰਚ ਕਰ ਲਓ, ਉਹ ਤੋਂ ਪਹਿਲਾਂ ਇੱਕ ਕੰਪਨੀ ਨੂੰ ਆਲਰੇਡੀ ਕੱਢ ਕੇ
ਅਪਰੂਵ ਕਰ ਲਈ ਅਪਰੂਵ ਵੀ ਕਰਾ ਲਈ ਕਿਹੜੀ ਕੰਪਨੀ ਆ ਉਹ ਬਈ ਯਾਦ ਨਾ ਇੱਕ ਕੰਪਨੀ ਨੇ ਆਲਰੇਡੀ 60 ਬੰਦਿਆਂ ਦੇ ਲਾ ਵੀ ਦਿੱਤੀ ਮੈਂ ਕੱਲ ਹੀ ਤੁਹਾਨੂੰ ਗੱਲ ਦੱਸਣ ਦਿਆਂ ਨਾ ਨਿਕਲੇ ਬਈ ਜਿਹੜੇ ਕੁਛ ਵੱਖਰਾ ਕਰਨਾ ਚਾਹੁੰਦੇ ਜਿਹੜੇ ਸੋਵਰਨ ਨੇ ਉਹ ਤਾਂ ਆਲਰੇਡੀ ਜਾਗੇ ਹੋਏ ਨੇ ਸੁੱਤਿਆਂ ਨੂੰ ਵੀ ਜਗਾਉਣ ਦਾ ਫਾਇਦਾ ਵੀ ਨੀ ਹੋਣਾ ਬਈ ਸੋਚ ਕੇ ਦੇਖੋ ਬਈ ਤੁਸੀਂ ਕਿੱਧਰ ਨੂੰ ਜਾਣਾ ਇਸ ਕਾਸੇ ਦੇ ਵਿੱਚ ਤੁਸੀਂ ਗੁਲਾਮ ਬਣਨਾ ਹੈ ਤੁਸੀਂ ਪਿੰਜਰੇ 'ਚ ਕੈਦ ਹੋਣਾ ਜਾਂ ਤੁਸੀਂ ਵੱਡੀਆਂ ਡਾਰੀਆਂ ਭਰਨੀਆਂ ਨੇ ਇਹ ਤੁਹਾਡੇ ਹੱਥ 'ਚ ਹੁਣ ਇੱਕ ਟਰਨਿੰਗ ਪੁਆਇੰਟ 'ਤੇ ਖੜੀ ਹੈ ਦੁਨੀਆ ਐਗਜ਼ਾਮਪਲ ਦੇ ਦਿੰਦਾ ਮੈਂ ਗੱਡੀਆਂ ਕੰਟਰੋਲ ਕਰਨ ਵਾਲੀ ਮੰਨ ਲਓ ਪਲਵਿੰਦਰ ਭਾਅ ਇੱਥੋਂ ਠੀਕ ਹੈ ਮੈਂ ਆਪਣੇ ਉੱਤੇ ਮਰਨ ਵਾਲੀ ਕੋਈ ਗੱਲ ਹੀ ਨਹੀਂ ਲਿਆਉਂਦਾ ਪਲਵਿੰਦਰ ਭਾਅ ਸਰਕਾਰ ਦੇ ਖਿਲਾਫ਼ ਬੋਲ ਕੇ ਆਪਣੀ ਇਲੈਕਟ੍ਰਿਕ ਗੱਡੀ ਚ ਹਨਾ ਜਿਹੜੀ ਮੇਰੀ ਜੀ ਵੈਗਨ ਨਾਲੋਂ ਸਸਤੀ ਹੋ ਗਈ ਕੈਸ਼ ਲਈ ਕੰਮ ਪਤਾ ਨੀ ਕੀ ਕਰਦਾ ਦੋ ਨੰਬਰੀਆ ਸੁਣੋ ਉਹਦੇ ਤੋਂ ਆਪਾਂ ਮੰਨ ਲਓ ਘਰ ਜਾਣ ਡਿਆ ਇੱਥੋਂ ਠੀਕ ਹੈ ਹੁਣ ਜੇ ਇਹਦੇ ਮਰਾਉਣ ਗੋਲੀ ਸਿਆਪਾ ਜੇ ਇਹਦੇ ਮਰਾਉਣ ਹੋਰ ਕੁਛ ਸਿਆਪਾ ਸਭ ਤੋਂ ਈਜ਼ੀ ਮੌਤ ਕੀ ਆ ਸ਼ੀਸ਼ੇ ਇਹਦੇ ਤਾਂ ਚੱਕ ਦੇਣ ਖੁੱਲ੍ਹੇ ਨਾ ਠੀਕ ਹੈ ਜਾਂ ਤਾਂ ਬੰਦ ਕਰਕੇ ਕਿਤੇ ਲਾ ਦੇਣ ਇਹ ਅੰਦਰੋਂ ਭੰਨਦਾ ਫਿਰੇ ਬੰਦਾ ਜੇ ਇਹ ਭੰਨ ਲਏ ਗੱਡੀ ਭਜਾ ਕੇ ਕਿਸੇ ਚੀਜ਼ 'ਚ ਮਾਰ ਦੇਣ ਠੀਕ ਹੈ ਉਹਨਾਂ ਕਹਿਣਾ ਕਿ ਐਕਸੀਡੈਂਟ ਸੀਗਾ ਕਿੰਨਾ ਈਜ਼ੀ ਆ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ ਅੱਜ ਦੀ ਮੇਰੀ ਗੱਡੀ ਦੇ ਵਿੱਚ ਲੇਨ ਅਸਿਸਟ ਹੈਗਾ ਠੀਕ ਹੈ ਇੱਧਰੋਂ ਟਰੱਕ ਉਹਦੇ ਨੂੰ ਆਉਣ ਡਿਆ ਮੈਂ ਐਨ ਉਖੜਨ ਲੱਗਾ ਮੇਰੀ ਗੱਡੀਆਂ ਦੀ ਬਾਹਰ ਜਾਣ ਡਿਆ ਅੰਦਰ ਆ ਉਹਦੇ ਵਿੱਚ ਜੇ ਤੁਸੀਂ ਸੀਟ ਬੈਲਟ ਨਹੀਂ ਲਾ ਰਹੇ ਗੇਅਰ ਹੀ ਨੀ ਪੈਂਦਾ ਉਹਦਾ ਹੁਣ ਗੱਡੀਆਂ ਨੀ ਤੁਹਾਨੂੰ ਚਲਾ ਤੁਸੀਂ ਨੀ ਗੱਡੀ ਨੂੰ ਚਲਾ ਰਹੇ ਜਿੱਦਾਂ ਬਾਈ ਨੇ ਦੱਸਿਆ ਇੱਕ ਮੈਂ ਐਗਜ਼ਾਮਪਲ ਵੀ ਦਿੱਤੀ ਸੀ ਅਸੀਂ ਆਈਫੋਨ ਦੇ ਬਾਰੇ ਗੱਲ ਕੀਤੀ ਸੀ ਨਾ ਹਨਾ ਜਦੋਂ ਆਈਫੋਨ 7 ਆਇਆ ਸੀ ਹਨਾ ਤੇ ਇਹਨਾਂ ਦਾ ਲਾਈਵ ਇਵੈਂਟ ਚੱਲਣ ਡਿਆ ਸੀ ਸਟੀਵ ਜੋਬਸ ਬੋਲਣ ਡਿਆ ਸੀ ਉਦੋਂ ਹਨਾ ਉਹਨੇ ਪ੍ਰੈਜੈਂਟੇਸ਼ਨ ਦਿੱਤੀ ਹਨਾ ਉਹ ਕਿਤੇ ਵੀ ਨੀ ਮਿਲਣੀ ਹੈ ਤੁਹਾਨੂੰ ਚੀਜ਼ ਬਹੁਤ ਚਿਰ ਪਹਿਲਾਂ ਉਹ ਇੰਟਰਨੈਟ ਤੋਂ ਚੱਕ ਦਿੱਤੀ ਗਈ ਉਹ ਕੰਪਲੀਟਲੀ ਠੀਕ ਹੈ ਉਹ ਇੱਦਾਂ ਸੀ ਵੀ ਉਹਨੇ ਜਦੋਂ ਪ੍ਰੈਜੈਂਟੇਸ਼ਨ ਦਿੱਤੀ ਠੀਕ ਹੈ ਤੇ ਸਭ ਕੁਛ ਖਤਮ ਹੋ ਗਿਆ ਉਹਨੇ ਉਦੋਂ ਨਵਾਂ ਨਵਾਂ ਆਇਆ ਸੀ ਯਾਰ ਥੰਬ ਇੰਪ੍ਰੈਸ਼ਨ ਦੇ ਨਾਲ ਅਨਲੌਕ ਕਰਨ ਵਾਲਾ ਕੰਮ ਹਨਾ ਇੱਕ ਯੂਕੇ 'ਚ ਹੈਕਰ ਬੈਠਾ ਸੀ ਬੰਦਾ ਉਹਨੇ ਉੱਥੇ ਬੈਠੇ ਨੇ ਕੈਲੀਫੋਰਨੀਆ 'ਚ ਈਵੈਂਟ ਤੋਂ ਬਾਅਦ ਉਹ ਅਨਲੌਕ ਕਰ ਦਿੱਤਾ ਯੂਕੇ 'ਚ ਬੈਠੇ ਨੇ ਠੀਕ ਹੈ ਵੀ ਉਹ ਚੀਜ਼ਾਂ ਉਹ ਇੰਨੀ ਦੂਰੋਂ ਹੋ ਸਕਦੀਆਂ ਅਤੇ ਆ ਗੱਡੀ ਨੂੰ ਕੰਟਰੋਲ ਇੱਕ ਨਿਊਜ਼ ਸੀ ਕਿ ਆਪਣੇ ਟੈਸਲਾ ਵੀ ਹੈਕ ਕੀਤੀ ਸੀ ਮੁੰਡੇ ਨੇ ਹਾਂ ਟੈਸਲਾ ਹੈਕ ਕਰ ਲਈ ਸੀ ਮੁੰਡੇ ਨੇ ਉਹਦਾ ਐਲਨ ਮਸਕ ਦਾ ਜਹਾਜ਼ ਉਹ ਦੱਸ ਦਿੰਦਾ ਕਿ ਇਹ ਕਿਸੇ ਟੋਰਾਂਟੋ ਦੀ ਆ ਬ੍ਰੈਂਪਟਨ ਦੀ ਗੱਲ ਸੀ ਦੂਸਰੀ ਗੱਡੀ ਨੂੰ ਟੈਸਲਾ ਦੀ ਕੀ ਲਾ ਕੇ ਲੈ ਗਿਆ ਹਾਂ ਬਾਬੇ ਮੈਂ ਵੀਡੀਓ ਪਾਈ ਸੀ ਜੋ ਐਲਨ ਮਸਕ ਮੇਰੇ ਚੈਨਲ ਤੇ ਪਈ ਆ ਦਾ ਪਰਮਿੰਦਰ ਓਕੇ ਉੱਥੇ ਮੈਂ ਵੀਡੀਓ ਪਾਈ ਆ ਉਹ ਚਾਈਨਾ ਦੇ ਵਿੱਚ ਟੈਸਲਾ ਗੱਡੀ ਆ ਬਾਈ ਉਹ ਇਦਾਂ ਲਿਆ ਕੇ ਇਦਾਂ ਪਾਰਕ ਲਾਉਣ ਲੱਗਦਾ ਤੇ ਗੱਡੀ ਭੱਜ ਲੈਂਦੀ ਆ ਰਾਹ ਚ 6-7 ਬੰਦਿਆਂ ਚ ਵੱਜਦੀ ਆ ਉਹ ਤੇ ਐਂਡ ਤੇ ਜਾ ਕੇ ਬਾਈ ਉਹ ਘਰ ਚ ਵੱਜਦੀ ਜਾ ਕੇ ਖਿਲਰ ਜਾਂਦੀ ਆ ਬਾਅਦ ਚ ਜਦੋਂ ਉਦੋਂ ਉਹ ਹੁੰਦੀ ਆ ਨਾ ਉਹਦੀ ਇਨਕੁਆਇਰੀ ਹੁੰਦੀ ਆ ਉਹ ਕਹਿੰਦੇ ਕਿਸੇ ਨੇ ਹੈਕ ਕੀਤਾ ਕਰ ਲਿਆ ਜਿੱਦਾਂ ਤੂੰ ਗੱਲ ਦੱਸ ਕੇ ਹੁਣ ਇਹਦੀ ਮੈਂ ਗੱਲ ਦੱਸਦਾ ਤੁਹਾਨੂੰ ਇੱਕ AI ਸਾਡੇ ਲਈ ਹੁਣ ਆਇਆ ਸਰਕਾਰ ਦੇ ਕੋਲ ਉਹ ਕੋਈ 50 ਸਾਲ ਪਹਿਲਾਂ ਦਾ ਹੈਗਾ ਠੀਕ ਹੈ ਹੁਣ ਮੰਨ ਲਓ ਇਹ ਦੋਵੇਂ ਸਰਦਾਰ ਨੇ ਇਹਨਾਂ ਉੱਤੇ ਐਗਜ਼ਾਮਪਲ ਨਹੀਂ ਢੋਕਦੀ ਤੇ ਸਾਡੇ ਤੇ ਲਾ ਮੈਂ ਤੇ ਲਾ ਚੱਲ ਹੁਣ ਮੰਨ ਲਓ ਇਬਰਾਹਿਮਪੁਰੀ ਆ ਪੂਰੇ ਆਪਣੇ ਕੱਪੜੇ ਲਾ ਕੇ ਇਮੈਜਿਨ ਨਾ ਕਰਿਓ ਬਹੁਤ ਗੰਦਾ ਠੀਕ ਹੈ ਸਰ ਇਬਰਾਹਿਮਪੁਰੀ ਆ ਮੰਨ ਲਓ ਪੂਰੇ ਆਪਣੇ ਕੱਪੜੇ ਲਾ ਕੇ ਇਹਦੇ ਵਿੱਚ ਫੋਟੋ ਖਿੱਚੇ ਠੀਕ ਹੈ ਉਹਨੂੰ ਅਪਲੋਡ ਕਰਦੇ ਇੰਸਟਾਗ੍ਰਾਮ ਉੱਤੇ ਵਿਦਇਨ 5 ਮਿੰਟਸ ਮੈਕਸੀਮਮ 5 ਮਿੰਟ ਵੀ ਨਹੀਂ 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 ਮੈਕਸੀਮਮ ਮੈਂ ਕਹਿਣ ਡਿਆ ਠੀਕ ਹੈ ਕਿ ਤੇਰਾ ਪਤਾ ਨਾ ਲੱਗੇ ਸਰੀਰਕ ਢਾਂਚਾ ਵਿਦਇਨ 5 ਮਿੰਟਸ ਉਹਨੇ ਕਹਿ ਦੇਣਾ ਆ ਕਿ ਗਾਈਡਲਾਈਨ ਵਾਇਲੇਸ਼ਨ ਅਗਲੇ ਬੰਨੇ ਉਹਨੇ ਲਿਖ ਦੇਣਾ ਨਿਊਡਿਟੀ ਠੀਕ ਹੈ ਜਾਂ ਸਮਥਿੰਗ ਉਤਲੇ ਬੰਨੇ ਉਹਨੇ ਆ ਜਾਣਾ ਮਤਲਬ ਕਿ ਇਸ ਕੈਮਰੇ ਨੂੰ ਇਸ AI ਨੂੰ ਪਤਾ ਆ ਕਿ ਇਹ ਬੰਦਾ ਨੰਗਾ ਆ ਹੁਣ ਅਸੀਂ ਬੜੀਆਂ ਮਾਡਲਸ ਵਹਿੰਦੇ ਮੈਂ ਵਹਿੰਦਾ ਠੀਕ ਹੈ ਜਿਨ੍ਹਾਂ ਨੇ ਇਹੋ ਚੀਜ਼ ਤੋਂ ਬਚਣ ਵਾਸਤੇ ਠੀਕ ਹੈ ਉਹ ਆਪਣੇ ਉਤਲੇ ਬੰਨੇ ਇੱਕ ਲਾਈਨ ਖਿੱਚ ਦਿੰਦੀਆਂ ਹੈਨਾ ਪ੍ਰਾਈਵੇਟ ਪਾਰਟਸ ਉੱਤੇ ਇੱਕ ਲਾਈਨ ਪਾ ਦਿੰਦੀਆਂ ਜੱਜ ਨਹੀਂ ਕਰ ਪਾਉਂਦਾ ਬਟ ਸਟਿਲ ਇਹ ਜੱਜ ਕਰ ਸਕਦਾ ਆ ਹੁਣ ਬੜੇ ਆਪਣੇ ਬੰਦੇ ਨੇ ਜਿਹੜੇ ਨਜਾਇਜ਼ ਜਿਨ੍ਹਾਂ ਕੋਲ ਅਸਲਾ ਉਹ ਫੋਟੋ ਖਿੱਚ ਕੇ ਫੋਨ 'ਚ ਹੀ ਰੱਖਦੇ ਆ ਠੀਕ ਹੈ ਹੁਣ ਮੰਨ ਲਓ ਤੁਹਾਡਾ FBI ਦੇ ਨਾਲ ਜਾਂ ਕਿਸੇ ਦੇ ਨਾਲ ਟਾਂਕਾ ਭਿੜ ਗਿਆ ਸਿਆਪਾ ਪੈ ਗਿਆ
ठीक है तुम साढ़े नाल इतने कोई फोटो खिंची उन्हें तुम्हें लड़ा कि भला साढ़े नाल उन्हें सीधा थोड़ी सामने आना उन्हें इतों डाटा चक लेना उन्हें वायरल कर देना तुम ये कभी भी नहीं सोचना कि मेरा डाटा कलाउड उत्ते पिया है कलाउड कितने सरकार के कोल ठीक है नंबर कितने सारा कुछ सरकार के कोल सारा डाटा सरकार को पिया वा तुहाड़िया जिन्निया प्राइवेट वीडियो से आ जो रिकॉर्डिंग से आ जो सब कुछ सरकार के कोल पिया है ठीक है तुसी ऑलवेज कनेक्टेड टू इंटरनेट जीरो प्राइवेसी है हां जमा ही मैं एक दिन ना मैं नवा नवा आया कनाडा मैनू बड़ा प्राउड फील होया उदो कनाडा दा ना मैनू बड़ा फील होया प्राउड मैं ना भज्जा जान दिया बस मेरी मिस होण लगी कॉलेज जाना है तो पांच वाली ना साइड वाला सोचन लग पया जाए कॉल लग गया मूसे वाले दे गाने सुन दिया आंदी ए 911 व्हाट्स योर इमरजेंसी तो मैं कह यार आ गाने च पहला तो इतो शुरू नहीं हुंदा है मैं टीका मैं म्यूजिक क्यों नहीं आ रहा आंटी हे दिस इज 911 है ना व्हाट्स योर इमरजेंसी मैं तेरी भैन कुछ तो गड़बड़ है यार है ना मैं अगले मैंने हैलो किया वो भी हैलो आंटी तू खतरे च मैं कहा नहीं मैं भजन दिया आंटी तेन सह इना क्यों चढ़िया मैं भज के बस फड़न दिया आंटी जो कोई तेरे लागे आ तो तू कह है ना तो मैं क्या तू क्यों कह मैं आंटी किन्ने बंदे आ मैं तू कहता है ठीक है वो बीबी ने हुण गल इत्थे आउंदी आ कि वो बीबी ने मेरी लोकेशन ऑन कर मेरे उतले बंदे आउंदे पिया वो जिहड़ा ब्लू जिहा आउण लग पैंदा तुहाडी जो लोकेशन ऑन हुंदी आंदी किहड़ी बस च बहन लगा है ठीक है कित्थे चलने आ मैं जो क्लास च गया दो पुलिस वाले उत्थे कन्फर्म करना है कि बंदा पहुंच गया कि नहीं फिर मेरी लोकेशन ऑफ हुई ठीक है दसो कादी प्राइवेसी तुहानू तुहाडे फोन ने फड़ा देना चित्रगुप्त बैठा लेखा जोखा दग रहा जो रब है ना रब तो डोला रख लिंदा रब तो उले पर कजदा आ पर जेडे पर कोले पए है ना बई इन्होंने बख्श नहीं बोलो बई वो गल देख ना बी एडवर्ड स्नो ਪ੍ਰਾਈਵੇਸੀ ਵਾਲੀ ਗੱਲ ਐਡਵਰਡ ਸਨੋਡਨ ਜਿਹੜਾ ਸੀ ਫਿਲਮ ਪਈ ਸੀ ਸਨੋਡਨ ਨੇ ਨੈਟਫਲਿਕਸ ਤੇ ਜਦੋਂ ਇਹ ਕੋਵਿਡ ਵਾਲਾ ਸਾਰਾ ਸ਼ੁਰੂ ਹੋਇਆ ਚੱਕਤੀ ਇਹਨਾਂ ਨੇ ਅੱਛਾ ਹੁਣ ਲੱਭਦੀ ਨਹੀਂ ਦੇਖ ਲੋ ਯਾਰ ਯਾਰ ਸਾਰਾ ਕੁਝ ਹੀ ਪਿਆ ਉਹਨਾਂ ਕੋ ਬਾਈ ਉਹ ਵੀ ਦੇਖ ਬਾਈ ਪਤਾ ਕੀ ਆ ਉਹਨਾਂ ਨੇ ਇਹ ਕਹਿਣਾ ਆ ਕਮੈਂਟ ਆਉਣਗੇ ਬਾਈ ਹਾਲ ਦੱਸੋ ਹਾਲ ਤੁਹਾਨੂੰ ਸਾਡੇ ਕੋਈ ਨਹੀਂ ਹਾਲ ਕੀ ਆ ਪਲ ਕੀ ਇਹ ਯਾਰ ਇਹਨਾਂ ਨੇ ਨਾ ਸਾਨੂੰ ਬਣਾਤਾ ਇਹਦੇ ਹਾਂ ਉਹ ਮੈਂ ਕਹਿ ਲੱਗਾ ਕਿ ਸਾਨੂੰ ਇਹਦੇ ਆਦੀ ਕਰਤਾ ਤੁਸੀਂ ਭਾਵੇਂ ਫੋਨ ਤੇ ਕੁਝ ਨਾ ਆਵੇ ਤੈਨੂੰ ਤੂੰ 5 ਮਿੰਟ ਬਾਅਦ ਕਹਿਣਾ ਕੋਈ ਦੇਖੋ ਕੁਝ ਆ ਗਿਆ ਕੁਝ ਹਾਂ ਇਹ ਪ੍ਰੋਬਲਮ ਹੋ ਗਈ ਆਪਣੇ ਨਹੀਂ ਸੋਲੂਸ਼ਨ ਤੇ ਇਦਾਂ ਵਾ ਦੇਖੋ ਵੀ ਤੁਸੀਂ ਇਹਦੀ ਯੂਜ਼ ਘੱਟ ਕਰਨੀ ਸ਼ੁਰੂ ਕਰੋ ਇੰਡੀਪੈਂਡੈਂਟ ਹੋਣਾ ਸ਼ੁਰੂ ਕਰੋ ਹੁਣ ਤੁਸੀਂ ਹਫ਼ਤੇ 'ਚ ਇੱਕ ਦਿਨ ਲਾ ਲਓ ਜਿੱਦਾਂ ਤੂੰ ਇੱਕ ਵਾਰੀ ਗੱਲ ਕੀਤੀ ਸੀ ਵੀ ਤੁਸੀਂ ਪਰੇ ਰੱਖ ਦਿਓ ਬਾਹਰ ਘੁੰਮਣ ਚਲ ਜਾਓ ਔਖਾ ਤਾਂ ਹੋਏਗਾ ਯਾਰ ਬਹੁਤ ਔਖਾ ਹੁੰਦਾ ਬਾਈ ਮੈਂ ਕਰਕੇ ਦੇਖਿਆ ਇਹ ਗੱਲ ਇਹ ਆ ਕਿ ਅਸੀਂ ਆਪਣੀ ਅੱਖਾਂ ਦਾ ਨਜ਼ਾਰਾ ਨਹੀਂ ਵੇਖਣਾ ਅਸੀਂ ਦੂਜਿਆਂ ਨੂੰ ਵਿਖਾਉਣ ਦੀ ਦੇਖਣਾ ਉਹੀ ਉਹੀ ਉਹ ਚੀਜ਼ ਹੈ ਠੀਕ ਹੈ ਕਿੰਨੇ ਬੰਦੇ ਨੇ ਜਿਹੜੇ ਦਵਾ ਦਵ ਫੋਨ ਕੱਢ ਲੈਂਦੇ ਆਪਣੀ ਜਿਹੜੀ ਪਿਛਲੀ ਜਨਰੇਸ਼ਨ ਸੀ ਉਹਨਾਂ ਸਭ ਕੁਝ ਅੱਖੀ ਦੇਖਿਆ ਉਹਨਾਂ ਨੂੰ ਅਜੇ ਤੱਕ ਮੈਮੋਰਾਈਜ਼ਡ ਆ ਸਾਨੂੰ ਯਾਦ ਕੁਛ ਨਹੀਂ ਹੁੰਦਾ ਕੱਢ ਕੱਢ ਦਿਖਾਉਂਦੇ ਆਹ ਦੇਖ ਦੇਖ ਹੁਣ ਬ੍ਰਹਮਪੁਰੀ ਕੋ ਨੰਬਰ ਪੁੱਛਾ ਨਾ ਤੂੰ ਆਪਣਾ ਪੁੱਛ ਲਾ ਮੇਰਾ ਪੁੱਛ ਲਾ ਸਾਨੂੰ ਰਟੇ ਹੁੰਦੇ ਠੀਕ ਹੈ ਹੁਣ ਸਾਨੂੰ ਕਿਸੇ ਨੂੰ ਮੈਨੂੰ ਸਾਡਾ ਨਾ ਲੈਂਡਲਾਈਨ ਯਾਦ ਆਉਣ ਤੱਕ ਮੈਨੂੰ ਵੀ ਯਾਦ ਆ 280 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 ਜਿਨ੍ਹਾਂ ਨੂੰ ਤਾਂ ਇਹ ਚੀਜ਼ ਸਮਝ ਲੱਗਣੀ ਸ਼ੁਰੂ ਹੋ ਗਈ ਸੀ ਨਾ ਉਹਨਾਂ 'ਚ ਇੱਕ ਚੀਜ਼ ਬੜੀ ਫੇਮਸ ਹੋਈ ਹੋਮਸਟੈਡ ਹਾਂ ਹੋਮਸਟੈਡ ਦਾ ਪਤਾ ਤੁਹਾਨੂੰ ਕੀ ਹੁੰਦਾ ਹੋਮਸਟੈਡ ਹੁੰਦਾ ਲੋਕ ਸ਼ਹਿਰਾਂ 'ਚੋਂ ਨਿਕਲ ਕੇ ਨਾ ਆਪਣੀਆਂ ਜੋਬਾਂ ਛੱਡ ਕੇ ਸਭ ਕੁਛ ਛੱਡ ਕੇ ਉਹ ਬਾਹਰ ਕਿਤੇ ਰਹਿਣਾ ਸ਼ੁਰੂ ਕਰ ਦਿੱਤਾ ਹੈ ਨਾ ਉਹ ਬੜੀ ਤਗੜੀ ਚੀਜ਼ ਹੋਈ ਸੀ ਅਤੇ ਉਹਦਾ ਸਰਕਾਰ ਨੇ ਹੱਲ ਕੀ ਕੱਢਿਆ ਫੋਰੈਸਟ ਫਾਇਰ ਹਾਂ ਇਹ ਵੀ ਬਹੁਤ ਰੌਲਾ ਆਇਆ ਹਾਂ ਫੋਰੈਸਟ ਫਾਇਰ ਦਾ ਠੀਕ ਹੈ ਉਹਦਾ ਮੈਂ ਤੁਹਾਨੂੰ ਡਾਟਾ ਹੀ ਦੱਸ ਦਿੰਦਾ ਵੀ
ਅਲਬਰਟਾ ਦੇ ਵਿੱਚ ਨਾ ਆਹ ਸਾਲ 330 ਜੁਲਾਈ ਤੱਕ ਹੈ ਨਾ ਲੱਗੀਆਂ ਸੀ ਕੋਈ 698 ਅੱਗਾਂ ਲੱਗੀਆਂ ਮੈਂ 300 ਕੁਛ ਕੀਤਾ ਠੀਕ ਹੈ 698 ਅੱਗਾਂ ਲੱਗੀਆਂ ਸੀ ਉਹਦੇ ਵਿੱਚੋਂ 350 ਜਿਹੜੀਆਂ ਸੀ ਉਹ ਆਪਣੀਆਂ ਲਾਈਆਂ ਹੋਈਆਂ ਅੱਗਾਂ ਸੀ ਲੋਕਾਂ ਦੀਆਂ ਠੀਕ ਹੈ ਤੇ 150 ਤੇ ਇਨਵੈਸਟੀਗੇਸ਼ਨ ਚੱਲਣ ਡੀ ਸੀ ਤੇ ਬਾਕੀ ਜਿਹੜੀਆਂ ਸੀ ਉਹ ਲਾਈਟਨਿੰਗ ਕਰਕੇ ਉਹ ਹਰ ਸਾਲ ਹੁੰਦਾ ਉਹ ਨੈਚੁਰਲ ਪ੍ਰੋਸੈਸ ਹੈ ਹਨਾ ਪਰ ਆਪੀ ਦੇਖੋ ਵੀ ਇਹ 350 ਕਿੱਥੋਂ ਸ਼ੁਰੂ ਹੋਈਆਂ ਪਹਿਲਾਂ ਇੱਥੇ ਸ਼ੁਰੂ ਹੋਈ ਅਲਬਰਟਾ ਚ ਫਿਰ ਸਸਕੈਚੁਅਨ ਗਈ ਫਿਰ ਕਿਊਬੇਕ ਲੱਗੀ ਹੋਈ ਆ ਹੁਣ ਕਿਹੜੇ ਮੁਲਕ ਚ ਲੱਗੀ ਹੋਈ ਅੱਗ ਗ੍ਰੀਸ ਦੇ ਵਿੱਚ ਲੱਗੀ ਉੱਥੇ ਵੀ 10,000 ਲੋਕ ਬਾਹਰ ਕੱਢ ਦਿੱਤਾ ਹੋਇਆ ਘਰੋਂ ਬੇਘਰ ਹੋ ਗਿਆ ਹੁਣ ਦੇਖੋ ਥੋੜੀ ਜਿਹੀ ਗਰਾਊਂਡਿੰਗ ਕਰ ਲਈਏ ਬਈ ਗੱਲ ਕਰਦੇ ਪਏ ਸੀ ਨਿਊ ਵਰਲਡ ਆਰਡਰ ਦੇ ਉੱਤੇ ਵੀ ਕੀ ਆ ਇਹ ਕਿਉਂ ਆ ਮੇਨ ਤਾਂ ਅਸੀਂ ਇੱਥੇ ਤੁਹਾਨੂੰ ਦੇ ਰਹੇ ਹਾਂ ਬਈ ਜਾਣਕਾਰੀ ਜਿਹਨਾਂ ਦੇ ਦਿਮਾਗ 'ਚ ਡਾਊਟ ਪਏ ਆ ਦਿਲ 'ਚ ਪਿਆ ਉਹਨਾਂ ਨੂੰ ਵੈਲੀਡੇਸ਼ਨ ਮਿਲੂਗੀ ਹਾਂ ਯਾਰ ਅਸੀਂ ਵੀ ਇੱਦਾਂ ਸੋਚਦੇ ਹਾਂ ਕਿਉਂਕਿ ਜਦੋਂ ਇਹ ਕੰਟੈਂਟ ਚੁਗਣਾ ਸ਼ੁਰੂ ਹੋਇਆ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਸੀ ਬਾਹਰੋਂ ਅਗਲੇ ਨੂੰ ਇੱਥੋਂ ਲੱਗਾ ਹਾਂ ਯਾਰ ਬਈ ਮੈਨੂੰ ਵੀ ਇੱਦਾਂ ਲੱਗਦਾ ਸੀ ਸਮਝਦੇ ਹੋ ਉਹ ਇੱਕ ਦੂਜੇ ਨੇ ਗਾਹ ਉਹ ਤਾਰਾਂ ਜੁੜਦੀਆਂ ਗਈਆਂ ਠੀਕ ਹੈ ਜੀ ਇਸ ਟਾਈਮ ਦੇ ਉੱਤੇ ਹੈਗੀ ਇਨਫੋਰਮੇਸ਼ਨ ਦੀ ਜੰਗ ਆ ਸਾਰੀ ਇਹ ਕਿਉਂਕਿ ਤੁਹਾਨੂੰ ਸੋ ਕਾਲ ਇਨਫੋਰਮੇਸ਼ਨ ਮੀਡੀਆ 'ਚ ਦਿਖਾਈ ਜਾ ਰਹੀ ਜਿਹੜੀ ਇਨਫੋਰਮੇਸ਼ਨ ਨਹੀਂ ਹੈ ਠੀਕ ਹੈ ਜੀ ਜਿਹੜੀ ਇਨਫੋਰਮੇਸ਼ਨ ਅਸੀਂ ਦੱਸਦੇ ਪਏ ਹਾਂ ਤੁਸੀਂ ਉਹਨੂੰ ਵੈਲੀਡੇਟ ਕਰ ਸਕਦੇ ਹੋ ਤੁਸੀਂ ਉਹਦੇ ਪ੍ਰੂਫ ਦੇ ਸਕਦੇ ਹੋ ਸਾਰਾ ਕੁਝ ਪਿਆ ਹੈ ਉਸ ਚੀਜ਼ ਦਾ ਠੀਕ ਹੈ ਕਿਉਂਕਿ ਹਰੇਕ ਚੀਜ਼ ਦਾ ਦੂਜਾ ਪਾਸਾ ਹੁੰਦਾ ਹੈ ਹੁਣ ਜਿਹੜਾ ਨਿਊ ਵਰਲਡ ਆਰਡਰ ਦੇ ਵਿੱਚ ਇਸ ਟਾਈਮ ਦੇ ਉੱਤੇ ਫਾਸਟ ਪੇਸ 'ਤੇ ਚੱਲ ਰਿਹਾ ਆ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਮੈਂ ਸਪੈਸ਼ਲੀ ਕੈਨੇਡਾ ਦੀ ਗੱਲ ਕਰਾਂ ਕਿ ਪੂਰੀ ਸਪੀਡ ਨਾਲ ਚੱਲਦਾ ਪਿਆ ਪ੍ਰੋਸੈਸ ਜਿਹੜਾ ਮੈਂ ਗੱਲ ਕੀਤੀ ਪਾਸਟ ਪੈਨਡੈਮਿਕ ਜੋ ਕੈਨੇਡਾ ਦੇ ਹਾਲਾਤ ਨੇ ਦਿਨੋਂ ਦਿਨ ਵੱਧ ਤੋਂ ਬਦਤਰ ਹੁੰਦੇ ਜਾ ਰਹੇ ਨੇ ਅਤੇ ਤੁਸੀਂ ਆਲਰੇਡੀ ਖਬਰਾਂ 'ਚੋਂ ਚੀਜ਼ਾਂ ਸੁਣਨ ਲੱਗ ਗਏ ਹੋ ਠੀਕ ਹੈ ਜੀ ਇਹਦੇ ਵਿੱਚ ਆ ਜਾਂਦਾ ਤੁਹਾਡਾ ਸਾਰਾ ਜਿਹੜਾ ਆਪਾਂ ਕਹਿੰਦੇ ਬਹੁਤ ਵਧੀਆ ਕੈਨੇਡਾ ਫਾਈਨੈਂਸ਼ੀਅਲੀ ਕ੍ਰਾਈਸਿਸ ਆਇਆ ਹੋਇਆ ਕੈਨੇਡਾ 'ਚ ਹਾਊਸਿੰਗ ਕ੍ਰਾਈਸਿਸ ਕੈਨੇਡਾ 'ਚ ਆਇਆ ਹੋਇਆ ਆ ਹੈਲਥ ਕੇਅਰ ਕ੍ਰਾਈਸਿਸ ਕੈਨੇਡਾ 'ਚ ਆਇਆ ਹੋਇਆ ਆ ਜੋਬ ਸਕੂਲਾਂ ਦਾ ਬੇੜਾ ਗਰਕ ਕੈਨੇਡਾ 'ਚ ਹੋਇਆ ਪਿਆ ਆ ਜੋਬਾਂ ਕੈਨੇਡਾ 'ਚ ਨਹੀਂ ਹੈਗੀਆਂ ਅਤੇ ਜਿਹੜਾ ਡਰੱਗ ਦਾ ਕ੍ਰਾਈਸਿਸ ਕੈਨੇਡਾ 'ਚ ਆਇਆ ਹੋਇਆ ਆ ਠੀਕ ਆ ਜੀ ਅਤੇ ਆਪਣਾ ਕੀ ਕਹਿੰਦੇ ਹੁੰਦੇ ਆ ਕ੍ਰਿਮੀਨਲ ਜਿਹੜੇ ਹੁੰਦੇ ਆਪਣੇ ਜਸਟਿਸ ਸਿਸਟਮ ਦੇ ਵਿੱਚ ਲੂਪ ਹੋਲ ਦਿਨੋਂ ਦਿਨ ਬੈਲ ਇੱਦਾਂ ਦੇ ਲੈ ਕੇ ਆ ਰਹੇ ਨੇ ਕ੍ਰਿਮੀਨਲ ਬੰਦੇ ਆ ਜਿਹੜੇ ਉਹਨਾਂ ਨੂੰ ਆਜ਼ਾਦੀ ਦਿੱਤੀ ਜਾ ਰਹੀ ਆ ਜਿਹੜੇ ਆਮ ਸਿਟੀਜ਼ਨ ਨੇ ਉਹਨਾਂ ਦੇ ਸ਼ਿਕੰਜਾ ਕੱਸਿਆ ਜਾ ਰਿਹਾ ਸਮਝਦੇ ਹੋ ਜਿਹੜੇ ਫਰੀਡਮ ਦੀ ਗੱਲ ਕਰਦੇ ਆ ਆਜ਼ਾਦੀ ਦੀ ਗੱਲ ਕਰਦੇ ਆ ਇਹ ਤੋਂ ਉਲਟ ਚੱਲਣ ਦੀ ਗੱਲ ਕਰਦੇ ਆ ਉਹਨਾਂ ਦੇ ਬੈਂਕ ਖਾਤੇ ਜ਼ਬਤ ਕਰ ਲਏ ਜਾਂਦੇ ਆ ਉਹਨਾਂ ਦੇ ਉੱਤੇ ਮੈਂਟਲੀ ਉਹਨਾਂ ਨੂੰ ਟੋਰਚਰ ਕੀਤਾ ਜਾ ਰਿਹਾ ਉਹਨਾਂ ਬੰਦਿਆਂ ਨੂੰ ਪਰ ਜਿਹੜੇ ਅਸਲੀ ਜੈਨੂਇਨ ਕ੍ਰਿਮੀਨਲ ਨੇ ਉਹਨਾਂ ਦੇ ਉੱਤੇ ਕੋਈ ਉਹ ਨਹੀਂ ਹੈ ਸੋ ਕੈਨੇਡਾ ਦੇ ਵਿੱਚ ਹੁਣ ਤਾਂ ਚਲੋ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਹਾਂਜੀ ਆਹ ਹੋਣਾ ਹੁਣ ਤਾਂ ਹੋ ਹੀ ਜਾਂਦਾ ਤੁਹਾਡੇ ਸਾਹਮਣੇ ਆ ਜੇ ਹਾਲੇ ਵੀ ਤੁਸੀਂ ਕਬੂਤਰਾਂ ਨੂੰ ਅੱਖਾਂ ਬੰਦ ਕਰਕੇ ਬੈਠਣਾ ਤੁਹਾਡੀ ਮਰਜ਼ੀ ਆ ਬਿੱਲੀ ਨੇ ਆਈ ਗਰਦਨ ਤੋਂ ਫੜ ਲੈਣਾ ਬਿੱਲੀ ਨੇ ਆ ਕੇ ਤੇ ਦੂਜਾ ਹੁੰਦਾ ਛੁੱਤਰ ਮਰਗ ਉਹ ਕਹਿੰਦੇ ਆ ਉਹ ਸੈਂਡ ਚੋਂ ਵਿੱਚ ਦੇ ਲੈਂਦਾ ਮੂੰਹ ਦੇ ਲੈਂਦਾ ਵੀ ਕੁਝ ਨਹੀਂ ਹੈਗਾ ਠੀਕ ਆ ਸੋ ਦੇਖੋ ਆਸੇ ਪਾਸੇ ਐਟਲੀਸਟ ਨਹੀਂ ਵੀ ਕੁਛ ਕਰ ਸਕਦੇ ਬੋਲਣਾ ਤਾਂ ਸ਼ੁਰੂ ਕਰੋ ਯਾਰ ਉਹੀ ਦੇਖੋ ਹੁਣ ਬਾਈ ਨੂੰ ਵਧਾਈ ਦਿੰਦੇ ਆ ਸਾਰੇ ਅਸੀਂ ਬੈਠੇ ਹਾਂ ਬੋਲਣ ਦਾ ਬੋਲਦਾ ਹੈ ਬੋਲਦੇ ਤਾਂ ਪਏ ਹਾਂ ਕੱਲ ਉਹ ਕਹਿੰਦੇ ਨਹੀਂ ਹੁੰਦੇ ਇੱਕ ਐਗਜ਼ਾਮਪਲ ਆਉਂਦੀ ਹੁੰਦੀ ਆ ਵੀ ਜੰਗਲ ਨੂੰ ਅੱਗ ਲੱਗੀ ਹੋਈ ਆ ਤੇ ਇੱਕ ਚਿੜੀ ਚੁੰਝ 'ਚ ਪਾਣੀ ਭਰਦੀ ਆ ਭਜਾਉਣ ਤੁਰ ਪੈਂਦੀ ਆ ਠੀਕ ਆ ਜੀ ਸਾਰੇ ਜਾਨਵਰ ਖੜੇ ਹੱਸਦੇ ਵੀ ਤੂੰ ਕਿੱਥੋਂ ਭਜਾ ਲੇਗੀ ਹੁਣ ਸਾਰੇ ਮੈਨੂੰ ਆਪਾਂ ਨੂੰ ਕਮੈਂਟ ਆਉਂਦੇ ਹੁੰਦੇ ਬਾਈ ਉਹ ਤਾਂ ਐਡੇ ਐਡੇ ਬੰਦੇ ਆ ਤੁਸੀਂ ਉਹਨਾਂ ਨਾਲ ਕਿੱਦਾਂ ਲੜ ਲਓਗੇ ਬਾਈ ਐਟਲੀਸਟ ਜਦੋਂ ਕੱਲ ਨੂੰ ਨਾ ਵੱਜੂਗਾ ਚਾਹੇ ਰੱਬ ਦੇ ਘਰੇ ਜਾਵਾਂਗੇ ਤੇ ਉੱਥੇ ਜਾ ਕੇ ਨਾ ਤਾਂ ਵੱਜੂਗਾ ਵੀ ਹਾਂ ਇਹ ਲੱਗੇ ਹੋਏ ਸੀ ਕੁਝ ਤਾਂ ਕਰਨ ਲੱਗੇ ਹੋਏ ਸੀ ਅੰਮ੍ਰਿਤਪਾਲ ਦੀ ਵਧੀਆ ਗੱਲ ਹੈ ਇਹਦੇ ਉੱਤੇ ਅੰਮ੍ਰਿਤਪਾਲ ਕਹਿੰਦਾ ਕਿ ਆਂਦਾ ਤੁਹਾਡੀ ਤੇ ਉਹ ਗੱਲ ਆ ਕਿ ਤੁਸੀਂ ਕਹਿਣ ਦੇ ਚ ਪਹਿਲੇ 10 ਬੰਦੇ ਆ ਪਿੰਜਰੇ ਨੂੰ ਹਿਲਾਉਣ ਡੇ ਉਹਨਾਂ ਕੋਲ ਟੁੱਟਾ ਤੂੰ ਕੱਲਾ ਹਿਲਾ ਲੇਗਾ ਆਂਦਾ ਮੈਂ ਕੋਸ਼ਿਸ਼ ਤਾਂ ਕਰਨ ਡਿਆ ਆਂਦਾ ਫਿਰ ਉਹ ਸੁਣ ਕੇ ਆਂਦਾ ਮੈਂ ਆਂਦਾ ਕੀ ਪਤਾ ਆਖਰੀ ਝਟਕਾ ਰਹਿ ਗਿਆ ਹੋਵੇ ਮੈਂ ਉਹ ਤੇ ਮਾਰ ਕੇ ਵੇਖ ਲਾ ਹੁਣ ਮੈਂ ਤੇ ਗੱਲ ਕਰਦਾ ਬੱਚਿਆਂ ਦੀ ਗਰੂਮਿੰਗ ਦੀ ਠੀਕ ਹੈ ਮੰਨ ਲਓ ਕੱਲ੍ਹ ਨੂੰ ਮੇਰੇ ਗਾੜੀ ਆਹ ਖਲੋਜੇ ਡਾਕਟਰ ਖਲੋਜੇ ਮੈਂ ਲੜ ਪੂੰਗਾ ਠੀਕ ਹੈ ਮੇਰੇ ਗਾੜੀ ਆਹ ਖਲੋਜੇ ਪਰ ਬੰਦਾ ਭਾ ਖਲੋਜੇ ਮੈਂ ਲੜ ਪੂੰਗਾ ਮੇਰੇ ਗਾੜੀ ਮੇਰਾ ਬੱਚਾ ਹੀ ਖਲੋਜੇ ਨਾ ਮੈਂ ਬੇਬਸ ਹਾਂ ਠੀਕ ਹੈ ਕਿਉਂਕਿ ਅਸੀਂ ਆਪਣੇ ਬੱਚਿਆਂ ਦੇ ਉੱਤੋਂ ਦੀ ਜਾਨ ਵਾਰ ਸਕਦੇ ਹਾਂ ਸਾਡੇ ਬੱਚੇ ਉਹਨਾਂ ਨੂੰ ਜੇ ਅਸੀਂ ਕੁਛ ਮਾੜਾ ਜਿਹਾ ਕਰਨ ਨੂੰ ਤੋਂ ਰੋਕਿਆ ਤਾਂ 911 ਨੂੰ ਕਾਲ ਕਰਦੇ ਆ ਕਿਹਦੀ ਬਹਿਣੀ ਬੈਠੇ ਹੋ ਸਕੂਲ ਦੀ ਸਕੂਲ ਅਸੀਂ ਬੱਚਿਆਂ ਨੂੰ ਇੰਨਾ ਜ਼ਿਆਦਾ ਵਿਖਾ ਤਾ ਕਿ ਸਕੂਲ 'ਤੇ ਪਾਉਣਾ ਹੀ ਪਾਉਣਾ ਸਕੂਲ 'ਤੇ ਪਾਉਣਾ ਹੀ ਪਾਉਣਾ ਠੀਕ ਹੈ ਸਾਡੇ ਬੱਚੇ ਸਾਡੀ ਨਹੀਂ ਸੁਣਦੇ ਜੇ ਅਸੀਂ ਉਹਨਾਂ ਮਾਸਾ ਟੋਕਦੇ ਆਉਂਦੇ ਮੇਰੇ ਮੰਮੀ ਡੈਡੀ ਮੈਨੂੰ ਸਟ੍ਰੈਸ ਦੇਣ ਡੇ ਆ ਬੱਚਾ ਪਰੇ ਤੁਹਾਡੇ ਤੋਂ ਤੁਹਾਡੇ ਬੱਚਿਆਂ ਦੇ ਅਗਲੇ ਬੰਦੇ ਆਣ ਕੇ ਨੰਗੇ ਬੰਦੇ ਨੱਚਣ ਡੇ ਆ ਸਕੂਲਾਂ ਦੇ ਵਿੱਚ ਜਿਹੜੀ ਬਾਈ ਹੁਣੇ ਗੱਲ ਕਰਕੇ ਹਟਿਆ ਨਾ ਬੱਚਿਆਂ ਦੀ ਲਾਈਵ ਐਗਜ਼ਾਮਪਲ ਆ ਬੀਸੀ ਦਾ ਡੈਡੀ ਆ ਠੀਕ ਆ ਜੀ ਉਹੀ ਮੈਂ ਕਹਿੰਦਾ ਵੀ ਪ੍ਰੂਫ ਹੈਗੇ ਸਾਡੇ ਕੋਲ ਯਕੀਨ ਕਰਨਾ ਕਰੋ ਨਹੀਂ ਕਰਨਾ ਬਾੜ ਮੇ ਜਾਓ ਉਹ ਬੰਦ ਬਾਈ ਕੀ ਹੋਇਆ 11-12 ਸਾਲ ਦੀ ਉਹਦੀ ਬੇਟੀ ਆ ਉਹ ਕੁੜੀ ਕਹਿੰਦੀ ਆਈਡੈਂਟੀਫਾਈ ਐਜ਼ ਏ ਬੋਏ ਬੰਦਾ ਵੀ ਹੈਗਾ ਉਹ ਪਰਿਵਾਰ ਵੀ ਹੈਗਾ ਸਾਰੀ ਇਹ ਸਟੋਰੀ ਹੈਗੀ ਆ
11 ਸਾਲ ਦੀ ਉਹ ਬੱਚੀ ਨੂੰ ਉਹ ਕਹਿੰਦਾ ਪੁੱਤ ਇੱਧਰ ਦੇਖ ਜਦੋਂ ਤੂੰ 18 ਸਾਲ ਦੀ ਹੋ ਗਈ 20 ਸਾਲ ਦੀ ਹੋ ਗਈ ਜੋ ਮਰਜ਼ੀ ਬਣ ਜੀ ਇਸ ਟਾਈਮ ਤੇ ਸਾਡੇ ਕਹਿਣੇ 'ਚ ਚੱਲ ਲਾ ਉਹਨੇ ਸਿਰਫ ਇੰਨੀ ਗੱਲ ਕਹੀ ਆ ਠੀਕ ਆ ਉਹਨੇ ਜਾ ਕੇ ਸਕੂਲੇ ਦੱਸਤਾ ਵੀ ਮੇਰਾ ਬਾਪੂ ਮੈਨੂੰ ਮਿਸਜੈਂਡਰ ਕਰ ਰਿਹਾ ਮਿਸਜੈਂਡਰ ਉਹਨਾਂ ਨੇ ਚੱਕ ਕੇ ਜਿਹੜੇ ਹੁੰਦੇ ਆ ਉਹ ਚਾਈਲਡ ਕੇਅਰ ਉਹ ਕਾਲ ਚਾਈਲਡ ਕੇਅਰ ਉਹਨਾਂ ਨੂੰ ਕਾਲ ਲਾ ਦਿੱਤੀ ਉਹਨਾਂ ਤੇ ਕੇਸ ਪਿਆ ਬਾਪੂ ਚੱਕ ਕੇ ਉਹਦਾ ਅੰਦਰ ਮਾਰਿਆ ਉਹਨਾਂ ਨੇ ਦੱਸੋ ਉਹ ਬਾਪੂ ਦੀ ਉਹ ਜਿਹੜੀ ਡਾਕੂਮੈਂਟਰੀ ਸੀ ਨਾ ਕੈਨੇਡਾ ਇਜ਼ ਡਾਈਂਗ ਉਹ ਬਾਪੂ ਦੀ ਉਹਦੇ ਵਿੱਚ ਫੋਨ 'ਤੇ ਰਿਕਾਰਡਿੰਗ ਪਈ ਆ ਫੋਨ ਦੀ ਲਾਈਵ ਉਹਨੇ ਗੱਲ ਕੀਤੀ ਸੀ ਐਰੋਨ ਨੇ ਜਿਹੜਾ ਜਰਨਲਿਸਟ ਆ ਬਈ ਤੁਸੀਂ ਆਪ ਲਾ ਲਓ ਹਿਸਾਬ ਜਿਹੜਾ ਆਪਣੇ ਬੱਚਿਆਂ ਲਈ ਚੰਗਾ ਕਰਨਾ ਚਾਹੁੰਦਾ ਆ ਉਸ ਸਿਲਸਿਲੇ 'ਚ ਬੰਦਾ ਜੇਲ੍ਹ 'ਚ ਚਲਾ ਗਿਆ ਆਹ ਸਿਸਟਮ ਆ ਰਿਹਾ ਕੈਨੇਡਾ 'ਚ ਉਹ ਕਹਿੰਦੇ ਆ ਨਾ ਵੀ ਬਾਹਰ ਜਦੋਂ ਅੱਗ ਲੱਗਦੀ ਕਹਿੰਦੇ ਬਸੰਤਰ ਦੇਵਤਾ ਆ ਗਿਆ ਜਦੋਂ ਘਰੇ ਅੱਗ ਲੱਗਦੀ ਫਿਰ ਪਤਾ ਲੱਗਦਾ ਹੈ ਨਾ ਇਹ ਗੱਲਾਂ ਨੇ ਇੱਕ ਚੀਜ਼ ਵੇਖੋ ਕਿ ਸਰਕਾਰ ਪੈਸਾ ਕਿਤੋਂ ਦਿੰਦੀ ਹੈ ਜਦੋਂ ਉਹਦਾ ਆਪਣਾ ਫਾਇਦਾ ਹੁੰਦਾ ਠੀਕ ਆ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਬੜੇ ਕੱਟੜ ਸ਼ਬਦਾਂ ਵਿੱਚ ਜਿਹੜੀ ਗੱਲ ਉਹਨਾਂ ਵਾਸਤੇ ਨਹੀਂ ਆ ਕਿ ਜਿਹੜੇ ਗੇ ਲੈਸਬੀਅਨ ਜਾਂ ਜੋ ਵੀ ਨੇ ਜਿਹੜੇ ਰਿਸਪੈਕਟਫੁਲੀ ਜੀਂਦੇ ਨੇ ਜਿਹੜੇ ਬਾਹਰ ਆਣ ਕੇ ਲੱਚਰਤਾ ਨਹੀਂ ਫੈਲਾਉਂਦੇ ਜਿਹੜੇ ਇੱਕ ਮੇਲ ਫੀਮੇਲ ਵਾਂਗੂ ਹੀ ਜੀਂਦੇ ਨੇ ਵਧੀਆ ਸੁਸਾਇਟੀ ਵਿੱਚ ਰਹਿੰਦੇ ਨੇ ਆਪਣੀਆਂ ਛਾਵਾਂ ਬੈੱਡਰੂਮ ਤੱਕ ਰੱਖਦੇ ਨੇ ਬਾਹਰ ਨਹੀਂ ਡਿਸਕਸ ਕਰਦੇ ਚਾਹੇ ਤੁਹਾਡਾ ਪਹਿਰਾਵਾ ਉੱਦਾਂ ਦਾ ਜੋ ਮਰਜ਼ੀ ਪਰ ਤੁਸੀਂ ਹਾਈਲਾਈਟ ਨਹੀਂ ਕਰਦੇ ਉਸ ਚੀਜ਼ ਨੂੰ ਜਾਂ ਇਹ ਨਹੀਂ ਕਹਿੰਦੇ ਕਿ ਅਸੀਂ ਤੁਹਾਡੇ ਬੱਚਿਆਂ ਨੂੰ ਆਉਂਦੇ ਹਾਂ ਸਮਥਿੰਗ ਸਮਥਿੰਗ ਠੀਕ ਹੈ ਇਹ ਤੋਂ ਪਹਿਲਾਂ ਮੈਂ ਗੱਲ ਕੀ ਕੀਤੀ ਮੈਨੂੰ ਚੇਤਾ ਭੁੱਲ ਗਈ ਆਹੀ ਆਪਣਾ ਪੇਰੈਂਟਸ ਵਾਲੀ ਬਈ ਬੱਚਿਆਂ ਦੇ ਬੱਚੇ 911 ਕਰ ਦਿੰਦੇ ਹਾਂ ਕਿ ਗਵਰਨਮੈਂਟ ਪੈਸਾ ਦੇ ਰਹੀ ਹੈ ਗਵਰਨਮੈਂਟ ਪੈਸਾ ਦੇ ਰਹੀ ਹੈ ਗਵਰਨਮੈਂਟ ਪੈਸਾ ਹੁਣ ਉਹਦੇ ਵਿੱਚ ਗੱਲ ਕੀ ਆਉਂਦੀ ਆ ਕਿ ਗਵਰਨਮੈਂਟ ਉੱਥੇ ਪੈਸਾ ਦਿੰਦੀ ਜਿੱਥੇ ਉਹਦਾ ਪ੍ਰੋਫਿਟ ਹੁੰਦਾ ਤੇ ਇੱਕ ਜਿਹਨੂੰ ਕੁੱਕਰ ਆਪਾਂ ਕਹਿ ਦਿੰਦੇ ਆ ਨਾ ਉਹ ਵੀ ਪੂਛ ਲੈਂਦਾ ਫਿਰਦਾ ਸਾਡੇ ਗਾੜੀ ਜਦੋਂ ਆਪਾਂ ਬੋਟੀਆਂ ਪਾਉਂਦੇ ਹਾਂ ਤੁਸੀਂ ਇੱਕ ਲੰਗਰ ਦੀ ਐਗਜ਼ਾਮਪਲ ਲੈ ਲਓ ਤੁਹਾਨੂੰ ਪ੍ਰਸ਼ਾਦਾ ਵਾਹਿਗੁਰੂ ਕਹਿ ਕੇ ਕੋਈ ਐਂ ਰੱਖ ਕੇ ਜਾਂਦਾ ਹੈ ਨਾ ਅਸੀਂ ਐਂ ਕਰਦੇ ਹਾਂ ਸਭ ਤੋਂ ਪਹਿਲਾਂ ਕਿ ਪਰਮਾਤਮਾ ਨੇ ਦਿੱਤਾ ਹੀ ਜਾਂ ਲੋਕਾਂ ਨੇ ਜਿਹੜੀ ਸੇਵਾ ਪਾਈ ਉਹ ਸਾਨੂੰ ਮਿਲਿਆ ਠੀਕ ਹੈ ਹੁਣ ਇੱਥੇ ਕਿੰਨੀ ਤਗੜੀ ਟੈਕਸ ਮਨੀ ਜਾਣ ਡਈ ਆ ਇਹਨਾਂ ਵੱਲ ਨੂੰ ਠੀਕ ਹੈ ਸਾਡੀ ਪਰ ਇਹ ਐਸੇ ਕੁੱਕਰ ਨੇ ਕਿ ਅਹਿਸਾਨਮੰਦ ਵੀ ਨਹੀਂ ਹੁੰਦੇ ਠੀਕ ਆ ਕਿ ਤੁਸੀਂ ਜੇ ਆਪਣੇ ਸਰੀਰਕ ਅੰਗ ਵੀ ਬਦਲਾਉਣੇ ਆ ਤੇ ਉਹਦਾ ਟੈਕਸ ਅਸੀਂ ਦੇਣਾ ਆ ਤਾਂ ਤੁਸੀਂ ਸਾਡੇ ਗਾੜੀ ਵੇਰਦੇ ਜੇ ਠੀਕ ਆ ਤੁਹਾਨੂੰ ਸ਼ੁਕਰ ਗੁਜ਼ਾਰ ਹੋਣਾ ਚਾਹੀਦਾ ਇਸ ਚੀਜ਼ ਦੇ ਠੀਕ ਆ ਤਾਂ ਕਿ ਤੁਹਾਨੂੰ ਸਰਕਾਰ ਤੁਹਾਨੂੰ ਦੇਣ ਡਈ ਆ ਤੁਸੀਂ ਆਪਣਾ ਕਮਾ ਕੇ ਖਾ ਨਹੀਂ ਸਕਦੇ ਠੀਕ ਆ ਬੜੀ ਵਧੀਆ ਇੱਕ ਬੰਦੇ ਨੇ ਐਗਜ਼ਾਮਪਲ ਦਿੱਤੀ ਰੇਡੀਓ ਦੇ ਉੱਤੇ ਕਹਿੰਦਾ ਕਿ 10 ਬੰਦੇ ਤੇ 90 ਕੁੜੀਆਂ ਇੱਕ ਆਈਲੈਂਡ ਉੱਤੇ ਛੱਡ ਦਿਓ ਭੁੱਲ ਜਿਓ ਆਉਂਦਾ 100 ਸਾਲ ਆਉਂਦਾ ਜਾਓ ਇੱਕ ਕਬੀਲਾ ਵਸਿਆ ਹੋਣਾ ਆਂਦਾ 10 LGBTQ ਵਾਲੇ ਕੋਈ ਵੀ ਫੈਮਿਲੀ ਦੇ ਫੜ ਕੇ ਆਂਦਾ ਛੱਡ ਦੋ ਆਂਦਾ 100 ਸਾਲ ਕੀ ਆਂਦਾ 50 ਸਾਲਾਂ ਬਾਅਦ ਜਾ ਕੇ ਵੇਖੋ ਉੱਥੇ ਸਿਰਫ ਕੰਕਾਲ ਲੱਭਣੇ ਆ ਪਿੰਜਰ ਲੱਭਣੇ ਆ ਤੇ ਉਹ ਵੀ ਉਹਨਾਂ ਨੇ ਕਹਿਣਾ ਹੈ ਕਿ ਆਹ ਬੰਦੇ ਦਾ ਜੇ ਆਹ ਬੁੱਢੀ ਦਾ ਜੇ ਆਹ ਬੰਦੇ ਦਾ ਜੇ ਆਹ ਬੁੱਢੀ ਦਾ ਜੇ ਆਹ ਬੰਦੇ ਦਾ ਜੇ ਆਹ ਬੁੱਢੀ ਦਾ ਹੁਣ ਆਹ ਜਿਹੜੀ ਹੈ ਨਾ ਆਈਡੈਂਟੀਫਾਈ ਐਜ਼ ਅ ਫੀਮੇਲ ਇਹ ਬੋਲ ਲੱਲਾ ਭੱਬਾ ਇਹਦੇ ਵਿੱਚ ਬਹੁਤ ਆਤ ਜਿਹੜੀ ਆ ਰਹੀ ਅੱਜ ਉਹ ਹੈਗੀ ਹੈ ਮੈਂਟਲੀ ਮੈਂਟਲ ਡਿਸਆਰਡਰ ਆ ਇਹ ਸਾਈਕੋਲੋਜੀ ਠੀਕ ਹੈ ਜੀ ਉਹਦੇ ਵਿੱਚ ਉਹ ਕੀ ਆ ਉਹ ਕਹਿੰਦੇ ਜਿਹੜੇ ਜਿਹੜੇ ਉਹ ਜਿਹੜੀ ਵਟ ਇਜ਼ ਵੁਮਨ ਬਣਾਈ ਸੀ ਨਾ ਡਾਕੂਮੈਂਟਰੀ ਮੈਟ ਵਾਲਸ਼ ਨੇ ਉਹਦੇ ਵਿੱਚ ਉਹ ਬੰਦੇ ਨੇ ਉਹਨਾਂ ਦੇ ਪੜ੍ਹੇ ਲਿਖੇ ਸਾਈਕੈਟ੍ਰਿਸਟ ਬੰਦੇ ਜਿਹੜੇ ਆ ਉਹਨਾਂ ਦੀ ਇੰਟਰਵਿਊ ਕੀਤੀ ਇਹੋ ਜਿਹੇ ਸਟੂਪਿਡ ਉਹਨਾਂ ਨੇ ਆਨਸਰ ਦਿੱਤੇ ਮੂਹਰੋਂ ਮੈਂ ਕਹਿੰਦਾ ਮੱਥੇ ਤੱਕ ਮਾਰਦਾ ਬੰਦਾ ਬਈ ਇੰਨੇ ਜ਼ਿਆਦਾ ਦਿਮਾਗੀ ਤੌਰ 'ਤੇ ਹਿੱਲੇ ਪਿਆ ਉਹ ਬੰਦਾ ਦੱਸ ਸਕਦਾ ਇਹਨਾਂ ਦਾ ਸੰਤੁਲਨ ਠੀਕ ਨਹੀਂ ਹੈ ਬਈ ਉਹ ਕਹਿੰਦੇ ਆ ਅੱਜ ਕੱਲ੍ਹ ਜਿਹੜੀ ਗਰੂਮਿੰਗ ਚੱਲਦੀ ਪਈ ਆ ਟਿਕਟੋਕ ਦੇ ਥਰੂ ਜੇ ਉਹ ਜਿਹੜੇ ਟੀਨੇਜਰ ਨੂੰ ਜਿਹੜੇ ਬੱਚਿਆਂ ਨੂੰ ਘਰੇ ਇੰਟੈਂਸ਼ਨ ਨਹੀਂ ਮਿਲਦੀ ਕਿਉਂਕਿ ਘਰ ਘਰ ਦੀ ਕਹਾਣੀ ਬਈ ਇਹੀ ਹੈ ਜਿੱਦਾਂ ਆਪਾਂ ਰਾਤ ਵੀ ਗੱਲ ਕੀਤੀ ਸੀ ਨਾ ਮੰਮੀ ਕੋਲੇ ਟਾਈਮ ਆ ਨਾ ਡੈਡੀ ਕੋਲੇ ਟਾਈਮ ਆ ਉਹਨਾਂ ਨੂੰ ਬਈ ਘਰੇ ਟੈਨਸ਼ਨ ਨਹੀਂ ਮਿਲਦੀ ਉਹਨਾਂ ਨੂੰ ਬਾਹਰੋਂ ਟੈਨਸ਼ਨ ਜਦੋਂ ਮਿਲਦੀ ਆ ਤੇ ਉਹ ਦੇਖਦੇ ਵੀ ਕੀ ਟ੍ਰੈਂਡਿੰਗ ਚੱਲ ਰਿਹਾ ਆ ਹੁਣ ਸਾਡੇ ਵੀ ਜਿਹੜੇ ਸਰਦਾਰ ਭਾਜੀ ਹੋਣੀ ਬਰਾਵਾਂ ਪਾ ਕੇ ਨੱਚੀ ਜਾਂਦੇ ਆ ਕਿੰਨੇ ਉਹਨਾਂ ਦੇ ਲਾਈਕ ਫੋਲੋਅਰ ਨੇ ਕਿੰਨੇ ਸੋਹਣੇ ਸੋਹਣੇ ਕਮੈਂਟ ਆਉਂਦੇ ਥੱਲੇ ਟੈਨਸ਼ਨ ਮਿਲ ਰਹੀ ਆ ਉਹਨਾਂ ਨੂੰ ਫਿਰ ਮੇਰੇ ਵਰਗਾ ਜਿਹੜਾ ਬੈਠਾ ਵਿਚਾਰਾ ਘਰੇ ਲੋਨਲੀ ਬੈਠਾ ਆ ਕਹਿੰਦਾ ਯਾਰ ਬਈ ਇੱਧਰ ਕਿੰਨਾ ਜ਼ਿਆਦਾ ਆ ਵੀ ਮੈਂ ਤਾਂ ਬਸ ਆਹੀ ਕਰਨਾ ਕੋਈ ਅਚੀਵਮੈਂਟ ਨਹੀਂ ਕਰਨੀ ਲੋੜ ਕੋਈ ਵੱਡਾ ਮਾਰਕਾ ਮਾਰਨੀ ਲੋੜ ਕੋਈ ਜੀ ਵੈਗਨ ਨਹੀਂ ਖੜਾਉਣ ਦੀ ਲੋੜ ਬਾਹਰ ਲਿਆ ਗਿਆ ਕੋਈ ਘਰ ਪੇ ਆਫ ਕਰਨ ਦੀ ਲੋੜ ਕੁਛ ਨਹੀਂ ਕਰਨਾ ਬਸ ਕੈਸ਼ ਬਸ ਕੈਸ਼ ਕੈਸ਼ ਬੰਦਾ ਬੰਦਾ ਆਇਆ ਤਾਂ ਬੁੜੀ ਬਣ ਜਾਣਾ ਬੁੜੀਆਂ ਤਾਂ ਬੰਦਾ ਬਣ ਜਾਣਾ ਉਹ ਹੁਣ ਇੱਥੇ ਪ੍ਰੋਬਲਮ ਕੀ ਆ ਰਹੀ ਆ ਭੈਣਾਂ ਜਿਹੜੇ ਜਿੰਮ ਜਾਂਦੀ ਉਹਨਾਂ ਨੂੰ ਪਤਾ ਹੋਣਾ ਬਹੁਤ ਕੇਸ ਆਇਆ ਬਾਈ ਕੈਨੇਡਾ 'ਚ ਆਪਣੀ ਭੈਣ ਆ ਉਹਦੇ ਨਾਲ ਵੀ ਹੋਈ ਗੱਲ ਕਹਿੰਦੀ ਵੀਰੇ ਮੈਂ ਜਿੰਮ ਦੇ ਵਿੱਚ ਚੇਂਜ ਰੂਮ ਦੇ ਵਿੱਚ ਮੈਂ ਚੇਂਜ ਕਰ ਰਹੀ ਹਾਂ ਕਹਿੰਦੀ ਇਹੋ ਜਿਹੀ ਭੈੜੀ ਸ਼ਕਲ ਦਾ ਬੰਦਾ ਖੜਾ ਉੱਥੇ ਨੰਗਾ ਹੋ ਕੇ ਆਹੀ ਚੀਜ਼ ਜੇ ਅੱਜ ਤੋਂ ਮੈਂ ਕਹਿੰਦਾ ਬਈ ਸਾਲ ਪਹਿਲਾਂ ਹੋਈ ਸਾਲ ਪਹਿਲਾਂ ਹੀ ਹੋ ਜਾਂਦੀ ਕ੍ਰਾਈਮ ਆ ਹਾਂਜੀ ਉਹ ਜੇਲ੍ਹ 'ਚ ਹੋਣਾ ਸੀ ਪਰ ਉਹ ਬੰਦਾ ਕੀ ਕਹਿ ਰਿਹਾ ਬਈ ਆਈਡੈਂਟੀਫਾਈ ਐਜ਼ ਅ ਔਮਨ ਮੈਂ ਕੱਲ੍ਹ ਪਰਸੋਂ ਇਹ ਗੱਲ ਦੱਸਣ ਦਿਆ ਸੀ ਇਹਨਾਂ ਨੂੰ ਵੀ ਇੱਕ ਬੰਦਾ ਸੀ ਉਹਨੇ ਦੋ ਬੱਚਿਆਂ ਦਾ ਕਤਲ ਕੀਤਾ ਉਹਨੂੰ ਸਿਰ 'ਚ ਮਾਰ ਮਾਰ ਕੇ ਉਹਨੇ ਕਤਲ ਕਰ ਦਿੱਤਾ ਅਮਰੀਕਾ ਦੀ ਗੱਲ ਆ ਹਨਾ ਤੇ ਉਹਨੂੰ ਮੌਤ ਦੀ ਸਜ਼ਾ ਦਿੱਤੀ ਹੋਈ ਸੀ ਡੈਥ ਰੋਅ ਤੇ ਸੀ ਉਹ ਹਨਾ ਤੇ ਉਹਨੇ ਕੀ ਕੀਤਾ ਉਹਨੇ ਬਸ ਇੰਨੀ ਗੱਲ ਕੀਤੀ ਆਈਡੈਂਟੀਫਾਈ ਐਜ਼ ਅ ਔਮਨ
ਠੀਕ ਹੈ ਹੁਣ ਉਹਨੂੰ ਵੁਮਨ ਪ੍ਰਿਜ਼ਨ ਦੇ ਵਿੱਚ ਰੱਖਿਆ ਜਨਾਨੀਆਂ ਵਾਲੇ ਪ੍ਰਿਜ਼ਨ ਚ ਤੇ ਉੱਥੇ ਉਹ ਕਰਾਉਣੀਆਂ ਉਹਨੇ ਬ੍ਰੈਸਟ ਇੰਪਲਾਂਟ ਦੀਆਂ ਸਰਜਰੀਆਂ ਤੇ ਪੈਸਾ ਦਊਗੀ ਸਰਕਾਰ ਸਰਕਾਰ ਇੱਥੇ ਮੈਂ ਗੱਲ ਕਰਦਾ ਜਦੋਂ ਪਲਮਿੰਦਰ ਭਾਅ ਇੱਕ ਗੱਲ ਕਹਿੰਦਾ ਕਿ ਮੇਰੀ ਕੋਈ ਸੁਣਦਾ ਨਹੀਂ ਹੁੰਦਾ ਇਹ ਕਿੱਦਾਂ ਕਹਿਣ ਡਿਆ ਇੱਦਾਂ ਕਹਿਣ ਡਿਆ ਮੇਰੀ ਕੋਈ ਨਹੀਂ ਸੁਣਦਾ ਹੁੰਦਾ ਐ ਠੀਕ ਹੈ ਇਹ ਆ ਇੱਕ ਸਟੇਬਲ ਮਾਨਸਿਕਤਾ ਕਿ ਸਿੱਧੀ ਗੱਲ ਕਰਨ ਡਿਆ ਤੁਸੀਂ ਐਲ ਜੀ ਬੀ ਟੀ ਕਿਊ ਵਾਲੇ ਲਿਆਓ ਠੀਕ ਹੈ ਪਹਿਲਾਂ ਤਾਂ ਐਡੀ ਭੈੜੀ ਸ਼ਕਲ ਬਣਾਈ ਹੁੰਦੀ ਉਹਨਾਂ ਨੇ ਠੀਕ ਹੈ ਇੱਥੇ ਜੋ ਮਰਜ਼ੀ ਕਰੋ ਅਸੀਂ ਪੰਜਾਬੀਆਂ ਦੀ ਗੱਲ ਕਰਦੇ ਠੀਕ ਹੈ ਐਡੀ ਭੈੜੀ ਸ਼ਕਲ ਬਣਾਈ ਹੁੰਦੀ ਆਪਣੀ ਪਤਾ ਨਹੀਂ ਕਿੱਦਾਂ ਤਾਂ ਕਿੱਦਾਂ ਮੇਕਅਪ ਕੀਤਾ ਹੁੰਦਾ ਜਿਹੜੇ ਰਿਸਪੈਕਟਡ ਉਹਨਾਂ ਦੀ ਗੱਲ ਨਹੀਂ ਅਸੀਂ ਕਰਦੇ ਠੀਕ ਹੈ ਉੱਤੋਂ ਫਿਰ ਰੋ ਰੋ ਕੇ ਇੰਨੀ ਕਮਜ਼ੋਰ ਮਾਨਸਿਕਤਾ ਤੁਹਾਡੀ ਤੁਸੀਂ ਲੋਕਾਂ ਤੋਂ ਵੈਲੀਡੇਸ਼ਨ ਲੈ ਰਹੇ ਹਾਂ ਤੁਹਾਡੀ ਇੰਨੀ ਕਮਜ਼ੋਰ ਤੁਸੀਂ ਸਾਨੂੰ ਜਸਟੀਫਿਕੇਸ਼ਨ ਕਿਉਂ ਦੇ ਰਹੇ ਇੱਕ ਪੇਜ ਆ ਗੇਜ਼ ਅਗੇਂਸਟ ਗਰੂਮਰਸ ਠੀਕ ਹੈ ਜੀ ਉਹ ਸਰਚ ਕਰ ਲਓ ਰਿਸਪੈਕਟ ਆ ਸਾਰਿਆਂ ਦੀ ਜਿਹੜੇ ਉਦਾਂ ਦੇ ਨੇ ਠੀਕ ਹੈ ਜਿਹੜੇ ਆਪਣੇ ਆਪਣੇ ਸਵੈ ਮਾਨ ਨਾਲ ਜਿਉਂਦੇ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਨਹੀਂ ਦੱਸਣਾ ਪੈਂਦਾ ਸੀ ਆਹ ਆ ਸਾਨੂੰ ਵੈਲੀਡੇਟ ਕਰੋ ਉਹਨਾਂ ਦਾ ਹੀ ਇੱਕ ਬੰਦਾ ਸੀ ਉਹਨੇ ਇੱਕ ਸਕੂਲ ਬੋਰਡ ਦੇ ਮੂਹਰੇ ਦਿੱਤੀ ਸੀ ਸਪੀਚ ਵੀ ਦਿੱਤੀ ਸੀ ਗੇਜ਼ ਅਗੇਂਸਟ ਗਰੂਮਰਸ ਉਹਨੇ ਕਿਹਾ ਸੀ ਨਾ ਵੀ ਤੁਹਾਡੇ ਕੋਲ ਸੈਕਸ ਤੋਂ ਸਿਵਾ ਹੋਰ ਹੈ ਔਫਰ ਕਰਨ ਨੂੰ ਕੀ ਹੈ ਔਫਰ ਕਰਨ ਨੂੰ ਹੈ ਹੀ ਨਹੀਂ ਤੇ ਝੰਡਾ ਵੀ ਉੱਥੋਂ ਹੀ ਬਣਿਆ ਹੋਇਆ ਸੀ ਕੁਛ ਉੱਥੇ ਹੁਣ ਇੱਕ ਗੱਲ ਇੱਥੇ ਮੈਂ ਹੋਰ ਆਉਂਦੀ ਆ ਜਿਹੜੇ ਆਹ ਇੰਪਲਾਂਟ ਹੁੰਦੇ ਆ ਟਰੂਡੋ ਭਾਜੀ ਨੇ ਫੈਡਰਲ ਇੰਪਲੋਈਆਂ ਨੂੰ ਇੱਕ ਡੀਲ ਦਿੱਤੀ ਆ ਕਹਿੰਦਾ ਜੇ ਤੁਸੀਂ ਬੰਦੇ ਤੋਂ ਬੁਰੀ ਬਣਨਾ ਤੁਸੀਂ ਆਪਣੇ ਸਤਨ ਘਟਾਉਣੇ ਆ ਤੇ ਆਪਣਾ ਲਿੰਗ ਵਧਾਉਣਾ ਆ ਤੁਹਾਨੂੰ 75,000 ਦੀ ਗ੍ਰਾਂਟ ਮੈਂ ਦਊਂਗਾ ਕਰੋ ਜੋ ਕਰਨਾ ਠੀਕ ਹੈ ਜੀ ਡਾਊਨ ਪੇਮੈਂਟ ਹੋ ਗਈ ਫੈਡਰਲ ਇੰਪਲਾਈ ਆ ਨਾ ਪਰ ਜੋ ਕਿਤੇ ਫੈਡਰਲ ਇੰਪਲਾਈ ਹੋਣੀ ਜ਼ਰੂਰੀ ਜਿਹੜੀ ਉਹ ਵਟ ਇਜ਼ ਵੁਮਨ ਜਿਹੜੀ ਡਾਕੂਮੈਂਟਰੀ ਦੇਖੀ ਆਪਾਂ ਨੇ ਉਹ ਚ ਇੱਕ ਉਹਨਾਂ ਨੇ ਉਸ ਔਰਤ ਜੋ ਕਿ ਹੁਣ ਬੰਦਾ ਬਣੀ ਹੋਈ ਆ ਜਿਹਨੇ ਆਪਣਾ ਸਾਰਾ ਕੁਛ ਵਧਾ ਤਾ ਉਹਦੀ ਉਹਨਾਂ ਨੇ ਇੰਟਰਵਿਊ ਕੀਤੀ ਬਿਠਾ ਕੇ ਉਹ ਡਿਪਰੈਸ਼ਨ ਚ ਆ ਉਹ ਕਹਿੰਦੀ ਮੇਰੇ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਹੋਇਆ ਤੇ ਕਹਿੰਦੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਬਾਈ ਉਹ ਆਪਰੇਸ਼ਨ ਵੀ ਮਿਲ ਜਾਣਗੇ ਯੂਟਿਊਬ ਤੇ ਪਏ ਨੇ ਜੈਂਡਰ ਅਫਰਮਿੰਗ ਸਰਜਰੀ ਦੇਖ ਸਕਦੇ ਹੋ ਤੁਸੀਂ ਹੁੰਦਾ ਸਾਰਾ ਕੁਛ ਤੁਸੀਂ ਆਪ ਹਿਸਾਬ ਲਾ ਲਓ ਬਈ ਤੁਸੀਂ ਲਿੰਕ ਕਟਾ ਲਿਆ ਤੇ ਤੁਸੀਂ ਉਹ ਬਣਾ ਲਈ ਉਹ ਵਰਕ ਕਰੂਗੀ ਨਹੀਂ ਫਿਰ ਮੇਰੇ ਕੋਲ ਫੋਟੋ ਵੀ ਪਈ ਆ ਮੈਂ ਆਪਣੇ ਯੂਟਿਊਬ ਤੇ ਪਾਈ ਸੀਗੀ ਉਹਨਾਂ ਨੇ ਇੱਥੋਂ ਮਾਸ ਲਾ ਕੇ ਨਾ ਕੁੜੀ ਦਾ ਇੱਥੋਂ ਮਾਸ ਲਾ ਕੇ ਤੇ ਲਿੰਗ ਬਣਾਇਆ ਉਹਨੇ ਕੁਛ ਨਹੀਂ ਕਰਨਾ ਬਈ ਕੋਈ ਸੈਂਸੇਸ਼ਨ ਨਹੀਂ ਉਹਦੇ ਵਿੱਚ ਉਹਨੇ ਆਪਣੀ ਜਿਹੜੀ ਫੈਮਿਨਿਨ ਜਿਹੜੀ ਇੱਕ ਹੁੰਦੀ ਹੈ ਚੀਜ਼ ਉਹ ਵੀ ਗਵਾ ਲਈ ਉਹਨੇ ਉਦੋਂ ਬਾਅਦ 'ਚੋਂ ਤਾਂ ਜੀਵਨ ਕਿੱਦਾਂ ਦਾ ਹੋਊਗਾ ਫਿਰ ਹੋਰ ਸਟੈਟ ਸਾਹਮਣੇ ਆਏ ਆ ਜਿਹੜੇ ਬੰਦੇ ਇੱਦਾਂ ਦਾ ਕੁਛ ਕਰਾਉਂਦੇ ਆ ਨਾ ਜਿਹੜੇ ਆਪਣੇ ਆਪ ਨੂੰ ਟਰਾਂਸਜੀਵ ਉਹ ਕਹਿੰਦੇ ਆ ਉਹਨਾਂ 'ਚ ਸੁਸਾਈਡ ਰੇਟ ਸਭ ਤੋਂ ਵੱਧ ਆ ਉਹਨਾਂ ਕੋਲ ਹੁਣ ਆਪਸ਼ਨ ਹੀ ਨਹੀਂ ਬਚਦੀ ਹੋਈ ਜਿੰਨਾ ਚਿਰ ਫੇਮ ਮਿਲੀ ਗਿਆ ਠੀਕ ਆ ਜਿੱਦਾਂ ਫੇਮ ਫੂਮ ਹਟ ਗਿਆ ਬ੍ਰੈਸਟ ਕੈਂਸਰ ਠੀਕ ਹੈ ਅਸੀਂ ਇਹਦੇ ਉੱਤੇ ਵੀਡੀਓ ਬਣਾਈ ਸੀਗੀ ਇੰਪਲਾਂਟ ਸਿੱਧੀ ਠੀਕ ਹੈ ਕਿ ਬ੍ਰੈਸਟ ਕੈਂਸਰ ਹੋ ਜਾਂਦੀ ਉਹਨਾਂ ਨੂੰ ਉਹਨਾਂ ਦੇ ਆਲੇ ਦੁਆਲੇ ਇੱਕ ਜਿਹੜਾ ਉਹ ਢੱਕਣ ਜਿਹਾ ਪਾਉਂਦੇ ਅੰਦਰ ਜਾਂ ਸਿਲੀਕੋਨ ਪਾਉਂਦੇ ਜੋ ਵੀ ਪਾਉਂਦੇ ਆ ਰਬੜ ਪਾਉਂਦੇ ਆ ਉਹ ਸਕਾਰ ਬਣ ਜਾਂਦਾ ਹੈ ਠੀਕ ਹੈ ਇਹਨੂੰ ਇੱਕ ਸਮੇਂ ਦੇ ਵਿੱਚ ਆਣ ਕੇ ਕਢਾਉਣਾ ਹੀ ਪੈਂਦਾ ਬੈਕ ਦੀਆਂ ਪ੍ਰੋਬਲਮਸ ਹੁੰਦਾ ਬੰਦੀਆਂ ਮੋਢੇ ਗਾਂਹ ਨੂੰ ਖਿੱਚੇ ਜਾਂਦੇ ਆ ਪਛਾਣ ਨਹੀਂ ਕਰ ਸਕਦੇ ਜੇ ਤੁਸੀਂ ਇਹ ਕਰਾ ਕੇ ਆਉਂਦੇ 'ਚ ਤੁਹਾਨੂੰ ਕੋਈ ਡੇਢ ਪਤਾ ਨਹੀਂ ਮਹੀਨਾ ਕਿ ਪਤਾ ਨਹੀਂ 15 ਦਿਨ ਵਾਸਤੇ ਇੱਕ ਬੜੇ ਤਗੜੇ ਸਟਰੈਪ ਵਾਲੀ ਬਰਾਹ ਪਾ ਕੇ ਰੱਖਣੀ ਪੈਂਦੀ ਆ ਜਿਹੜਾ ਹਾਈਲੀ ਪੇਨਫੁਲ ਸਟੱਫ ਆ ਹਾਂ ਬਈ ਮੈਂ ਨਾ ਤੁਸੀਂ ਫੈਮਿਲੀ ਨਾਲ ਹੀ ਗੱਲ ਕੀਤੀ ਨਾ ਮੈਨੂੰ ਉੱਥੋਂ ਇੱਕ ਚੀਜ਼ ਗੱਲ ਯਾਦ ਹੈਗੀ ਵੀ ਜਦੋਂ ਦਾ ਆਹ ਇਹਨਾਂ ਨੇ ਪ੍ਰਮੋਟ ਕਰਨਾ ਸ਼ੁਰੂ ਕੀਤਾ ਜੋ ਵੀ ਆ ਤਿਰੰਗੇ ਝੰਡੇ ਵਾਲਿਆ ਨਾ ਤੇ ਇਹਨਾਂ ਦਾ ਜੋ ਵੀ ਸ਼ੁਰੂ ਕੀਤਾ ਉਦੋਂ ਦੀ ਕੋਈ ਫੈਮਿਨਿਸਟ ਨਹੀਂ ਬੋਲੀ ਨਾ ਬੰਦਾ ਨਾ ਜਨਾਨੀ ਕਿਉਂ ਨਹੀਂ ਬੋਲਿਆ ਦੇਖੋ ਇਹਨਾਂ ਨੂੰ ਇਹ ਚੀਜ਼ ਸਮਝ ਹੀ ਨਹੀਂ ਆਉਂਦੀ ਫੈਮਿਨਿਸਟਾਂ ਨੂੰ ਵੀ ਬੰਦਿਆਂ ਨੇ ਹੀ ਜਨਾਨੀਆਂ ਬਣ ਕੇ ਉਹਨਾਂ ਦੀ ਜਿਹੜੀ ਸਪੇਸ ਸੀ ਮੈਂ ਉਹਦੀ ਐਗਜ਼ਾਮਪਲ ਦੱਸ ਦਿੰਦਾ ਬਈ ਮੈਂ ਐਗਜ਼ਾਮਪਲ ਦੱਸਦਾ ਕੈਨੇਡਾ ਦੀ ਵੁਮੈਨ ਬੈਂਚ ਪ੍ਰੈਸ ਦੇ ਵਿੱਚ ਵਰਲਡ ਰਿਕਾਰਡ ਸੀ ਜਿੱਦਾਂ ਹਨਾ ਉਹ ਇੱਕ ਬੰਦੇ ਨੇ ਤੋੜ ਦਿੱਤਾ ਜਨਾਨੀ ਕਹਿ ਕੇ ਹਨਾ ਕੋਈ ਨੀ ਬੋਲ ਰਿਹਾ ਉਹਦਾ ਕੋਚ ਸੀ ਬੰਦਾ ਠੀਕ ਹੈ ਉਹਨੂੰ ਲੱਗਾ ਵੀ ਇਹ ਬੰਦਾ ਕਹਿ ਕੇ ਇਹਨੇ ਉਹ ਰਿਕਾਰਡ ਤੋੜ ਦਿੱਤਾ ਜਨਾਨੀਆਂ ਦਾ ਹਨਾ ਉਹਨੇ ਅਗਲੇ ਦਿਨ ਹੀ ਆਈਡੈਂਟੀਫਾਈ ਕੀਤਾ ਵੀ ਮੈਂ ਵੀ ਉਹ ਉਹਨੂੰ ਵੀ ਪਾਰਟੀਸਪੇਟ ਕਰ ਦਿੱਤਾ ਤੇ ਅੱਜ ਉਹਨੇ 380 ਦਾ ਬੈਂਚ ਪ੍ਰੈਸ ਮਾਰਿਆ ਰੇਸ 'ਚ ਵੀ ਹੋਇਆ ਇੱਦਾਂ ਸਾਲਾਂ ਦਾ ਹੋ ਗਿਆ ਹਲੇ ਵੀ ਆਪਣੀ ਜਿਹੜੀ ਇੰਟਲੈਕਟ ਆ ਨਾ ਜਿਹੜੀ ਸਮਝ ਆ ਆਪਣੀ ਡਿਵੈਲਪ ਹੋ ਰਹੀ ਆ ਆਪਾਂ ਕਹਿ ਨੀ ਸਕਦੇ ਸਮਝਦਾਰ ਹੋ ਗਏ ਨਹੀਂ ਕਹਿ ਸਕਦੇ ਨਾ ਸਿੱਖ ਰਹੇ ਬਾਈ ਜਿਹੜੀ ਜੈਂਡਰ ਅਫਰਮਿੰਗ ਸਰਜਰੀ ਆ ਨਾ ਬਾਈ ਉਹ 12+ ਨਿਆਣਿਆਂ ਤੇ ਕਰੀ ਜਾਂਦੇ ਆ ਉਹ
ਬਈ ਉਹ ਤਾਂ ਕਹਿ ਰਹੇ ਨੇ ਮੈਂ ਇੱਕ ਦਿਨ ਪੜ੍ਹ ਰਿਹਾ ਸੀ ਨਿਊਜ਼ ਕਿ ਜੇ ਮਤਲਬ ਕਿ 4 ਸਾਲ ਦਾ ਨਿਆਣਾ ਕਹਿੰਦਾ ਕਿ ਮੈਂ ਸੈਕਸ ਚੇਂਜ ਕਰਾਉਣਾ ਗਵਰਨਮੈਂਟ ਕਹੂਗੀ ਮੈਂ ਆਪਾਂ ਤੁਹਾਨੂੰ ਮਤਲਬ ਕਿ ਸੈਕਸ ਚੇਂਜ ਕਰਾ ਕੇ ਬੇਬੀ ਫੇਰ ਦੇ ਦੇਵਾਂਗੇ ਵਾਪਸ ਉਹ ਜਿਹੜਾ ਇੱਕ ਗਰੁੱਪ ਕੰਮ ਕਰਦਾ ਪਿਆ ਨਾ ਇਸ ਪ੍ਰੋਪੇਗੰਡੇ ਤੇ ਉਹ ਕਹਿੰਦੇ ਸੀ ਜੀ ਦੇਖਦੇ ਆ ਨਿਆਣਾ ਬਈ ਇਹ ਡਾਲਰਾਂ ਨਾਲ ਖੇਡ ਰਿਹਾ ਜਾਂ ਖੇਡ ਰਿਹਾ ਮੈਂ ਕਿਹਾ ਸਾਰੀ ਇਹ ਕਿਹੜੀ ਸੈਂਸ ਬਣੀ ਉਹਨੂੰ ਤਾਂ ਇਹ ਨਹੀਂ ਪਤਾ ਮੈਂ ਹੈ ਕੌਣ ਆ ਸਿੰਪਲ ਜੀ ਐਗਜ਼ਾਮਪਲ ਦੱਸਦਾ ਕਿਹਨੇ ਕੰਨ ਬਣਾਉਣੇ ਆ ਨਾ ਟੈਟੂ ਬਣਾਉਣਾ ਕਿਸੇ ਬੱਚੇ ਨੇ ਹਨਾ ਉਹਨੂੰ ਮਾਂ ਪਿਓ ਦੀ ਚਾਹੀਦੀ ਆ ਕੰਸੈਂਟ ਤੇ ਐਡਾ ਵੱਡਾ ਕੰਮ ਕਰਨ ਵਾਸਤੇ ਕੁਝ ਨਹੀਂ ਚਾਹੀਦਾ ਮੁਰਗੀ 3 ਤੋਂ 4 ਸਾਲਾਂ ਨਿਆਣੇ ਨੂੰ ਕਹੀ ਜਾਂਦੇ ਕਿ ਕੋਈ ਤਾਂ ਦੇਖੋ ਉਹ ਨਹੀਂ ਦੇਖਿਆ ਮੈਂ ਉਹ ਇੱਕ ਬਾਈ ਨੇ ਵੀਡੀਓ ਬਣਾਈ ਆ ਉਹ ਗਨ ਸਟੋਰ ਤੇ ਚਲਾ ਜਾਂਦਾ ਕਹਿੰਦਾ ਮੈਂ ਗਨ ਲੈਣੀ ਆ ਕਹਿੰਦਾ ਕਿੰਨੇ ਸਾਲ ਦਾ ਕਹਿੰਦਾ 9 ਸਾਲ ਦਾ ਕਹਿੰਦਾ ਪੇਰੈਂਟਸ ਨੂੰ ਨਾਲ ਲੈ ਕੇ ਆ ਫਿਰ ਉਹ ਕਹਿੰਦਾ ਮੈਂ ਉਹ ਲੈਣ ਤਵਾਕੂ ਲੈਣ ਚਲਾ ਜਾਂਦਾ ਕਹਿੰਦਾ ਉਹ ਪੇਰੈਂਟਸ ਲੈ ਕੇ ਆ ਲਾਟਰੀ ਲੈਣ ਚਲਾ ਜਾਂਦਾ ਪੇਰੈਂਟਸ ਲੈ ਕੇ ਆ ਆਹ ਚੀਜ਼ ਕਰ ਲੈ ਪੇਰੈਂਟਸ ਲੈ ਕੇ ਆ ਫਿਰ ਕਹਿੰਦਾ ਆਈ ਥਿੰਕ ਆਮ ਅ ਬੋਏ ਹਨਾ ਕੁੜੀ ਕਹਿੰਦੀ ਆ ਉਹ ਕਹਿੰਦੇ ਆ ਜਾ ਆ ਜਾ ਬਈ ਮੈਂ ਇੱਕ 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 ਹੋਰ ਚੀਜ਼ ਦੱਸੀ ਆ ਹੈਗੇ ਆ ਸਿਸਟਮੀ ਆ ਦੁਬਾਰਾ ਨਹੀਂ ਕੱਢਿਆ ਪਿਆ ਕਿ ਤੁਸੀਂ 18 ਸਾਲ 19 ਸਾਲ ਕਿਉਂ ਨਹੀਂ ਰੱਖ ਰਹੇ ਇਹ ਚੀਜ਼ ਨੂੰ ਫਿਰ ਤੁਸੀਂ ਇੱਕ ਇੱਕ ਹੋਰ ਚੀਜ਼ ਦੱਸਣੀ ਸੀ ਜਿੱਦਾਂ ਭਾਈ ਨੇ ਕੀਤੀ ਨਾ ਮੈਟ ਵਾਲਚ ਦੀ ਗੱਲ ਹਨਾ ਵਟ ਇਜ਼ ਅ ਵੂਮਨ ਉਹਦੇ ਵਿੱਚ ਹੀ ਉਹਨੇ ਗੱਲ ਕੀਤੀ ਸੀ ਕਹਿੰਦਾ ਵੀ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਉਹ ਡਰੱਗਸ ਦੇਣ ਡਿਆ ਜਿਹੜੇ ਸੈਕਸ ਅਫੈਂਡਰਸ ਨੂੰ ਦਿੱਤੇ ਜਾਂਦੇ ਸੀ ਵੀ ਉਹਨਾਂ ਨੂੰ ਨਪੁੰਸਕ ਬਣਾਇਆ ਜਾ ਸਕੇ ਵੀ ਜਿਹੜੇ ਰੇਪ ਕੇਸ ਕਰਦੇ ਹੁੰਦੇ ਸੀ ਉਹਨਾਂ ਦੇ ਵਿੱਚ ਦਿੱਤਾ ਜਾਂਦਾ ਸੀ ਵੀ ਉਹਨਾਂ ਨੂੰ ਨਪੁੰਸਕ ਬਣਾਇਆ ਜਾਏ ਵੀ ਉਹ ਰੇਪ ਕੇਸ ਨਾ ਕਰਨ ਉਹ ਛੋਟੇ ਛੋਟੇ ਬੱਚਿਆਂ ਨੂੰ ਦਿੱਤੇ ਜਾਣ ਡਿਆ ਉਹ ਹਾਰਮੋਨ ਬਲੌਕਰ ਸਹੀ ਗੱਲ ਤੇ ਇੱਕ ਹੋਰ ਮੈਂ ਐਗਜ਼ਾਮਪਲ ਤਾਂ ਦਰਿਆ ਦੀ ਮਿਲਣ ਡਈ ਆ ਤੇ ਮੇਰੀ ਗੱਲ ਸੁਣ 23 ਹੋਰ ਪਾ ਕੇ ਨਾ ਯਾਰ ਮਸਟੈਂਗ ਲੈ ਲਈ ਕੀ ਮੰਨਿਆ ਤੇ ਹੈਗਾ ਹੀ 75 ਤੇ ਟੂਟ ਉਹਨੇ ਦੇਣਾ ਮੈਂ 23 ਪੱਲੇ ਹੋਰ ਪਾ ਕੇ ਮਸਟੈਂਗ ਲੈ ਲਈ ਮੈਂ ਕਿਹਾ ਪਤਾ ਨਹੀਂ ਕੀ ਲੱਭਣ ਲੱਗਾ ਮੈਨੂੰ ਕਹਿੰਦਾ ਫੋਨ ਫੜਾਈ ਕੋਈ ਨਾ ਬਰੋ ਬਈ ਮੈਂ ਇੱਕ ਹੋਰ ਐਗਜ਼ਾਮਪਲ ਦੱਸਦਾ ਇਹਦੀ ਨੀਦਰਲੈਂਡ ਦੀ ਸੀ ਉਹ ਕਿ ਪਤਾ ਨਹੀਂ ਆਇਰਲੈਂਡ ਦੀ ਸੀ ਹਨਾ ਮੈਨੂੰ ਯਾਦ ਚੱਲ ਕੋਈ ਗੱਲ ਬਸ ਆਹ ਦੱਸ ਦਿੰਦਾ ਹਨਾ ਆਇਰਲੈਂਡ ਦੀ ਸੀ ਹਨਾ ਉਹ ਬੰਦੇ ਦੇ ਉੱਤੇ ਨਾ ਮਲਟੀਪਲ ਸੈਕਸੁਅਲ ਅਸੋਲਟ ਦੇ ਕੇਸ ਚੱਲਣ ਡੇ ਸੀ ਠੀਕ ਹੈ ਉਹਨੇ ਵੀ ਪਤਾ ਨਹੀਂ 7-8 ਵਾਰੀ ਇੱਦਾਂ ਕੁਛ ਕੀਤਾ ਹਨਾ ਉਹਨੇ ਬੰਦਿਆਂ ਦੀ ਜੇਲ੍ਹ 'ਚ ਉਹਨੂੰ ਰੱਖਿਆ ਗਿਆ ਸੀ ਉਹਨੇ ਇਹ ਚੀਜ਼ ਕੀਤੀ ਵੀ ਮੈਂ ਆਈਡੈਂਟੀਫਾਈ ਕਰਦਾ ਐਜ਼ ਏ ਫੀਮੇਲ ਹਨਾ ਉਹਨੂੰ ਜਨਾਨੀਆਂ ਦੀ ਉਹਦੇ ਵਿੱਚ ਟ੍ਰਾਂਸਫਰ ਕਰਤਾ ਉਹ ਜਨਾਨੀਆਂ ਤੰਗ ਆ ਗਈਆਂ ਉਹਦੇ ਤੋਂ ਵੀ ਇਹ ਐਵੇਂ ਵੜ ਜਾਂਦਾ ਹਨਾ ਉਹਨੂੰ ਫਿਰ ਜਦੋਂ ਜਨਾਨੀਆਂ ਨੇ ਵਿਰੋਧ ਕੀਤਾ ਉਹਨੂੰ ਬੰਦਿਆਂ ਵਾਲੀ 'ਚ ਟ੍ਰਾਂਸਫਰ ਕੀਤਾ ਜੱਜ ਕਹਿੰਦਾ ਨਹੀਂ ਇਹ ਆਪਣੇ ਆਪ ਨੂੰ ਆਈਡੈਂਟੀਫਾਈ ਕਰਨ ਡਿਆ ਉਹਨੂੰ ਫਿਰ ਵਾਪਸ ਉੱਧਰ ਕਰ ਦਿਓ ਆਹ ਹਾਲ ਹੈ ਹੁਣ ਨਾ ਇੱਕ ਨਾ ਇੱਥੇ ਇੱਕ ਜਿਹੜਾ ਮੈਟ ਵਾਲਸ਼ ਨਾ ਬੜਾ ਸੋਹਣਾ ਕੁਐਸਚਨ ਕੀਤਾ ਉਹਨੂੰ ਸਾਈਕੈਟਰਿਸਟ ਨੂੰ ਜਿਹੜੀ ਇਹਨਾਂ ਦੀ ਸਪੋਰਟ ਕਰਦੀ ਸੀ ਇਸ ਪ੍ਰੋਪੇਗੰਡੇ ਦੀ ਕਹਿੰਦਾ ਕਹਿੰਦਾ ਮੈਨੂੰ ਨਹੀਂ ਪਤਾ ਮੈਂ ਕੀ ਹਾਂ ਪਰ ਕਹਿੰਦਾ ਆਈਡੈਂਟੀਫਾਈ ਐਜ਼ ਏ ਕੀ ਕਹਿੰਦਾ ਜੀ ਉਹ ਇੱਦਾਂ ਹੀ ਕੁਛ ਕਹਿੰਦਾ ਲੈਟਸ ਏ ਆਈਡੈਂਟੀਫਾਈ ਐਜ਼ ਏ ਕੈਟ ਅਤੇ ਬਈ ਤੂੰ ਮੰਨ ਲੇਂਗੀ ਮੈਂ ਬਿੱਲੀ ਹਾਂ ਕਹਿੰਦੀ ਨਾ ਇੱਦਾਂ ਕਿੱਦਾਂ ਮੰਨ ਲੂੰਗੀ ਅਤੇ ਸੋਚਦਾ ਦੁਬਾਰਾ ਦੇਖੀ ਨਿਕਲਦਾ ਇੱਥੇ ਪ੍ਰਤੱਖ ਬਈ ਉਹ ਬੰਦੇ ਨੇ ਜਲੂਸ ਕੱਢਿਆ ਉਹਨਾਂ ਦਾ ਪੂਰਾ ਕਹਿੰਦਾ ਫਿਰ ਕਹਿੰਦਾ ਕੀ ਕਹੇਂਗੀ ਮੈਨੂੰ ਕਹਿੰਦੀ ਮੈਂਟਲ ਡਿਸਆਰਡਰ ਉਹ ਚੁੱਪ ਕਰ ਗਿਆ ਕਹਿੰਦਾ ਬਸ ਆਹੀ ਚੀਜ਼ ਤਾਂ ਮੈਂ ਕਹਿ ਰਿਹਾ ਤੁਹਾਨੂੰ ਹੁਣ ਆਹ ਕੈਟ ਬਿੱਲੀਆਂ ਵਾਲੀਆਂ ਵੀ ਗੱਲਾਂ ਆ ਰਹੀਆਂ ਨੇ ਆਹ ਜਿਹੜਾ ਗੁਰਟੇਕ ਸਿੰਘ ਬਾਈ ਦੀ ਇੰਟਰਵਿਊ ਨਹੀਂ ਕੀਤੀ ਕਹਿੰਦਾ ਇੱਕ ਨਿਆਣਾ ਸਕੂਲੇ ਆਉਂਦਾ ਆ ਕਹਿੰਦਾ ਮੈਂ ਆਈਡੈਂਟੀਫਾਈ ਐਜ਼ ਏ ਕੈਟ ਮਿਊਂ ਮਿਊਂ ਕਰ ਦਿੰਦਾ ਸਾਰਾ ਦਿਨ ਤੇ ਇੱਕ ਟੀਚਰ ਵੀ ਉਹ ਪਾ ਕੇ ਆਈ ਸੀ ਹਾਂ ਟੋਰਾਂਟੋ ਦੇ ਹੈਮਿਲਟਨ ਦਾ ਹੀ ਸੀ ਹੈਮਿਲਟਨ ਦਾ ਸੀ ਉਹ ਇੱਕ ਬੰਦਾ ਨਹੀਂ ਸੀ ਯਾਰ ਦੋ ਨਿਆਣੇ ਵਾਲਾ ਉਹ ਵੀ ਕਹਿੰਦਾ ਮੈਂ ਤੀਵੀਂ ਬਣ ਗਿਆ ਮੈਂ ਉਹ ਫੇਕ ਲਾ ਕੇ ਆਉਂਦਾ ਹੁੰਦਾ ਸੀ ਬੰਦਾ ਸੀ ਫੇਕ ਲਾ ਕੇ ਬਈ ਇੰਨਾ ਦਵਾਲਾ ਨਿਕਲਿਆ ਬਈ ਦੇਖੋ ਮੈਂ ਪਤਾ ਕੀ ਆ ਅਸੀਂ ਕਿਉਂ ਇਹ ਗੱਲਾਂ ਕਰਦੇ ਪਏ ਆ ਸਾਨੂੰ ਦੇਖਦੀਆਂ ਪਈਆਂ ਵੀ ਬਈ ਲੋਕਾਂ ਦੇ ਦਿਮਾਗ ਨਹੀਂ ਹੈ ਯਾਰ ਕੱਲ ਹੀ ਮੈਂ ਤੁਹਾਨੂੰ ਸਟੈਟਸ ਦੱਸਣ ਰਿਹਾ ਸੀ ਪੂਰੀ ਕੈਨੇਡਾ ਦੀ 4% ਪੋਪੂਲੇਸ਼ਨ ਹੈ ਜਿਹੜੀ ਅੱਜ ਦੇ ਟਾਈਮ 'ਚ ਆਈਡੈਂਟੀਫਾਈ ਕਰਨ ਦੀ ਹੈ ਵੀ ਅਸੀਂ ਅਲੱਗ ਆ ਜੈਂਡਰ ਦੇ ਹੋਰ ਸੁਣੋ ਇੱਕ 32% ਜਿਹੜੇ ਸਸਕੈਚੂਅਨ ਦੇ ਬੱਚੇ ਆ ਨਾ 7 ਸਾਲ 7ਵੀਂ ਕਲਾਸ ਤੋਂ ਥੱਲੇ ਵਾਲੇ ਉਹ ਕਰਨ ਦੇ ਗੱਲ ਯਾਦ ਆਈ ਮੈਨੂੰ ਪਤਾ ਕੀ ਆ ਜਿਹੜੀਆਂ ਚੀਜ਼ਾਂ ਦਾ ਸਾਨੂੰ ਭਰਮ ਸੀਗੇ ਆਪਾਂ ਕਿਹਨਾਂ ਚੀਜ਼ਾਂ ਦੇ ਭਰੋਸਾ ਕਰਦੇ ਬਾਈ ਟੀਵੀ ਤੇ ਪੋਲੀਟੀਸ਼ੀਅਨਾਂ ਤੇ ਫਿਲਮਾਂ ਤੇ ਸਹੀ ਗੱਲ ਜੋ ਵੀ ਇਹ ਬਈ ਜੋ ਵੀ ਇਹ ਦਿਖਾਉਂਦੇ ਆ ਨਾ ਸਾਨੂੰ ਇਹ ਪੂਰੇ ਪੱਖ ਪ੍ਰਮਾਣ ਕੱਢ ਕੇ ਲਿਆ ਕੇ ਦੱਸਦੇ ਆ ਬਈ ਹਾਂ ਆਹ ਸੱਚ ਆ ਹੁਣ ਅੱਜ ਦੇ ਟਾਈਮ ਦੇ ਵਿੱਚ ਜਦੋਂ ਇੱਦਾਂ ਤੀਜੀ ਅੱਖ ਖੁੱਲ੍ਹੀ ਜਿਹੜੀ ਆਪਣੀ ਸਾਰਿਆਂ ਲਈ ਹੁਣ ਕੀ ਦੇਖ ਰਿਹਾ ਪਿਆ ਆ ਆ ਜਿਹੜਾ ਆਹ ਬੁਲਸ਼ਿਟ ਚੱਲਦੀ ਪਈ ਦੁਨੀਆਂ 'ਚ ਕੋਮਨ ਸੈਂਸ ਨਾਲ ਜਿਹੜੀ ਅਬਜ਼ਰਵ ਕੀਤੀ ਜਾ ਸਕਦੀ ਆ ਇਹਨੂੰ ਤੁਹਾਡੀਆਂ ਹਾਲੀਵੁੱਡ ਤੁਹਾਡਾ ਬਾਲੀਵੁੱਡ ਤੁਹਾਡਾ ਪੋਲੀਵੁੱਡ ਤੁਹਾਡੇ ਕਹਿੰਦੇ ਕੁ ਹੁੰਦੇ ਸਟਾਰ ਤੁਹਾਡੇ ਸਿੰਗਰ ਤੁਹਾਡੇ ਆਹ ਟਰੂਡੋ ਵਰਗੇ ਕੀ ਕਹਾਂ ਹੁਣ ਮੈਂ ਹੈ ਸਾਰੇ ਤੁਹਾਡਾ ਨੈੱਟਫਲਿਕਸ ਸਾਰੇ ਪਾਸੇ ਇਹ ਪ੍ਰੋਪੇਗੰਡਾ ਚੱਲਦਾ ਪਿਆ ਆ ਹੁਣ ਜਿਹੜੇ ਬੰਦੇ ਜਾਗੇ ਹੋਏ ਨੇ ਉਹ ਦੇਖ ਸਕਦੇ ਨੇ ਬਈ ਸਾਰੇ ਪਾਸੇ ਕਿੰਨਾ ਜ਼ਿਆਦਾ ਇਹਦਾ ਇੱਕ ਤਰ੍ਹਾਂ ਦਾ ਤੁਹਾਡੇ ਉੱਤੇ ਹਮਲਾ ਕੀਤਾ ਜਾ ਰਿਹਾ ਵਰਲਡ ਵਾਰ 2 ਹੋਈ ਵਰਲਡ ਵਾਰ 2 ਹੋਈ ਹੁਣ ਕਹਿੰਦੇ ਵਰਲਡ ਵਾਰ 3 ਹੋਣੀ ਆ ਹੋਈ ਜਾਂਦੀ ਹੈ ਬਈ ਤੁਹਾਨੂੰ ਪਤਾ ਨਹੀਂ ਲੱਗ ਰਿਹਾ
ਹੁਣ ਜਿਹੜਾ ਆਪਾਂ ਸੀ ਯੂਨੀਵਰਸਲ ਬੇਸਿਕ ਇਨਕਮ ਦੀ ਗੱਲ ਕੀਤੀ ਆ, ਇਹਨਾਂ ਨੇ ਬੰਦੇ ਹੁਣ ਗੋਲੀਆਂ ਨਾਲ ਥੋੜੀ ਮਾਰਨੇ ਆ, ਹੁਣ ਸਿੰਘਾਂ ਨੇ ਜਿਹੜੇ ਸਿੰਘ ਹੁਣ ਜਾਗੇ ਨਾ ਦੇਖ ਕੇ ਮੈਨੂੰ ਸੁਣ ਸੁਣ ਕੇ ਕਹਿੰਦੇ ਬਾਈ ਤਾਂ ਕਿਰਪਾਨਾਂ ਤਿੱਖੀਆਂ ਕਰੀ ਗਏ, ਮੈਂ ਕਿਹਾ ਉਹ ਟੀਕੇ ਲੈ ਕੇ ਆ ਗਏ ਹੈ, ਹੁਣ ਤੁਸੀਂ ਇੱਕ ਹੋਰ ਕਿਰਪਾਨਾਂ ਤਿੱਖੀਆਂ ਕਰੀ ਚੱਲੋ ਉਹ ਤੁਹਾਡੇ ਨਿਆਣਿਆਂ 'ਤੇ ਆ ਗਏ, ਤੁਹਾਨੂੰ ਪਤਾ ਨਹੀਂ ਤੁਹਾਡੇ ਨਿਆਣਿਆਂ 'ਤੇ ਕੀ, ਹੁਣ ਇੱਕ ਕਿਤਾਬਾਂ ਨੇ ਇੱਥੇ ਪਈਆਂ ਜਿਹੜੀਆਂ ਇਹਨਾਂ ਦੇ ਜਿਹੜੀਆਂ ਸੋ ਕਾਲਡ ਇਹਨਾਂ ਦੇ ਜਿਹੜੇ ਐਜੂਕੇਸ਼ਨ ਮਿਨਿਸਟਰ ਆ ਜਿਹੜੀ ਇਹਨਾਂ ਦੀ ਬਣੀ ਹੋਈ ਆ ਇੱਕ ਬਾਡੀ ਬਣੀ ਹੋਈ ਆ, ਉਹਨਾਂ ਨੇ ਅਪਰੂਵ ਕੀਤੀਆਂ ਨੇ ਕੈਨੇਡਾ ਦੇ ਲਾਇਬ੍ਰੇਰੀਆਂ 'ਚ ਪਈਆਂ ਨੇ ਕਿਤਾਬਾਂ, ਉਹ ਨਿਰਾ ਪੌਰਨ ਆ ਉਹ ਜਿਹੜੀਆਂ ਜਦੋਂ ਕਿਤਾਬਾਂ ਪੜ੍ਹਦੇ ਹੋ ਜਿਹੜਾ ਤੁਸੀਂ ਪੌਰਨ ਵੀ ਦੇਖਣਾ ਬਾਈ ਤੁਸੀਂ ਵੀ ਸ਼ਰਮਿੰਦਾ ਹੋ ਜਾਓਗੇ ਵੀ ਸਾਲੇ ਤਾਂ ਪੌਰਨ 'ਚ ਵੀ ਨਹੀਂ ਸੀ ਦੇਖੀਆਂ ਚੀਜ਼ਾਂ, ਇਹੋ ਜਿਹੀਆਂ ਗੱਲਾਂ ਨੇ ਉਹ ਕਿਤਾਬਾਂ 'ਚ, ਅਤੇ ਉਹ ਤੁਹਾਡੇ ਸਕੂਲਾਂ 'ਚ ਪਈਆਂ ਨੇ ਨਿਆਣਿਆਂ ਦੇ, ਕੀ ਪਤਾ ਸਾਨੂੰ ਨਹੀਂ ਪਤਾ, ਰਾਈਟ? ਸੋ ਬਾਈ ਜਿਹੜੀ ਇਹ ਜੰਗ ਆ ਨਾ, ਇਹ ਸਾਈਕੋਲੋਜੀਕਲ ਵਾਰਫੇਅਰ ਆ, ਇਹ ਸਪਿਰਚੁਅਲ ਵਾਰਫੇਅਰ ਆ, ਇਹ ਤੁਹਾਡੇ ਘਰਾਂ 'ਚ ਇੱਦਾਂ ਇਹਨਾਂ ਨੇ ਡੰਡੇ ਲੈ ਕੇ ਨਹੀਂ ਆਉਣਾ ਤੁਹਾਡੇ 'ਤੇ, ਆਲਰੇਡੀ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਕਰੀ ਜਾਂਦੇ ਪਏ। ਜਦੋਂ ਤੁਸੀਂ ਇੱਕ ਪੌਰਨ ਵੈਬਸਾਈਟ ਵੀ ਖੋਲ੍ਹਦੇ ਜੇ ਨਾ, ਉੱਥੇ ਅਗਲੇ ਬੰਦੇ ਪੁੱਛਦੇ ਆਰ ਯੂ 18 ਪਲੱਸ, ਬਸ ਪਲੱਸ ਦੂਜੀ ਗੱਲ ਕੈਨੇਡਾ, ਹਾਂ ਅਦੇ ਇੱਕ ਜਿਹੜੇ ਪੀਡੋਫਾਈਲ ਪ੍ਰੈਡੇਟਰਸ ਹੁੰਦੇ ਆ, ਜਿਹੜੇ ਕਿ ਮਤਲਬ ਕਿ ਕੋਈ ਬੁੱਢਾ ਬੰਦਾ ਜਾਂ ਕੋਈ ਮੇਰੀ ਉਮਰ ਦਾ ਵੀ, ਤੁਸੀਂ ਬੜੀਆਂ ਵੀਡੀਓਜ਼ ਵੇਖੀਆਂ ਹੋਣੀਆਂ ਆ, ਆਂਦੇ ਬੱਚੇ ਨੂੰ ਮਿਲਣ ਆਇਆ ਸੀ, ਉਹ ਅਸਲ ਵਿੱਚ ਅਗਲੇ ਬੰਦੇ ਉਹ ਕਵੀ ਜਾਂ ਕੋਈ ਹੋਰ ਗੱਲ ਕਰਨ ਡਿਆ ਹੁੰਦਾ, ਕੋਈ ਅਡਲਟ ਹੀ ਗੱਲ ਕਰਨ ਡਿਆ ਹੁੰਦਾ ਚੈਟ ਦੇ ਵਿੱਚ, ਜਿਹੜਾ ਤੁਹਾਡੇ ਨਾਲ ਗੰਦੀਆਂ ਗੱਲਾਂ ਕਰਦਾ, ਆਪਣੀ ਏਜ ਦੱਸ ਕੇ 13, 14, 15, 16, 17, ਬਚ ਕੇ, ਠੀਕ ਹੈ? ਹਾਂ ਉਹ ਬੰਦੇ ਵੀਡੀਓ ਪਾਓ, ਉਹ ਬੰਦੇ ਦਾ ਐਸਾ ਮਾਨਸਿਕ ਹਾਲਾਤ ਜੂਝ ਜਾਂਦੇ, ਉਹ ਬੰਦਾ ਮਰ ਵੀ ਸਕਦਾ, ਹਾਂ ਜੇ ਉਹ ਮਰ ਵੀ ਜਾਵੇ ਨਾ, ਲੋਕਾਂ ਕਹਿਣਾ ਚੰਗਾ ਹੋਇਆ, ਠੀਕ ਹੈ? ਹੁਣ ਇੱਥੇ ਨੰਗੇ ਹੋ ਕੇ ਵਾਲ ਰੰਗ ਬਿਰੰਗੇ ਰੰਗ ਕੇ ਤੁਹਾਡੇ ਬੱਚਿਆਂ ਦੇ ਗੜੀ ਨੰਗੇ ਖਲੋਤੇ ਆ, ਮੈਂ ਫੋਟੋ ਵੇਖੀ ਆ, ਨੰਗਾ ਜਮਾ ਨੰਗੀ, ਨਿਆਣੇ ਨਿਆਣੇ ਨਾਲ ਜਾ ਰਹੇ ਲੋਕੀ ਆਪਣੇ ਵਿੱਚੋਂ ਦੀ ਬੱਚੇ ਜਾਣ ਡੇ ਆ, ਠੀਕ ਹੈ? ਉਹਨਾਂ ਨੂੰ ਕੋਈ ਪੁੱਛਦਾ ਨੀ, ਆਉਣ ਆਪਣੇ ਡੇਟਰ ਵਾਲੇ ਇੱਥੇ ਆਉਣ, ਹੁਣ ਕਿਉਂ ਨੀ ਆਉਣ ਡੇ? ਮੈਂ ਇੱਕ ਗੱਲ ਕਹਿੰਦਾ ਆ, ਜਦੋਂ ਸ਼ੇਰ ਦੇ ਅੱਗੇ ਮੀਟ ਰੱਖੋਗੇ ਸ਼ੇਰ ਖਾਊਗਾ, ਠੀਕ ਹੈ? ਫੜੋ ਇਹਨਾਂ ਬੰਦਿਆਂ ਨੂੰ, ਠੀਕ ਹੈ, ਜਿਹੜੇ ਕਿ ਉਹਨਾਂ ਨੂੰ ਉਤਸ਼ਾਹਿਤ ਕਰਨ ਡਏ ਆ, ਜਿਹੜੇ ਉਹਨਾਂ ਨਾਲ ਗੱਲਾਂ ਕਰਨ ਡਏ ਆ, ਠੀਕ ਹੈ, ਜਿਹੜੇ ਉਹਨਾਂ ਨਾਲ ਪਹਿਲ ਕਰਨ ਡਏ, ਇਹ ਵੀ ਉਨੇ ਹੀ ਕਸੂਰਵਾਰ। ਪਤਾ ਕੀ ਆ, ਇੱਕ ਮੈਂ ਇੱਥੇ ਗੱਲ ਕਰਨੀ ਹੈ, ਜਿਹੜੇ ਆਪਣੇ ਪੰਜਾਬੀ ਖਾਸ ਕਰਕੇ ਜਿਹੜੇ ਫਸਦੇ ਆ ਉਸ ਚੀਜ਼ 'ਚ, ਇੰਗਲੈਂਡ 'ਚ ਵੀ ਫਸਦੇ ਆ, ਕੈਨੇਡਾ 'ਚ ਵੀ ਫਸਦੇ ਆ। ਇੱਕ ਬਾਈ ਦੀ ਮੈਂ ਵੀਡੀਓ ਦੇਖੀ, ਬਾਈ ਲੋਕੀ ਉਹਦੇ ਖਿਲਾਫ਼ ਬੋਲਦੇ ਹੋਣਗੇ, ਮੈਨੂੰ ਬਾਈ 'ਤੇ ਤਰਸ ਆਇਆ, ਉਹ ਬਾਈ ਵਾਲਮੈਟ 'ਚ ਖੜਾ ਆ, ਗੋਰਾ ਆ ਕੇ ਉਹਨੂੰ ਬਲ ਲੈਂਦਾ ਆ ਵੀ ਤੂੰ ਇੱਦਾਂ ਕਰਕੇ ਟੀਨੇਜਰ ਨੂੰ ਮਿਲਣ ਆਇਆ ਆ, ਉਹ ਉਹਦਾ ਬਾਈ ਉਹ ਘਰੇ ਫੋਨ ਕਰਾਉਂਦਾ ਵਾਈਫ ਨੂੰ, ਫੋਨ ਕਰਦਾ ਉਹਦੀ ਘਰਵਾਲੀ ਨੂੰ, ਉਹ ਕਹਿੰਦੀ ਸਾਡੇ ਨਿਆਣੇ ਦਾ ਬਰਥਡੇ ਆ, ਇਹ ਤਾਂ ਗਿਫਟ ਲੈਣ ਗਿਆ ਸੀ ਬਾਈ, ਉਹਦਾ ਘਰ ਉੱਜੜਾ ਦੇਖਿਆ ਮੈਂ, ਠੀਕ ਆ? ਹੁਣ ਉਹ ਬੰਦੇ ਦਾ ਕਸੂਰ ਕੀ ਸੀ? ਹੁਣ ਕੋਈ ਟੀਨੇਜਰ ਆ, ਟੀਨੇਜਰ ਕੁੜੀਆਂ ਪਤਾ ਕਿੱਡੀਆਂ ਕਿੱਡੀਆਂ ਹੁੰਦੀਆਂ ਨੇ, ਉਹਨਾਂ ਨੂੰ ਪਤਾ ਸਮਝ ਹੁੰਦੀ ਆ, ਤਾਂ ਚਲੋ ਦੁਨੀਆਂ ਨੇ ਬਣਾ ਦੀ ਨਾ ਇਹ ਜਾ ਹੈ, ਹੁਣ ਕੋਈ ਟੀਨੇਜਰ ਤੁਹਾਡੇ ਨਾਲ ਗੱਲ ਕਰੂਗੀ, ਹੁਣ ਉਹ ਕਹਿੰਦਾ ਨਾ ਸਰਤਾਜ ਦਾ ਕਹਿਣਾ ਨੀ, ਹਰ ਆਦਮੀ 'ਚ ਹੁੰਦਾ ਫਕਰ ਫਕੀਰ, ਹਰ ਆਦਮੀ 'ਚ ਸ਼ੈਤਾਨ ਹੁੰਦਾ, ਠੀਕ ਆ ਜੀ? ਦੁੱਧ ਤੋਂ ਤਾਂ ਇਹ ਕੋਈ ਵੀ ਨਹੀਂ ਹੈਗਾ, ਸਾਰਿਆਂ ਨੂੰ ਪਤਾ ਆ, ਕੋਈ ਆਨਲਾਈਨ ਚੈਟ ਕਰ ਰਿਹਾ, ਕਾਮ ਤਾਂ ਸਾਰਿਆਂ 'ਚ ਬੈਠਾ, ਸਭ ਤੋਂ ਵੱਡੀ ਪਾਵਰ ਕਾਮ ਆ, ਠੀਕ ਆ? ਜਿਹਨੇ ਕੰਟਰੋਲ ਕਰ ਰਿਹਾ ਉਹ ਸਾਧ ਆ, ਫਿਰ ਦੁਨੀਆਂ 'ਚ ਤੁਹਾਡੇ ਨਾਲ ਗੱਲ ਕਰ ਰਹੀ, ਅਗਲਾ ਕਹਿੰਦਾ ਠੀਕ ਆ, ਜਿੱਦਾਂ ਤੂੰ ਗੱਲ ਕੀਤੀ ਆ ਵਿਗਲਾ ਤਾਂ ਜਾਊਗਾ ਹੀ, ਠੀਕ ਆ ਨਾ? ਗੱਲਬਾਤ ਹੋ ਰਹੀ ਸਾਰੀ, ਪਤਾ ਨੀ ਕਿੱਦਾਂ ਦੀਆਂ ਗੱਲਾਂ ਕਰਦੇ ਹੋਣਗੇ, ਪੂਰੇ ਅਡਲਟ ਬੈਠ ਕੇ ਗੱਲ ਕਰਦੇ ਪਏ ਆ ਉਹ, ਤੇ ਬੰਦੇ ਨੂੰ ਉਤਸ਼ਾਹਿਤ ਕਰਨਾ ਯੂਜ਼ ਕਰਕੇ ਬੰਦੇ ਨੂੰ ਵਰਗਲਾ ਕੇ ਲਿਆਉਂਦਾ ਜਾ ਰਿਹਾ, ਜਦ ਕਿ ਮੈਂ ਕਹਿੰਦਾ ਐਕਸ਼ਨ ਤਾਂ ਉਹਨਾਂ ਤੇ ਹੋਣਾ ਚਾਹੀਦਾ ਜਿਹੜੇ ਫਰੋਡ ਕਰਦੇ ਪਏ, ਗੱਲ ਕਰਦੇ ਨੇ ਜਿਹੜੇ, ਹਾਂ ਹਾਂ ਸਮਝਦੇ ਹੋ? ਹੁਣ ਲੈਟ ਸੇ ਤੂੰ 5 ਤੋਂ ਹਾਈਪੋਥੈਟਿਕਲੀ ਲੈ ਲਾ, ਲਿਆ ਕੇ ਤੇਰੇ ਸਾਹਮਣੇ ਕੋਈ ਦਸ ਸੋਨਾ ਜਾਂ ਰੱਖ ਦੇ ਵੀ ਆ ਸੋਨਾ ਪਿਆ, ਨਹੀਂ ਸੋਨਾ ਨੀ, ਤੁਸੀਂ ਮੇਰੇ ਗਾੜੀ ਕੁੜੀ ਪਾਓ, ਚੱਲ ਛੱਡ ਗੱਲ ਮੁੱਕੀ, ਚਲੋ ਬਾਈ ਬਾਈ ਮੈਂ ਜਿਹੜੀ ਗੱਲ ਕਰਨੀ ਸੀ ਨਾ, ਚਲੋ ਬਾਈ ਮੈਂ ਇਹ ਗੱਲ ਕਰਨੀ ਸੀ ਵੀ ਇਹਨਾਂ ਨੇ ਇੱਕ ਤੇ ਹੌਲੀ ਹੌਲੀ ਇਹਨਾਂ ਇਨਕਲੂਡ ਹੀ ਕਰ ਲਿਆ ਪੀਡੋਫੀਲੀਆ ਨੂੰ, ਪੀਡੋਫੀਲੀਆ ਬਾਈ ਉਹਨਾਂ ਨੇ ਕਹਿਤਾ ਪੀਡੋਫੀਲੀਆ ਇਜ਼ ਨਾਟ ਅ ਬੈਡ ਥਿੰਗ, ਇਹ ਕਹਿੰਦੇ ਇੱਕ ਮਾਈਨਰ ਅਟ੍ਰੈਕਟਿਵ ਪਰਸਨ ਆ, ਇਹ ਚੰਗੀ ਚੀਜ਼ ਆ, ਜਿਵੇਂ ਇੱਕ ਬੰਦਾ ਆ ਇੱਕ ਉਹਦਾ ਗੁਰੇ ਨਾਂ ਨਹੀਂ ਪਤਾ ਮੈਨੂੰ, ਉਹ ਬੰਦੇ ਨੇ ਛੋਟੇ ਨਿਆਣਿਆਂ ਤੋਂ ਲੈ ਕੇ ਬਾਈ
ਐਕਸਪੈਰੀਮੈਂਟ ਕੀਤੇ ਹੋਏ ਸੈਕਸੂਅਲ ਐਕਸਪੈਰੀਮੈਂਟ ਬੇਬੀਜ਼ ਤੋਂ ਲੈ ਕੇ ਤੇ ਉਹ ਬੰਦੇ ਨੂੰ ਸੈਲੀਬ੍ਰਿਟੀ ਮੰਨਿਆ ਜਾਂਦਾ ਅਮਰੀਕਾ ਓਕੇ ਤੇ ਹੁਣ ਇਹਨਾਂ ਕੇ ਐਨੀਮਲਸ ਨਾਲ ਵੀ ਕਰ ਸਕਦੇ ਜੀ ਹਾਂ ਬੈਸਟੈਲਿਟੀ ਉਹਨੂੰ ਕਹਿੰਦੇ ਹੁੰਦੇ ਜਾਨਵਰਾਂ ਨਾਲ ਕਰ ਕੇ ਜਾਨਵਰਾਂ ਨਾਲ ਵੀ ਕਰ ਲਓ ਹੁਣ ਤੁਸੀਂ ਇਹ ਲਾ ਲਓ ਸਾਹਿਬ ਬਈ ਜਿਹੜੀ ਕਾਮ ਹੈ ਨਾ ਜਿਹੜਾ ਸਭ ਤੋਂ ਲੋਐਸਟ ਹੈ ਤੁਹਾਡਾ ਪੁਆਇੰਟ ਜਿੱਦਾਂ ਚੱਕਰਾਂ ਦੀ ਗੱਲ ਆਉਂਦੀ ਹੈ ਨਾ ਸਾਰਾ ਜਿਹਦੇ ਅੰਦਰ ਜਿਆਦਾ ਕਾਮ ਸ਼ਕਤੀ ਹੈ ਦੈਟ ਇਜ਼ ਦਾ ਲੋਐਸਟ ਲੈਵਲ ਆਫ ਯੂਰ ਕੌਨਸ਼ੀਅਸਨੈਸ ਹੌਲੀ ਹੌਲੀ ਬੰਦਾ ਤਾਂ ਨੂੰ ਆਉਂਦਾ ਹੈ ਬਈ ਮੈਂ ਹੁਣ ਜਿਹੜਾ ਕਾਮ ਦੇ ਵਿੱਚ ਦੁਨੀਆ ਨੂੰ ਇੱਦਾਂ ਉਲਝਾਈ ਜਾਂਦੇ ਆ ਬਈ ਬਸ ਕਰੀ ਚੱਲੋ ਆਹ ਕਰ ਲਓ ਵੀ ਉਹਦਾ ਸੁਸਾਇਟੀ ਦਾ ਫਿਊਚਰ ਕੀ ਹੋਊਗਾ ਮੈਂ ਮੈਂ ਬਸ ਇੰਨੀ ਚੀਜ਼ ਆਖਣੀ ਵੀ ਇਹਨਾਂ ਨੇ ਪਹਿਲਾਂ ਪੀਡੋਫੀਲੀਆ ਨੂੰ ਕਰ ਦਿੱਤਾ ਲੀਗਲਾਈਜ਼ ਹੈ ਨਾ ਹੁਣ ਅਗਲਾ ਸਟੈਪ ਹੈ ਇਨਸੈਸਟ ਉਹਦੇ ਵਿੱਚ ਉੱਤੇ ਵੀ ਇਹਨਾਂ ਨੇ ਵਰਡ ਬਣਾਏ ਹੋਏ ਆ ਹੁਣ ਇਨਸੈਸਟ ਹੁੰਦਾ ਵਾ ਵੀ ਭੈਣ ਭਰਾ ਦਾ ਆਪਸ ਦੇ ਵਿੱਚ ਤੇ ਇਹਨਾਂ ਨੇ ਇੱਕ ਪਿੱਛੇ ਜੋ ਰੂਲਿੰਗ ਵੀ ਆਈ ਸੀ ਇਹ ਪਤਾ ਨਹੀਂ ਕਿਹੜੀ ਸਟੇਟ ਹੈ ਅਮਰੀਕਾ ਦੀ ਉਹਨੇ ਲੀਗਲਾਈਜ਼ ਕਰ ਦਿੱਤਾ ਹੋਇਆ ਇਹ ਚੀਜ਼ ਬ੍ਰੈਟੀ ਸਿਸਟਰ ਉਹ ਦੇਖ ਲਾ ਸਿਸ ਲਵਸ ਮੀ ਇੱਕ ਨਾ ਹੋਰ ਚੀਜ਼ ਹੈ ਵੀ ਉਹਦੇ ਵਿੱਚ ਨਾ ਜਿਹੜੇ ਇਹਦੇ ਹੱਕ 'ਚ ਨੇ ਹੈ ਨਾ ਉਹਨਾਂ 'ਚ ਇਹ ਦਲੀਲ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ ਆਪ ਨਹੀਂ ਮੋਲਡ ਕਰ ਸਕਦੇ ਅਸੀਂ ਕਿੱਦਾਂ ਕਰ ਦਾਂਗੇ ਹਾਂ ਵੀ ਤੁਸੀਂ ਦੇਖੋ ਤੇ ਸਹੀ ਨਾ ਵੀ ਬੱਚਾ 8 ਘੰਟੇ ਦਿਨ ਦੇ ਬਿਤਾਉਣ ਕਿੱਥੇ ਡਿਆ ਮਾਂ ਪਿਓ ਦੇ ਨਾਲ ਤੇ ਉਹ ਟਾਈਮ ਹੀ ਨਹੀਂ ਦਿੰਦਾ ਕਿਉਂਕਿ ਮਾਂ ਪਿਓ ਨੂੰ ਫਸਾ ਲਿਆ ਮਾਂ ਪਿਓ ਮਾਂ ਪਿਓ ਕਿਸ਼ਤਾਂ ਭਰਦੇ ਆ ਕਿਸ਼ਤਾਂ ਭਰਨ ਲੱਗੇ ਹੋਏ ਆ ਜਿੰਨੇ ਘਰ ਹੁੰਦੇ ਜਿਹੜੀ ਬਾਈ ਆਪਾਂ ਗੱਲ ਕਰ ਰਹੇ ਸੀ ਕਿ ਬੱਚੇ ਨੂੰ ਘਰ ਦਾ ਟਾਈਮ ਨਹੀਂ ਮਿਲਦਾ ਉਹ ਮੇਨ ਮਕਸਦ ਹੀ ਇਹ ਹੈ ਕਿ ਉਹਨੂੰ ਕਹਿ ਘਰ ਲੈ ਲਾ 1.1 ਮਿਲ ਜਾਂਦਾ ਲੈ ਲਿਆ 6,000 ਘਰੇ ਆਣ ਕੇ ਫੋਨ ਤੇ ਤੇ ਆਹੀ ਚੱਲਣਾ ਇੱਥੇ ਜਿਹੜੀ ਆਪਾਂ ਫੈਮਿਨਿਜ਼ਮ ਦੀ ਗੱਲ ਵੀ ਕੀਤੀ ਆ ਫੈਮਿਨਿਜ਼ਮ ਹੋ ਗਿਆ ਫੈਮਿਲੀ ਸਟਰਕਚਰ ਹੋ ਗਿਆ ਜਦੋਂ ਆਹ ਇੰਡਸਟਰੀਅਲ ਰੈਵੋਲਿਊਸ਼ਨ ਚੱਲਦੇ ਪਏ ਸੀ ਜਦੋਂ ਸੈਕਿੰਡ ਆ ਕੇ ਥਰਡ ਜੋ ਫੈਕਟਰੀ ਫੁਕਟਰੀਆਂ ਲੱਗਣੀ ਸ਼ੁਰੂ ਹੋਈਆਂ ਜਦੋਂ ਇਹਨਾਂ ਨੇ ਬੰਦਿਆਂ ਨੂੰ ਡੋਮੈਸਟੀਕੇਟਡ ਕੀਤਾ ਆਪਾਂ ਵਾਈਲਡ ਹੁੰਦੇ ਸੀ ਨਾ ਬਈ ਹਾਂ ਸ਼ਿਕਾਰ ਕਰ ਲਿਆ ਮਾਰ ਲਿਆ ਦੂਜੇ ਨੂੰ ਇਹ ਉਹ ਫਿਰ ਜੋਬਾਂ ਦੇਣੀ ਸ਼ੁਰੂ ਕੀਤੀਆਂ ਜਦੋਂ ਇਹਨਾਂ ਨੇ ਲੋਕਾਂ ਨੂੰ ਕੰਮ ਤੇ ਉਦੋਂ ਕੀ ਹੁੰਦਾ ਸੀ ਬਾਈ ਅਨਪੜ੍ਹ ਬੰਦੇ ਸੀ ਜਿੱਦਾਂ ਅੰਮ੍ਰਿਤਪਾਲ ਦੀ ਗੱਲ ਕੀਤੀ ਵਿੱਚ ਪੇੜ ਮਾਰਦਾ ਬੰਦਾ ਅਨਪੜ੍ਹ ਬੰਦਾ ਮੂਹਰੇ 'ਚ ਪੇੜ ਮਾਰਦਾ ਉਹ ਕੀ ਹੋਣਾ ਫੈਕਟਰੀਆਂ 'ਚ ਬਾਬੇ ਤੀਜੇ ਦਿਨ ਬਗਾਵਤ ਹੋ ਜਾਣੀ ਉਹ ਕਹਿੰਦੇ ਅਸੀਂ ਨਹੀਂ ਮੰਨਦੇ ਹੈ ਤੇ ਰੋਥਸਚਾਈਲਡ ਹੋਣੀ ਜਿਹੜੀ ਇਹਨਾਂ ਨੇ ਗੱਲ ਬਾਰ ਬਾਰ ਆਉਂਦੇ ਰੋਥਸਚਾਈਲਡ ਹੋ ਗਿਆ ਰੌਕਫੈਲਰ ਦੀ ਗੱਲ ਆਉਂਦੀ ਉਦੋਂ ਉਹ ਕਹਿੰਦੇ ਯਾਰ ਇਹਨਾਂ ਨੂੰ ਕੰਟਰੋਲ ਕਿੱਦਾਂ ਕੀਤਾ ਜਾਵੇ ਉਸ ਟਾਈਮ ਦੇ ਵਿੱਚ 40s ਮੈਨੂੰ ਲੱਗਦਾ 30-40 ਦੀ ਗੱਲ ਹੈ ਇਹ ਡਾਕੂਮੈਂਟਡ ਆ ਉਹਨਾਂ ਨੇ ਮਿਲੀਅਨਸ ਆਫ ਡਾਲਰ ਖਰਚੇ ਸੀਗੇ ਵੀ ਪਤਾ ਕਰੋ ਸਾਈਕੋਲੋਜਿਸਟ ਸਾਇੰਟਿਸਟ ਡਾਕਟਰ ਯੇ ਵੋ ਉਹਨਾਂ ਨੇ ਬੇਬੀਜ਼ ਦੇ ਉੱਤੇ ਐਕਸਪੈਰੀਮੈਂਟ ਕੀਤੇ ਵੀ ਨਿਆਣਾ ਕਦੋਂ ਡਿਵੈਲਪ ਕਰਨਾ ਸ਼ੁਰੂ ਕਰਦਾ ਆਪਣੀਆਂ ਸੈਂਸਸ ਜਿੱਦਾਂ ਫੀਅਰ ਹੋ ਗਿਆ ਹੋਰ ਇਮੋਸ਼ਨਸ ਵਗੈਰਾ ਕਦੋਂ ਡਿਵੈਲਪ ਹੁੰਦੇ ਸਾਰੇ ਅਤੇ ਉਹਨਾਂ ਨੇ ਲਿਆ ਕੇ ਇੱਕ ਉਹਨਾਂ ਦੀ ਰੀਸਰਚ ਰੱਖੀ ਲਿਆ ਕੇ ਸਾਹਮਣੇ ਬਈ ਇਹਨਾਂ ਨੇ ਨਹੀਂ ਕੰਟਰੋਲ 'ਚ ਆਉਣਾ ਇਹ ਤਾਂ ਹੁਣ ਵੱਡੇ ਹੋ ਗਏ ਜਿਹੜੀ ਇਹਨਾਂ ਦੀ ਆਉਣ ਵਾਲੀ ਜਨਰੇਸ਼ਨ ਆਹ ਜਿਹੜੇ ਆ 4 ਸਾਲ ਤੋਂ ਇਹਨਾਂ ਨੂੰ ਕੰਟਰੋਲ ਤੁਸੀਂ 4 ਸਾਲ ਤੋਂ ਇਹਨਾਂ ਦੀ ਇੰਡੋਕਟ੍ਰੀਨੇਸ਼ਨ ਕਰਨੀ ਸ਼ੁਰੂ ਕਰੋ ਠੀਕ ਆ ਜੀ ਉਦੋਂ ਉਹਨਾਂ ਨੇ ਫਿਰ ਲਿਆਂਦਾ ਸੀ ਅਤੇ ਜਦੋਂ ਬਈ ਸਕੂਲ ਹੁੰਦੇ ਸੀ ਪਹਿਲਾਂ ਵੀ ਵਿਦਿਆਲੇ ਹੁੰਦੇ ਸੀ ਜਿਹੜੇ ਮਰਜ਼ੀ ਨਾਲ ਪੜ੍ਹਨਾ ਚਾਹੁੰਦਾ ਸੀ ਉਹ ਪੜ੍ਹਦਾ ਸੀ ਜਾ ਕੇ ਠੀਕ ਆ ਜਿੰਨੇ ਵੀ ਸਾਇੰਟਿਸਟ ਹੋਏ ਆ ਸਾਰੇ ਕਹਿੰਦੇ ਪੜ੍ਹੇ ਲਿਖੇ ਸੀ ਉਹ ਪੜ੍ਹੇ ਲਿਖੇ ਨਹੀਂ ਸੀ ਉਹਨਾਂ ਨੂੰ ਜੋ ਉਹਨਾਂ ਨੂੰ ਚਾਹੀਦਾ ਸੀ ਉਹਨਾਂ ਨੇ ਲੱਭ ਲਿਆ ਸੀ ਜਾ ਕੇ ਯੂਨੀਵਰਸਿਟੀਆਂ 'ਚ ਕਿਸ ਨੇ ਪੜ੍ਹਾਇਆ ਨਹੀਂ ਸੀ ਉਹਨਾਂ ਨੂੰ ਠੀਕ ਆ ਜੀ ਅਤੇ ਜਿਹੜੇ ਇਹਨਾਂ ਨੇ ਸਕੂਲ ਖੋਲ੍ਹਣੇ ਸ਼ੁਰੂ ਕੀਤੇ ਮਾਡਰਨ ਡੇ ਐਜੂਕੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ ਬਈ ਲੋਕਾਂ ਨੇ ਨਿਆਣੀ ਸੀ ਪਾਏ ਸਕੂਲਾਂ 'ਚ ਕੁੱਟ ਕੁੱਟ ਕੇ ਬਈ ਉਹ ਡਾਕੂਮੈਂਟਰੀ ਪਈ ਆ ਮੈਨੂੰ ਲੱਭੀ ਨਹੀਂ ਦੁਬਾਰਾ ਰੰਬਲ 'ਤੇ ਦੇਖੀ ਸੀ ਕੁੱਟ ਕੁੱਟ ਉਦੋਂ ਉਸ ਟਾਈਮ ਦੀਆਂ ਅਖਬਾਰਾਂ 'ਚ ਵੀਡੀਓ ਪਈਆਂ ਨੇ ਉਹ ਨਿਆਣਿਆਂ ਨੂੰ ਇੱਦਾਂ ਪੁਲਿਸ ਦੀ ਸਕਿਉਰਿਟੀ ਦੇ ਵਿੱਚ ਨਿਆਣਿਆਂ ਨੂੰ ਸਕੂਲੇ ਲੈ ਕੇ ਜਾ ਰਹੇ ਘਰ ਦੇ ਖੋ ਕੇ ਆ ਰੈਜੀਡੈਂਸ਼ੀਅਲ ਸਕੂਲ ਐਗਜ਼ਾਮਪਲ ਦੇਖ ਲਓ ਕਨੇਡਾ ਦੀ ਰੈਜੀਡੈਂਸ਼ੀਅਲ ਸਕੂਲ ਠੀਕ ਆ ਹੁਣ ਉਸ ਟਾਈਮ ਦੇ ਵਿੱਚ ਇੱਦਾਂ ਨਿਆਣੇ ਲਿਜਾਏ ਗਏ ਸੀ ਘਰਦਿਆਂ ਨੂੰ ਪਤਾ ਸੀਗਾ ਵੀ ਸਾਡੇ ਨਿਆਣਿਆਂ ਨੂੰ ਉਹਨਾਂ ਨੇ ਕੀ ਕਰਨਾ ਹੈ ਉਹ ਨਹੀਂ ਸੀ ਭੇਜਣਾ ਚਾਹੁੰਦੇ ਉਹ ਉਸ ਤੋਂ ਬਾਅਦ ਫਿਰ ਕੀ ਹੋਇਆ ਸੀ ਹੁਣ ਜਿਹੜਾ ਨਿਆਣਾ ਸਕੂਲੇ ਵੀ ਆ ਗਿਆ ਪਰ ਘਰੇ ਜਿਹੜੀ ਮਾਂ ਹੈ ਨਾ ਹੁਣ ਮਾਂ ਦਾ ਸਭ ਤੋਂ ਵੱਡਾ ਰੋਲ ਹੈ ਨਾ ਬਾਈ ਮਾਂ ਦਾ ਬਾਈ ਨੂੰ ਪਤਾ ਮਾਂ ਨੇ ਇੱਕ ਵੀ ਬੂਟਾ ਬੀਜਤਾ ਨਿਆਣੇ ਦੀ ਮੱਤ ਦੇ ਵਿੱਚ ਉਹ ਸਾਰੀ ਉਮਰ ਰਹਿਣਾ ਬਾਈ ਬੈਠਾ ਆਪਣੀ ਠੀਕ ਆ ਜੀ ਉਹ ਉਹਨਾਂ ਨੇ ਕੀ ਕੀਤਾ ਉਹ ਕਹਿੰਦੇ ਬਈ ਜਿਹੜੀ ਘਰੇ ਇਨਫਲੂਐਂਸ ਕੀਤੇ ਆ ਬੱਚੇ ਦਾ ਜ਼ਿਆਦਾ ਮਾਂ ਦਾ ਆ ਕਿਉਂਕਿ ਜਿਹੜੇ ਪਿਓ ਜਾਂ ਬਾਹਰ ਗਏ ਵਪਾਰ ਕਰਨ ਕੋਈ 6 ਮਹੀਨੇ ਆਉਂਦਾ ਕੋਈ 1 ਸਾਲ ਬਾਅਦ ਆਉਂਦਾ ਕੋਈ ਹਫ਼ਤੇ ਬਾਅਦ ਆਉਂਦਾ ਇੱਦਾਂ ਹੀ ਅੱਜ ਵੀ ਇੱਦਾਂ ਹੀ ਹੈ ਨਾ ਅਤੇ ਉਹ ਕਹਿੰਦੇ ਵੀ ਮਾਂ ਦਾ ਇਨਫਲੂਐਂਸ ਆ ਨਿਆਣਿਆਂ ਦੇ ਉੱਤੇ ਫੈਮਿਨਿਜ਼ਮ ਜਿੱਥੋਂ ਸ਼ੁਰੂ ਹੋਇਆ ਪ੍ਰੋਪੇਗੰਡਾ ਉਹਦੇ ਵਿੱਚ ਮੈਂ ਤੁਹਾਨੂੰ ਇੱਕ ਮੇਨ ਬੰਦੇ ਦੀ ਤੁਸੀਂ ਰੌਕਫੈਲਰ ਤੇ ਉਹਦੀ ਗੱਲ ਕੀਤੀ ਨਾ ਉਹਦੇ ਵਿੱਚ ਇੱਕ ਬੰਦੇ ਦਾ ਨਾਮ ਆਉਂਦਾ ਉਹਨੂੰ ਕਹਿੰਦੇ ਫਾਦਰ ਆਫ ਪ੍ਰੋਪੋਗੈਂਡਾ ਐਡਵਰਡ ਬਰਨਸ ਐਡਵਰਡ ਬਰਨਸ ਉਹ ਉਹਦਾ ਹੁਣ ਅੱਗੇ ਜਿਹੜਾ ਭਣੇਵਾ ਨਾ ਉਹ ਨੈਟਫਲਿਕਸ ਦਾ ਸੀਈਓ ਆ ਗੱਲ ਪੂਰੀ ਕਰ ਲਈ ਇੱਕ ਮਿੰਟ ਫੈਮਿਨਿਜ਼ਮ ਵਾਲੀ ਫੈਮਿਨਿਜ਼ਮ ਦਾ ਫਿਰ ਉਦੋਂ ਇਹਨਾਂ ਨੇ ਲਹਿਰ ਉਠਾਈ ਸੀ
ਬਈ ਤੁਸੀਂ ਜਨਾਨੀਆਂ ਛੋਟੇ ਕੱਪੜੇ ਪਾ ਸਕਦੀਆਂ, ਜਨਾਨੀਆਂ ਸਿਗਰਟਾਂ ਪੀ ਸਕਦੀਆਂ, ਜਨਾਨੀਆਂ ਵੋਟਾਂ ਪਾ ਸਕਦੀਆਂ, ਜੀਨ ਵਾਲੀ ਲਹਿਰ ਸ਼ੁਰੂ ਹੋਈ। ਹਾਂ ਜੀਨ ਵਾਲੀ ਰੈਵੋਲੂਸ਼ਨ ਸ਼ੁਰੂ ਹੋਇਆ ਸੀ, ਰੈਵੋਲੂਸ਼ਨ ਬਈ ਤੁਸੀਂ ਬਾਹਰ ਨਿਕਲੋ ਤੋਂ ਤੁਸੀਂ ਇਹ ਪੈਰ ਦੀ ਜੁੱਤੀ ਬਣ ਕੇ ਨਹੀਂ ਰਹਿਣਾ ਜਿੱਦਾਂ ਆਪਣੇ ਚੱਲਦਾ ਸੀਗਾ ਬਈ। ਉਦੋਂ ਕਹਿੰਦੇ ਬਰਾਬਰ ਦੇ ਹੱਕ ਦਿੱਤੇ ਗਏ ਔਰਤਾਂ ਨੂੰ, ਕੀ ਹੱਕ ਮਿਲੇ ਬਈ ਤੁਸੀਂ ਜੌਬਾਂ ਕਰ ਸਕਦੀਆਂ। ਸਭ ਤੋਂ ਵੱਧ ਫਾਇਦਾ ਕਿਹਨੂੰ ਹੋਇਆ ਜੌਬਾਂ ਦਾ? ਛੋਟੇ ਬੱਚੇ ਨੂੰ ਅਸੀਂ ਜੇ ਸਿਖਾ ਦਈਏ ਉਹ ਸਾਰੀ ਉਮਰ ਉਹਦੇ ਉੱਤੇ ਰਹਿੰਦਾ। ਬੜੀ ਨਿੱਕੀ ਜਿਹੀ ਐਗਜ਼ਾਮਪਲ ਦਿੰਦਾ, ਹਰ ਇੱਕ ਪੰਜਾਬੀ ਨੂੰ ਪਤਾ ਹੁੰਦਾ, ਹਰ ਇੱਕ ਪੰਜਾਬੀ ਬੱਚੇ ਨੂੰ ਆਹ ਚੀਜ਼ ਪਤਾ ਹੋਣੀ। ਕਦੀ ਮਾਂ ਵੇਖਿਆ ਜੇ? ਕਦੀ ਨੀ ਵੇਖਿਆ। ਬੱਤੀਆਂ ਸਾਲਾਂ ਦਾ ਪ੍ਰਭ ਸਰਾਏ ਅਜੇ ਵੀ ਨੇਰੇ ਚ ਜਾਣ ਤੋਂ ਡਰਦਾ, ਮਾਂ ਆਜੂਗਾ। ਠੀਕ ਹੈ, ਕਦੀ ਨੀ ਵੇਖਿਆ ਬਈ। ਗੋਰਿਆਂ ਦੇ ਦੇਖ ਲਓ ਸੈਂਟਾ ਕਲੌਸ ਤੇ, ਆਹੋ ਸੈਂਟਾ ਕਲੌਸ ਆਊਗਾ 12-13 ਸਾਲ ਤੱਕ ਯਕੀਨ ਕਰਦੇ, ਤੇ ਬਾਅਦ ਚ ਕੀ ਹੁੰਦਾ? ਬਾਅਦ ਚ ਸੈਂਟਾ ਨੂੰ ਭਾਜੀ ਕਰੀ ਹੋਰ ਮਾਂ ਇੱਥੇ ਬੰਦ। ਹੋਰ ਕੁਛ ਕਹਿੰਦਾ? ਗੁਲਾਮੀ ਸਭ ਤੋਂ ਸੌਖੀ ਆ ਤੁਹਾਡੀ ਗੱਲ ਚ, ਆਲਰੇਡੀ ਪਈ ਹੋਈ ਆਪਣੇ, ਸੌਖ ਦਿੱਤੀ ਗਈ ਹੈ ਨਾ ਸਾਨੂੰ ਵੀ ਆਹ ਦੇਖੋ ਜੀ ਪੇਮੈਂਟ ਚੱਲੇਗੀ, ਹੈ ਵਹਿਮ ਹੀ ਆ ਉਦਾਂ ਦਾ। ਹੁਣ ਜਿਹੜਾ ਇੱਕ ਮੈਂ ਕੱਲ ਹੀ ਜਿਹੜੀ ਬਣਾਉਣ ਡਿਆ ਵਰਲਡ ਕੋਇਨ, ਇੰਡੀਆ ਚ ਕਿਹਾ ਜਾਂਦਾ ਕਿਹਾ ਜਾਂਦਾ ਵੀ ਜਿਹੜਾ ਆਧਾਰ ਕਾਰਡ ਵਾਲਾ ਕੰਮ ਸੀ ਨਾ, ਹਨਾ ਇੱਕ ਵੀਡੀਓ ਚ ਅਸੀਂ ਗੱਲ ਕੀਤੀ ਸੀ ਇਹਦੇ ਉੱਤੇ, ਹਨਾ ਇਨਫੋਸਿਸ ਕੰਪਨੀ ਦਾ ਜਿਹੜਾ ਮਾਲਕ ਆ ਉਹ ਹੁਣ ਜਿਹੜਾ ਬਣਿਆ ਰਿਸ਼ੀ ਸੁਨਕ ਦਾ ਉਹ ਆ ਸਹੁਰਾ, ਹਾਂ ਰਿਸ਼ੀ ਸੁਨਕ ਦਾ ਸਹੁਰਾ ਵਾ ਉਹ, ਹਨਾ ਤੇ ਉਹਨੇ ਉਹ ਸਾਰਾ ਕੀਤਾ ਸੀ ਡੈਵਲਪ, ਹਨਾ ਤੇ ਉਹ ਜਿਹੜਾ ਸੀ ਨਾ ਕਿਹਾ ਜਾਂਦਾ ਵੀ ਉਹ CIA ਦਾ ਇੱਕ ਪ੍ਰੋਪਗੈਂਡਾ ਸੀ ਇੰਡੀਆ ਦੇ ਵਿੱਚ, ਉਹ ਟੈਸਟ ਕਰਨ ਡੇ ਸੀ ਵੀ ਇੰਡੀਆ ਚ ਕਿੱਦਾਂ ਲੋਕੀ ਉਹਨੂੰ ਫੋਲੋ ਕਰਦੇ ਆ। ਸਾਰੇ ਇੰਡੀਆ ਨੇ ਆਪਣੇ ਰੈਟੀਨਲ ਸਕੈਨ ਦਿੱਤਾ, ਫਿੰਗਰ ਪ੍ਰਿੰਟ ਦਿੱਤੇ ਆ, ਹਨਾ ਉਹਦੇ ਬੇਸ 'ਤੇ ਹੀ ਆ CBDC ਚੱਲਣ ਡੀ ਆ। ਅਤੇ ਇਹ ਹੁਣ ਮੈਂ ਇੱਕ ਕੱਲ੍ਹ ਪਰਸੋਂ ਹੀ ਦੇਖਣ ਡਿਆ ਸੀ, ਇਹ ਕੀ ਕਰਨਾ ਚਾਹੁੰਦੇ ਆ ਵੀ ਹਰੇਕ ਤੁਹਾਡੀ ਚੀਜ਼ ਜਿਹੜੀ ਹੈ ਨਾ ਤੁਸੀਂ ਜੋ ਵੀ ਓਨ ਕਰਦੇ ਹੋ ਉਹਨੂੰ ਟੋਕਨਾਈਜ਼ ਕਰਨਗੇ। ਟੋਕਨਾਈਜ਼ ਮਤਲਬ ਕਿ ਸਮਝ ਲਓ ਵੀ ਆਹ ਫੋਨ ਆ ਮੇਰਾ, ਹਨਾ ਇਹਦਾ ਇੱਕ ਬਾਰਕੋਡ ਹੋਣਾ, ਠੀਕ ਹੈ ਹੁੰਦਾ ਹੀ ਆ, ਹਨਾ ਤੁਸੀਂ ਜੋ ਵੀ ਔਨਲਾਈਨ ਚੀਜ਼ ਖਰੀਦਦੇ ਹੋ। ਹੁਣ ਜਿੱਦਾਂ ਗੱਡੀਆਂ ਵੀ ਔਨਲਾਈਨ ਮਿਲਣਾ ਪਈ, ਟੈਸਲਾ ਸਮਝ ਲਓ, ਹਨਾ ਉਹ ਸਭ ਤੋਂ ਵੱਡੀ ਐਗਜ਼ਾਮਪਲ ਹੈ ਵੀ ਉਹ ਟੋਕਨਾਈਜ਼ ਪਹਿਲਾਂ ਕੀਤੀ ਹੋਈ ਹੈ ਵੀ ਤੁਹਾਨੂੰ ਕੁਛ ਵੀ ਉਹ ਕਰਨ ਦੀ ਲੋੜ ਨਹੀਂ ਹੈਗੀ, ਉਹ ਪਹਿਲਾਂ ਹੀ ਉਹਨਾਂ ਦੇ ਸਰਕਾਰ ਦੇ ਉਹਦੇ ਉੱਤੇ ਬਾਇਓਡਾਟਾ ਜੋ ਵੀ ਤੁਹਾਡਾ ਡਾਟਾਬੇਸ ਹੈ ਉਹਦੇ ਉੱਤੇ ਚੜੀ ਹੋਈ ਹੈ। ਅਮਰੀਕਾ ਨੇ ਕੀ ਚਲਾਇਆ? ਫੈਡਨਾਓ, ਅਮਰੀਕਾ ਫੈਡਨਾਓ, ਹਾਂ ਪੇਪਲ ਬਹੁਤ ਸਾਰਾ ਸਭ ਕੁਝ ਆ ਰਿਹਾ ਹੈ, ਹਾਂ ਵੀ ਉਹ ਸੌਖਾ ਜਿਹਾ ਤਰੀਕਾ ਤੁਹਾਡੀ ਹਰੇਕ ਟ੍ਰਾਂਜੈਕਸ਼ਨ ਨੂੰ ਕੰਟਰੋਲ ਕਰਨ ਦਾ। ਤੇ ਉਹਦੀ ਐਗਜ਼ਾਮਪਲ ਹੀ ਆ ਭਾਈ ਨੂੰ ਪਤਾ ਹੀ ਹੋਣਾ ਟਰੱਕਰ ਪ੍ਰੋਟੈਸਟ, ਹਾਂ ਹਾਂ ਹਨਾ ਅਕਾਊਂਟ ਬੈਨ ਕਰਤੇ। ਕੀ ਦੇਖੋ ਹੁਣ ਜਿਹੜੇ ਡਿਜੀਟਲ ਕਰੰਸੀ, ਠੀਕ ਆ, ਪਹਿਲੇ ਤਾਂ ਝੂਠ ਆ, ਕਰੰਸੀ ਵੀ ਝੂਠ ਆ, ਮਾਇਆ ਮੋਹ ਮਾਇਆ ਸਾਰਾ ਝੂਠ ਆ, ਹੈ ਐਵੇਂ ਆ ਚੌੜਾ ਹੋ ਜਾਂਦਾ ਮੈਂ ਕਰਦਾ ਜ਼ਿਆਦਾ ਤਾਂ ਹੋ ਗਿਆ 75 ਹੋਰ ਵੀ ਲੈ ਲਓ ਮੇਰੀ ਗੱਲ ਸੁਣੋ, ਹਾਂ 75 ਆ ਝੂਠ ਮੈਨੂੰ ਫੜਾਓ ਹਾਂ ਸਾਰਾ, ਤੇ ਇੱਕ ਵੀ ਏਦਾਂ ਤੂੰ ਵੀ ਕਰਨਾ ਮੇਰਾ ਵੀ ਘਰ ਉੱਤਰ ਸਿੱਧਾ ਕੈਸ਼ ਹੀ ਲੈਣਾ ਮੈਂ ਵੀ। ਹੁਣ ਜਿਹੜੀ ਡਿਜੀਟਲ ਕਰੰਸੀ ਹੈ ਨਾ ਇਹ, ਲੈਟਸ ਸੇ ਜਿਹੜਾ ਫਰੀਡਮ ਕੌਨ ਹੋਇਆ ਸੀ ਬਾਈ ਕੈਨੇਡਾ ਦੀ ਹਿਸਟਰੀ ਦੇ ਵਿੱਚ, ਆਮ ਲੋਕਾਂ ਨੇ ਪੋਲੀਟਿਕਲ ਪਾਰਟੀਆਂ ਨੂੰ ਛੱਡ ਕੇ ਉਹਨਾਂ ਨੇ ਨਹੀਂ ਸੀ ਕੀਤਾ ਕਦੇ, 10 ਦਿਨਾਂ ਦੇ ਵਿੱਚ $10 million ਰੇਜ਼ ਕੀਤਾ, ਕਿੰਨਾ ਹੁੰਦਾ $10 million ਤੇ ਕਿੰਨਾ ਕੁ ਹੋਏ ਰੱਖਣਾ ਹੋਵੇ ਕੈਸ਼ ਪੰਜਾਬ
ਹਲੇ ਸੋਵਰੈਂਟੀ ਬਚੀ ਆ ਮਾੜੀ ਮੋਟੀ, ਕੱਲ ਨੂੰ ਤੁਸੀਂ ਸਾਰਾ ਕੁਝ ਜ਼ਮੀਨਾਂ ਜ਼ਮੀਨਾਂ ਵੇਚ ਤੀਆਂ, ਇਲੈਕਟ੍ਰੀਕਲ ਕਾਰਾਂ ਲੈ ਲਈਆਂ, ਡਿਜੀਟਲ ਘਰ ਡਿਜੀਟਲ ਕੋਠੀਆਂ ਬਣਾ ਲਈਆਂ ਤੁਸੀਂ ਆਪਣੀਆਂ ਸਾਰੀਆਂ, ਕੱਲ ਨੂੰ ਤੁਸੀਂ ਕਹਿਣਾ ਵੀ ਮੋਦੀ ਨੇ ਜੀ ਬਿੱਲ ਪਾਸ ਕਰਤਾ, ਚਲੋ ਮੋਰਚਾ ਲਾਉਣ ਚੱਲੀਏ, ਤੁਹਾਡੇ ਟਰੈਕਟਰ ਵੀ ਉਦੋਂ ਆ ਜਾਣੇ, ਇਲੈਕਟ੍ਰੀਕਲ ਟਰੈਕਟਰ ਵੀ ਆਉਣ ਲੱਗ ਗਏ, ਤੁਹਾਡੇ ਟਰੈਕਟਰ ਹੀ ਨਹੀਂ ਸਟਾਰਟ ਹੋਣੇ, ਫਿਰ ਜਿਹੜੇ ਤੁਹਾਡੇ ਖਾਤੇ ਉਹਨਾਂ ਨੇ ਕਰ ਦੇਣੇ ਫ੍ਰੀਜ਼, ਤੁਸੀਂ ਤੁਹਾਡੇ ਡੀਜ਼ਲ ਹੀ ਨਹੀਂ ਭਰਾ ਸਕਦੇ, ਕੈਮਰੇ ਲੱਗੇ ਹੋਣੇ ਆ, ਤੁਸੀਂ ਜਦੋਂ ਇੱਥੋਂ ਕਹਿਣਾ ਬਾਦਲ ਸਰਕਾਰ ਮੁੱਦਾ ਪਾ ਦਿਆ, ਜੋ ਤੁਸੀਂ ਡੇਲੇ ਚੌੜੇ ਕਰਨੇ ਆ ਤੁਹਾਨੂੰ ਚੇਤਾ ਆ ਜਾਣਾ, ਤੁਸੀਂ ਰੈਟੀਨਾ ਸਕੈਨ ਦਿੱਤਾ ਸੀ ਆਧਾਰ ਕਾਰਡ, ਉਹਨਾਂ ਉੱਥੋਂ ਹੀ ਕਰਨਾ ਸਕੈਨ, ਕਿਤੇ ਡੇਲੇ ਜ਼ਿਆਦਾ ਖੁੱਲਦੇ ਆ, ਇਹਨੂੰ ਕਰੋ, ਤੁਹਾਨੂੰ ਮੈਸੇਜ ਆਉਣਾ ਤੁਸੀਂ ਉੱਥੋਂ ਹੀ ਧਰਨੇ ਚੋ ਵੀਰ ਮੈਂ ਚੱਲਿਆ। ਤੇ ਆਪ ਹੀ ਦੇਖੋ ਵੀ ਮੋਦੀ ਨੇ ਕਿਉਂ ਕਿਹਾ ਵੀ ਹਰੇਕ ਚੀਜ਼ ਨੂੰ ਆਧਾਰ ਨਾਲ ਲਿੰਕ ਕਰਾਓ, ਸਾਰਾ ਕੁਛ ਲਿੰਕ ਕਰਤਾ ਆਧਾਰ ਨਾਲ, ਤੇ ਇੱਕ ਪ੍ਰਾਈਵੇਸੀ ਤੁਹਾਡਾ ਬ੍ਰੀਚ ਕੀਤਾ ਗਿਆ, ਸਭ ਤੋਂ ਵੱਡਾ ਉਹ ਕ੍ਰਾਈਮ ਹੈ ਉਹ। ਤੇ ਦੂਸਰਾ ਜਦੋਂ ਕਰੋਨਾ ਦੇ ਟਾਈਮ ਜਿਹੜੇ ਤੁਸੀਂ ਟੈਸਟ ਕਰਾਏ, ਤੁਹਾਡੇ ਡੀਐਨਏ ਸੈਂਪਲ ਲੈ ਲਏ, ਤੁਹਾਡੇ ਤੁਹਾਡੇ ਕਲੋਨ ਤਿਆਰ ਕਰਾਤੇ, ਸਹੀ ਗੱਲ ਹੈ, ਡੀਐਨਏ ਸੈਂਪਲ ਲੈ ਲਏ। ਤੇ ਮੈਂ ਉਹਦੀ ਇੱਕ ਦੱਸਣ ਲੱਗਾ ਸੀ, ਨਹੀਂ ਉਹ ਜਿਹੜਾ ਕਿਸਾਨ ਅੰਦੋਲਨ ਵਾਲੀ ਗੱਲ ਹੈ ਵੀ ਇੰਡੀਆ ਤੇ ਬਿੱਲ ਪਾਸ ਹੋ ਕੇ ਫਿਰ ਰੱਦ ਹੋ ਗਏ, ਹਨਾ, ਉਹ 'ਚ ਕੀ ਹੋਇਆ, ਨੀਦਰਲੈਂਡ 'ਚ ਕੀ ਹੋਇਆ, ਡੱਚ ਫਾਰਮਰ ਜਿਹੜੇ ਉਹਨਾਂ ਪ੍ਰੋਟੈਸਟ ਕੀਤੇ, ਉਹਨਾਂ ਦੀਆਂ ਹੁਣ ਧੱਕੇ ਨਾਲ ਜ਼ਮੀਨਾਂ ਖੋਹਣ ਡਿਆ ਸਰਕਾਰ, ਵੀ ਉੱਥੇ ਚੱਲਣ ਡਿਆ ਵਾ। ਸ਼੍ਰੀਲੰਕਾ 'ਚ ਕੀ ਹੋਇਆ ਬਾਈ, ਸਹੀ ਗੱਲ, ਸ਼੍ਰੀਲੰਕਾ ਜਾ ਰਿਹਾ ਉਹਨਾਂ ਨੇ ਵਰਲਡ ਇਕਨੋਮਿਕ ਫੋਰਮ ਦੇ ਲਿਸਟਾਂ ਤੇ ਸੀ ਸਾਰੀਆਂ ਕੰਟਰੀਆਂ, ਠੀਕ ਹੈ ਜੀ। ਤੇ ਇੱਕ ਆਪਣੇ ਨਾ ਲੋਕਾਂ ਦੇ ਵਿੱਚ ਇਹ ਚੀਜ਼ ਬੜੀ ਹੈ, ਹੁਣ ਆਪਣਾ ਉਹ ਸਰਦਾਰ ਬਣਿਆ ਨਾ IMF ਦਾ ਪ੍ਰਧਾਨ ਅਜੇ ਬੰਗਾ, ਵਰਲਡ ਬੈਂਕ ਦਾ, ਵਰਲਡ ਉਹਨੇ, ਮੈਂ ਕਿਹਾ ਉਹਨੇ ਡਿਜੀਟਲ ਕਰੰਸੀ ਤੁਹਾਡੇ ਗੱਲ ਕਰੀ ਆ, ਆਪਣਾ ਹੀ ਜਾਂਦੇ ਆ, ਹਾਂ ਆਪਣਾ ਮੈਂ ਕਿਹਾ ਆਪਣਾ ਹੀ ਨਵਦੀਪ ਬੰਗਾ, ਆਪਣਾ ਆਪਣਾ ਨਾ ਕਿਹਾ ਕਰ ਤੁਸੀਂ, ਐਵੇਂ ਪੱਗ ਬੰਨੀਆਂ ਦਾ ਆਪਣਾ, ਹਾਂ ਨਹੀਂ ਨਹੀਂ ਬੰਗਾ ਹੈ ਬਈ, ਉਹ ਬੰਗਾ ਆ, ਅੱਛਾ ਤੇਰਾ ਪੁੱਤੀ ਆ, ਆਪਣਾ ਪਿੰਡਾਂ ਕੋਲ ਤਾਂ ਇਦਾਂ ਗਈ ਆਵੇ, ਉਹ ਦੇਖੋ ਵੀ ਉਹਨੇ ਤੇਰਾ ਮੰਮਾ ਆ ਨਹੀਂ ਚਾਚਾ ਲੱਗਿਆ, ਉਹਨੇ ਇੰਟਰਵਿਊ ਦਿੱਤੀ ਹੈ ਦੇਖੋ ਵੀ ਕਹਿੰਦਾ ਵੀ ਸਾਡੀ ਹੁਣ ਜਿਹੜੀ IMF ਦਾ ਨਾ ਸ਼ਾਇਦ ਉਹ ਕੇ ਵਰਲਡ ਬੈਂਕ ਦਾ, ਵਰਲਡ ਬੈਂਕ ਦਾ, ਵਰਲਡ ਬੈਂਕ ਦਾ, ਉਹਨੇ ਇਹੀ ਕਿਹਾ ਵੀ ਕਹਿੰਦਾ ਸਾਡੀ ਹੁਣ ਜਿਹੜੀ ਸਟ੍ਰੈਟਜੀ ਆ ਉਹ ਆ ਮੇਨ ਮੁੱਦਾ ਜਿਹੜਾ ਸਾਡੇ ਵਾਸਤੇ, ਇੱਕ ਆ ਕਲਾਈਮੇਟ ਚੇਂਜ ਤੇ ਇੱਕ ਹੈਗਾ ਪੈਂਡਾਮਿਕ ਕਿੱਦਾਂ ਅੱਗੇ ਕੰਟਰੋਲ ਕਰਨੀ। ਸਭ ਤੋਂ ਵੱਡਾ ਫੁੱਦੂ ਬਣਾ ਰਿਹਾ ਦੁਨੀਆਂ ਨੂੰ ਕਲਾਈਮੇਟ ਚੇਂਜ ਦੇ ਨਾਂ ਦੇ ਉੱਤੇ, ਠੀਕ ਹੈ ਜੀ, ਉਸ ਤੋਂ ਵੱਡਾ ਫੁੱਦੂ ਬਣਾ ਰਹੇ ਆ ਕਿ ਕਹਿੰਦੇ ਜੀ ਵਾਇਰਸ ਹੋਣੇ ਆ, ਇਹ ਸਾਲੇ ਰੱਬ ਆ, ਇਹਨਾਂ ਨੂੰ ਕਿੱਦਾਂ ਪਤਾ ਲੱਗ ਜਾਂਦਾ। ਸਿੱਧੀ ਜੀ ਗੱਲ ਆ ਬਈ, ਜਿਹੜੇ ਤਾਂ ਹੈਗੇ ਬਹਾਦਰ, ਡਾਂਗ ਸੋਟਾ ਤਿਆਰ ਕਰੋ, ਜੇ ਇੱਦਾਂ ਦਾ ਕੋਈ ਦੁਬਾਰਾ ਆਉਂਦਾ ਡਾਂਗਾਂ ਭਰਾਓ, ਠੀਕ ਆ, ਸਿੱਧੀ ਜੀ ਗੱਲ ਆ, ਬਤਾ ਭਰਾਉਣੀ ਆ, ਨਹੀਂ ਵੀ ਤੁਸੀਂ ਖੱਟੇ ਇਕੱਠੇ ਹੋ ਜਾਓ, ਜੇ 10 ਬੰਦੇ ਉਹਦੇ ਨਾਲ ਹੋਰ ਮਾਰਨੇ ਨੂੰ ਇੱਧਰ ਵੇਖਣਾ ਇੱਧਰ ਵੇਖਣਾ, ਉਹਨੇ ਕਹਿਣਾ ਚੱਲ ਸਾਰਿਆਂ ਦੇ ਨਾਲ ਇਕੱਠੇ ਹੀ ਆ, ਉਹਨੇ ਇਹ ਨੀ ਕਹਿਣਾ ਕਿ ਅਸੀਂ 10 ਰਲ ਕੇ ਤੇ ਅਗਲੇ ਇੱਕ ਨੂੰ ਮਾਰ ਦਈਏ, ਇਕੱਠੇ ਏਦਾਂ ਨੀ ਵੀ ਤੁਸੀਂ ਜਿੱਦਾਂ ਹੁਣ ਅਸੀਂ 4 ਬੈਠੇ ਆ, ਸਾਡੇ ਆਈਡੀਆਜ਼ ਮਿਲਦੇ ਆ, ਹਨਾ, ਸੋਲੂਸ਼ਨ ਆਪ ਹੀ ਨਿਕਲ ਆਉਣਾ, ਹਾਂ ਸੋਲੂਸ਼ਨ ਹੈਗੇ ਸਾਡੇ ਕੋਲੇ ਤਾਂ, ਹਨਾ, ਸੋਲੂਸ਼ਨ ਆਪ ਥੋੜੀ ਦੱਸਨੇ ਆ, ਮੈਨੂੰ ਦੱਸ ਦੇ ਉਹਨਾਂ ਨੇ ਲੂਮੀ ਨਾਲ ਬਣ ਲਈ, ਉਹਦੇ ਵਿੱਚ ਮੈਂ ਦੱਸਾਂ ਇੰਡੀਆ ਚ ਵੀ ਹੋਇਆ ਸੀ CBDC ਦੇ ਟ੍ਰਾਇਲ ਚੱਲਣ ਡਿਆ, ਕਈ ਦਾ ਮੋਦੀ ਕਹਿੰਦਾ ਡਿਜੀਟਲ ਡਿਜੀਟਲ ਰੱਖੋ, ਆਪਕੋ ਕਹੀਂ ਪੈਸਾ ਵਰਤਣ ਦੀ ਜ਼ਰੂਰਤ ਹੀ ਨਹੀਂ, ਸਹੀ ਗੱਲ ਆ, ਵੀ ਉਸੇ ਕੰਮ ਹੋਏਗੇ ਫੋਨ ਯਾਰ, ਤੇ ਹੁਣ ਵੀ ਨਹੀਂ ਹੋ ਰਿਹਾ, ਮਤਲਬ Paytm ਬਾਈ ਮੰਗ ਤੇ Paytm ਚੱਕੀ ਫਿਰਦੇ ਬਈ ਓਏ, ਸਹੀ ਗੱਲ ਆ, ਉਹ ਬਾਈ ਪਿੰਡ ਸਾਡੇ ਰੇੜੀ ਵਾਲਾ ਆਇਆ ਉਹਨੇ ਉੱਥੇ ਬਾਰਕੋਡ ਲਾਇਆ, ਹੁਣ ਇਹ ਦੇਖ, ਹੁਣ ਜਿਹੜੇ ਰੇਹੜੀਆਂ ਵਾਲੇ ਸੀ ਨਾ ਜਿਹੜੇ ਬਾਈ, ਜਿਨ੍ਹਾਂ ਦੀ ਆਪਾਂ ਗੱਲਾਂ ਕਰਦੇ ਬਾਈ, ਰੇਹੜੀ ਲਾਈ ਇਹਨਾਂ ਨੇ, ਇਹਨਾਂ ਨੇ ਫਿਰ ਘਰ ਲੈ ਲਏ, ਫਿਰ ਕੋਠੀਆਂ ਲੈ ਲਈਆਂ, ਹੁਣ ਰੇਹੜੀਆਂ ਵਾਲੇ ਰੇਹੜੀਆਂ ਵਾਲੇ ਹੀ ਰਹਿਣਗੇ, ਕਿਉਂ, ਕਿਉਂਕਿ ਅੱਗੇ ਤਾਂ ਜੋ ਕੈਸ਼ ਰੱਖੀ ਜਾਂਦੀ, ਕਿਹੜੇ ਰੇਹੜੀ ਵਾਲੇ ਨੇ ਘਰ ਲੈ ਲਿਆ, ਕਲੀਅਰ ਕਰੋ, ਉਹਨਾਂ ਕਹਿੰਦਾ ਰੇਹੜੀਆਂ ਲਾਉਂਦਾ ਜਿਹੜਾ ਦੱਸਦਾ ਨਹੀਂ ਆ, ਅੱਛਾ ਬਾਈ ਨੇ ਵੀ ਲੈਣਾ, ਬਾਹਰ ਬਾਹਰ ਦੱਸੋ ਚੱਲ ਰਹੀ ਆ, ਚੱਲ ਰਹੀ ਆ, ਤੈਂ ਘਰ ਲੈ ਲਿਆ ਕੈਸ਼ ਲਿਆ ਬ੍ਰੋ, ਚਲੋ ਬਈ, ਉਹਦੇ ਵੀ ਨਾ ਦੋ ਐਸਪੈਕਟ ਹੈ ਜਿਹੜਾ ਮੈਂ ਕੱਲ ਵੀ ਦੱਸਿਆ ਸੀ, ਇੱਕ ਮਿੰਟ ਰੇਹੜੀਆਂ ਦੀ ਗੱਲ ਕਰ ਲਈਏ, ਹੁਣ ਜਿਹੜਾ ਕੈਸ਼ ਪਿਆ ਸੀ, ਜਿਹੜਾ ਕੈਸ਼ ਪਿਆ ਸੀ, ਕੈਸ਼ ਉਹ ਰੱਖੀ ਜਾਂਦਾ ਜੀ ਆਪਣਾ ਕੋਲੇ, ਹੁਣ ਜਿਹੜਾ Paytm ਆ ਉਹ ਤਾਂ ਆਨਲਾਈਨ ਆ, ਉਹ ਤਾਂ ਸਰਕਾਰ ਨੂੰ ਪਤਾ ਕਿੰਨੇ ਕਮਾਈ ਜਾਂਦਾ, ਸਾਰਾ ਪਤਾ, ਉਹਨਾਂ ਨੇ ਕਹਿੰਦਾ ਵਿਜੀਲੈਂਸ ਦਾ ਅੱਛਾ ਅੱਛਾ ਆਪਾਂ ਪਿਆ ਰੇਹੜੀ ਵਾਲੇ ਤੇ, ਬਈ ਉਹਦੇ ਵਿੱਚ ਉਹ ਮੈਂ ਉਹਦੀ ਗੱਲ ਕਰਨਾ, ਉਹਦੇ ਵਿੱਚ ਦੋ ਐਸਪੈਕਟ ਹੈ, ਇੱਕ ਚੰਗਾ ਵੀ ਇੱਕ ਮਾੜਾ ਵੀ ਹੈ, ਮਾੜਾ ਇਹ ਆ ਵੀ ਜਿੱਦਾਂ ਮੋਦੀ ਵਰਗਾ ਬੰਦਾ ਅਥਾਰਟੇਰੀਅਨ ਹਨਾ, ਵੀ ਉਹ ਕੰਟਰੋਲ ਕਰੇ, ਹਨਾ ਕੰਟਰੋਲ ਕਰੇਗਾ ਕਰੇਗਾ ਹਨਾ, ਵਧੀਆ ਇਹ ਸੀ ਉਹ ਮੈਂ ਕੱਲ ਹੀ ਦੱਸਣ ਡਿਆ ਵੀ ਭੀਮ UPI ਜਿਹੜਾ ਵਾ, ਉਹ ਇੱਕ ਅਲੱਗ ਸਰਵਰ ਹੈ ਇੱਕ, ਹਨਾ, ਵੀ ਉਹ ਇੰਡੀਆ ਦਾ ਇੰਡੀਪੈਂਡੈਂਟ ਸਰਵਰ, ਵਧੀਆ ਤਾਂ ਉਹ ਉਸ ਐਸਪੈਕਟ 'ਚ ਵਧੀਆ ਵੀ ਜੇ ਕੱਲ੍ਹ ਨੂੰ ਇੰਡੀਆ ਦੇ ਕੱਲ੍ਹ ਨੂੰ ਸੈਂਕਸ਼ਨਾਂ ਲਾਉਂਦਾ ਵੈਸਟ, ਹਨਾ, ਇੰਡੀਆ ਬਚ ਸਕਦਾ ਉਹ ਚੀਜ਼ ਤੋਂ, ਉਸ ਵੇ 'ਚ ਹੈ, ਪਰ
ਅਥਾਰਟੇਰੀਅਨ ਜਿਹੜੇ ਉਹਨਾਂ ਨੇ ਕੰਟਰੋਲ ਕਰਨਾ ਹੀ ਕਰਨਾ ਹੁਣ ਵਧੀਆ ਸਾਰਾ ਕੁਝ ਹੈ ਬਾਈ ਆਹ ਫੋਨ ਆਪਣਾ ਵੀਡੀਓ ਬਣਾ ਰਹੇ ਆ ਵਧੀਆ ਹੈ ਹਰੇਕ ਦਾ ਇੱਕ ਵਧੀਆ ਸਾਰਾ ਕੁਝ ਵਧੀਆ ਆ ਲਾਈਟਾਂ ਵੀ ਵਧੀਆ ਘਰ ਵੀ ਵਧੀਆ ਆ ਪਰ ਪ੍ਰੋਬਲਮ ਇਹ ਆ ਬਾਈ ਇਹਨੂੰ ਜਿਹੜੇ ਬੰਦੇ ਉੱਤੇ ਬੈਠ ਕੇ ਵਰਤ ਰਹੇ ਆ ਉਹਨਾਂ ਦੇ ਜਿਹੜੇ ਆ ਨਾ ਮਨਸੂਬੇ ਆ ਉਹ ਵਧੀਆ ਨਹੀਂ ਹੈਗੇ ਉਹ ਵਧੀਆ ਨਹੀਂ ਹੈਗੇ ਇਹਨਾਂ ਦੇ ਪਿੱਛੇ ਜਿਹਨਾਂ ਦੇ ਮਨਸੂਬੇ ਸਹੀ ਹੋਣ ਮੈਂ ਕਹਿੰਦਾ ਵੀ ਦੁਨੀਆ ਬਹੁਤ ਹਾਈ ਲੈਵਲ ਤੱਕ ਜਾ ਸਕਦੀ ਹੈ ਪਰ ਉਹ ਕਹਿੰਦੇ ਨਹੀਂ ਤੁਸੀਂ ਤਾਂ ਬੰਦੇ ਨਹੀਂ ਹੈਗੇ ਸਾਨੂੰ ਬੰਦੇ ਜੀ ਮੰਨਦੇ ਅਸੀਂ ਤਾਂ ਉਹ ਨਹੀਂ ਕੈਪੀਟਲ 'ਚ ਨਾਂ ਲਿਖਿਆ ਹੁੰਦਾ ਆਪਣਾ ਉਹਦਾ ਬਦਲਾ ਆਪਾਂ ਬੰਦੇ ਨਹੀਂ ਹੈਗੇ ਹੈਨਾ ਆਪਾਂ ਹੈਗੇ ਉਹਨਾਂ ਲਈ ਐਸੈਟ ਐਸੈਟ ਆਪਾਂ ਐਡ ਦੇ ਟ੍ਰੇਡ ਹੀ ਕਰਦੇ ਸਾਡੇ ਨਾਂ ਦੇ ਉੱਤੇ ਉਹ ਬਈ ਇੰਨੇ ਬੰਦੇ ਸਾਡੇ ਕੋਲ ਆ ਚੱਲੋ ਬਈ ਜਿੱਦਾਂ ਬਈ ਚਾਈਨਾ ਦੀ ਗੱਲ ਹੈ ਨਾ ਉੱਥੇ ਸੋਸ਼ਲ ਕ੍ਰੈਡਿਟ ਸਿਸਟਮ ਚੱਲਦਾ ਹੈ ਹਾਂ ਹਾਂ ਉੱਥੇ ਚੱਲਦਾ ਸੋਸ਼ਲ ਕ੍ਰੈਡਿਟ ਸਿਸਟਮ ਹੈ ਨਾ ਵੀ ਚੈਟ ਦੇ ਨਾਲ ਸਭ ਕੁਝ ਲਿੰਕ ਸਾਰਾ ਕੁਝ ਲਿੰਕ ਉੱਥੇ ਇੱਕ ਚੀਜ਼ ਹੈ ਵੀ ਚਾਈਨਾ ਦੇ ਜਿਹੜੇ ਲੋਕ ਹੈ ਨਾ ਉਹਨਾਂ ਨੂੰ ਸਭ ਤੋਂ ਗੰਦੇ ਟੂਰਿਸਟ ਮੰਨਿਆ ਜਾਂਦਾ ਵੀ ਉਹ ਜਗ੍ਹਾ ਜਗ੍ਹਾ ਥੁੱਕਦੇ ਆ ਜਗ੍ਹਾ ਜਗ੍ਹਾ ਸਭ ਕੁਝ ਕਰਦੇ ਹਨਾ ਉਹਨਾਂ ਨੂੰ ਸਭ ਤੋਂ ਗੰਦੇ ਟੂਰਿਸਟ ਮੰਨਿਆ ਜਾਂਦਾ ਤੇ ਉੱਥੇ ਸੋਸ਼ਲ ਕ੍ਰੈਡਿਟ ਸਿਸਟਮ ਦੇਖੋ ਵੀ ਜਿਹੜਾ ਸ਼ਹਿਰਾਂ 'ਚ ਲਾਗੂ ਹੁੰਦਾ ਉੱਥੇ ਕਰਦੇ ਵੀ ਜੇ ਕਿਸੇ ਨੇ ਸੜਕ ਗਲਤ ਟਾਈਮ ਤੇ ਕ੍ਰਾਸ ਕੀਤੀ ਨਾਲੇ ਪੁਆਇੰਟ ਮਾਈਨਸ ਨਾਲੇ ਉਹਦਾ ਨਾਲੇ ਪੁਆਇੰਟ ਮਾਈਨਸ ਬੋਰਡ ਤੇ ਕੋਲ ਆਏ ਬੋਰਡ ਲੱਗ ਜਾਂਦਾ ਬੋਰਡ ਹੀ ਨਹੀਂ ਕਰਦੇ ਉਹਦੀ ਹਾਂ ਬੋਰਡ ਦੇ ਕੋਲ ਆਦਾ ਮਾਈਨਸ ਵੀ ਕਰਦੇ ਪੁਆਇੰਟ ਉਹਦਾ ਉਹ ਇੱਕ ਉਹਨਾਂ ਦਾ ਕੰਟਰੋਲ ਆ ਪਰ ਉਧਰ ਦੂਸਰੇ ਪਾਸੇ ਜੇ ਉਹਨਾਂ ਦਾ ਵਧੀਆ ਐਸਪੈਕਟ ਦੇਖੀਏ ਉੱਥੇ ਉਹਨਾਂ ਨੇ ਅਮੀਰ ਕਿੰਨਾ ਕੀਤਾ ਸਭ ਤੋਂ ਜ਼ਿਆਦਾ ਮਿਲੇਨੀਅਰ ਪਰ ਡੇ 1000 ਬੰਦਾ ਮਿਲੇਨੀਅਰ ਬਣਨ ਡਿਆ ਚਾਈਨਾ ਦੇ ਵਿੱਚ ਉਹ ਮਿਲੇਨੀਅਰ ਉਹੀ ਆ ਮੈਂ ਉਹਦੀ ਮੈਂ ਗੱਲ ਕਰਦਾ ਹਾਂ ਵੀਡੀਓ ਬੰਨੀ ਬਸ 5 ਮਿੰਟ ਹੋਰ ਹਾਂ ਕੀ ਗੱਲ ਕਰਨੀ ਤੁਸੀਂ ਕਰਨੀ ਹੈ ਚਾਈਨਾ 'ਚ ਹਾਲਾਤ ਬੁਰੇ ਨੇ ਬਾਈ ਮਿਲੇਨੀਅਰ ਹੈ ਨਾ ਜਿਹੜੇ ਮਿਲੇਨੀਅਰ ਉਹ ਨਾਂ ਦੀ ਮਿਲੇਨੀਅਰ ਨੇ ਉਹ ਪੈਸਾ ਬਹੁਤ ਹੈ ਦਿਮਾਗ ਦਮੂਹ ਨਹੀਂ ਹੈ ਉਹਨਾਂ ਦਾ ਹੁਣ ਦਿਮਾਗ ਤੁਸੀਂ ਬੰਦ ਕਰ ਲਓ ਆਹ ਗੱਲਾਂ ਨਾ ਕਰੋ ਮਿਲੇਨੀਅਰ ਮੈਂ ਵੀ ਬਣ ਸਕਦਾ ਜੇ ਮੈਂ ਇੱਧਰ ਨਾ ਰੌਲਾ ਰੂਲਾ ਪਾਉਂਦਾ ਤੇ ਗੱਲ ਇਹ ਹੈ ਵੀ ਉਹ ਮਿਲੇਨੀਅਰ ਤੋਂ ਕੀ ਲੈਣਾ ਤੁਸੀਂ ਜਿਹੜੇ ਜਾਗਰੂਕ ਨੇ ਜਿਹਨੂੰ ਸੁਰਤੀ ਨਹੀਂ ਹੈਗੀ ਹੋਈ ਕੀ ਜਾਂਦਾ ਦੁਨੀਆ 'ਚ ਉਹਨਾਂ ਤੋਂ ਲੈਣਾ ਕੀ ਹੈ ਜਿਵੇਂ ਉਹ ਤਾਂ ਮਿਲੇਨੀਅਰ ਨਾਂ ਦੀ ਮਿਲੇਨੀਅਰ ਬਾਈ ਨੰਬਰ ਹੀ ਪਿਆ ਅਕਾਊਂਟ 'ਚ ਖਾਣੀ ਤਾਂ ਦੋ ਪਲ ਦੀ ਰੋਟੀ ਆ ਨਾ ਸੋ ਉਹਨੂੰ ਤੁਸੀਂ ਐਜ ਏ ਪੋਜ਼ਿਟਿਵ ਨਾ ਕਹਿੰਦੇ ਵੀ ਮਿਲੇਨੀਅਰ ਬਣਾਈ ਜਾਂਦੇ ਚਾਈਨਾ ਵਾਲੇ ਹੈਗੇ ਐਟ ਦੈਨ ਸਲੇਵ ਹੀ ਆ ਉਹਨਾਂ ਦੇ ਹੁਣ ਜਿਹੜੇ ਅਸਲੀ ਬੰਦੇ ਜਿਹੜੇ ਉੱਥੋਂ ਦੇ ਜਰਨਲਿਸਟ ਆ ਜਾਂ ਇੱਧਰ ਜਿਹੜੇ ਚਾਈਨੀਜ਼ ਆ ਕੇ ਇੱਧਰ ਰੈਬੈਲਿੰਗ ਹੋਏ ਆ ਬਾਹਰ ਆ ਕੇ ਰੌਲਾ ਪਾਉਂਦੇ ਆ ਉਹ ਕਹਿੰਦੇ ਵੀ ਸਾਨੂੰ ਤਾਂ ਉਹਨਾਂ ਨੇ ਡੰਗਰਾਂ ਨੂੰ ਵੀ ਬੁਰਾ ਰੱਖਿਆ ਹੋਇਆ ਹੈ ਡੰਗਰਾਂ ਦੀ ਫਿਰ ਮਾੜੀ ਮੋਟੀ ਆ ਕੁੱਤੇ ਦੀ ਮਰਜ਼ੀ ਚੱਲਦੀ ਘਰੇ ਮਾੜੀ ਮੋਟੀ ਰੋ ਰਾਮ ਤੇਰੇ ਮਾਰਦਾ ਉਹ ਕਹਿੰਦੇ ਜਿਹੜੇ ਸਾਡੇ ਜਰਨਲਿਸਟ ਨੇ ਜਿਹੜੇ ਸਾਡੇ ਇਹ ਸਰਕਾਰ ਵਿਰੁੱਧ ਕੁਛ ਵੀ ਬੋਲਦੇ ਆ ਨਾ ਉਹ ਤਾਂ ਘਰੋਂ ਨਹੀਂ ਨਿਕਲ ਸਕਦੇ ਉਹ ਜੇਲ੍ਹ ਸਿੱਟਣ ਦੀ ਲੋੜ ਹੀ ਨਹੀਂ ਸੋਸ਼ਲ ਕ੍ਰੈਡਿਟ ਲਓ ਉਹ ਬੱਸ ਨਹੀਂ ਚੜ੍ਹ ਸਕਦੇ ਟ੍ਰੇਨ ਨਹੀਂ ਚੜ੍ਹ ਸਕਦੇ ਫਲਾਈਟ ਨਹੀਂ ਜਾ ਸਕਦੇ ਗਰੋਸਰੀ ਨਹੀਂ ਕਰ ਸਕਦੇ ਬਾਈ ਜੈਕਮਾ ਨੇ ਗੱਲ ਕੀਤੀ ਸੀ ਦੋ ਜੈਕਮਾ ਤੋਂ ਇੰਪਰੈਸ ਸੀ ਨਾ ਬਹੁਤ ਵੱਡਾ ਬਣ ਕੇ ਜੈਕਮਾ ਗੱਲਾਂ ਕਰਨ ਲੱਗ ਗਈ ਵੱਡੀਆਂ ਵੱਡੀਆਂ ਉਸ ਤੋਂ ਬਾਅਦ ਜੈਕਮਾ ਕਿੰਨਾ ਚਿਰ ਗੈਬ ਰਿਹਾ ਪਤਾ ਕਿਸੇ ਨੂੰ ਜੈਕਮਾ ਕਿੱਥੇ ਆਉਂਦਾ ਕਦੇ ਉਹਦੀ ਵੀਡੀਓ ਦੇਖੀ ਕਿੱਥੇ ਕਿੱਧਰ ਗਿਆ ਗੈਬ ਕਰ ਸੋ ਪੋਜ਼ਿਟਿਵ ਪੱਖ ਨਹੀਂ ਮੈਂ ਦੇਖਦਾ ਚਾਈਨਾ ਦਾ ਕੋਈ ਵੀ ਵਰਸਟ ਕੰਟਰੀ ਇਸ ਟਾਈਮ ਦੇ ਉੱਤੇ ਚਾਈਨਾ ਆ ਹਿਊਮਨ ਰਾਈਟਸ ਨੂੰ ਲੈ ਕੇ ਬੰਦਿਆਂ ਨੂੰ ਬੰਦੇ ਵਾਂਗੂ ਨਹੀਂ ਰੱਖਿਆ ਜਾ ਰਿਹਾ ਉੱਥੇ ਉੱਥੇ ਜਿਹੜਾ ਕੋਵਿਡ ਦਾ ਹਾਲੇ ਤੱਕ ਡਰਾਮਾ ਚੱਲੀ ਜਾਂਦਾ ਸ਼ੰਘਾਈ 'ਚ ਕਿੰਨਾ ਜ਼ਿਆਦਾ ਬੁਰਾ ਹਾਲ ਕੀਤਾ ਉਹਨਾਂ ਨੇ ਬਿਲਡਿੰਗਾਂ ਨੂੰ ਜ਼ਿਲ੍ਹਾ ਬਣਾਤਾ ਲੋਕੀ ਸੁਸਾਈਡ ਕਰ ਰਹੇ ਜੀ ਬਿਲਡਿੰਗਾਂ ਤੋਂ ਛਾਲਾ ਮਾਰ ਰਹੇ ਤੇ ਟਰੂਡੋ ਸਾਹਿਬ ਸਾਡੇ ਜਿਹੜੇ ਕੈਨੇਡਾ 'ਚ ਸਿੱਖ ਬੈਠੇ ਨੂੰ ਪੰਜਾਬੀ ਬੈਠੇ ਹੋ ਟਰੂਡੋ ਤੁਹਾਡਾ ਸਭ ਤੋਂ ਵੱਡਾ ਫੈਨ ਹੈ ਚਾਈਨੀਜ਼ ਡਿਕਟੇਟਰਸ਼ਿਪ ਦਾ ਕਿਉਂ ਉਹਦਾ ਬਿਆਨ ਆਪ ਦਾ ਕਹਿੰਦਾ ਉੱਥੇ ਰੂਲ ਨਾਲ ਡਿਸਿਪਲਿਨ ਲਾਗੂ ਕਰਨਾ ਕਹਿੰਦਾ ਸੌਖਾ ਆ ਕਿਉਂਕਿ ਲੋਕੀ ਉੱਥੇ ਟੰਗ ਨਹੀਂ ਉਡਾਉਂਦੇ ਬਸ ਆਹ ਚੀਜ਼ ਸੋਸ਼ਲ ਕ੍ਰੈਡਿਟ ਸਿਸਟਮ ਸਰਚ ਕਰ ਲਓ ਕੈਨੇਡਾ ਡੋਟ ਸੀ ਤੇ ਜਾ ਕੇ ਸਾਡੇ ਤੇ ਵੀ ਆ ਰਹੇ ਪੁਲਿਸ ਸਟੇਸ਼ਨ ਖੋਲੇ ਆ ਰਿਹਾ ਸਾਰਾ ਕੁਝ ਆ ਰਿਹਾ ਸਾਡੇ ਤੇ ਵੀ ਆ ਪੁਲਿਸ ਸਟੇਸ਼ਨ ਖੋਲੇ ਆ ਇੱਥੇ ਆ ਚਾਈਨਾ ਦੇ ਹਾਂ ਪਿਛਲੇ ਬਹੁਤ ਰੌਲਾ ਪਿਆ ਸੋ ਪੰਜ ਪੁਲਿਸ ਸਟੇਸ਼ਨ ਚਾਈਨਾ ਪੁਲਿਸ ਸਟੇਸ਼ਨ ਕੈਨੇਡਾ ਚ ਜਿਹੜਾ ਤੁਸੀਂ ਇਵੈਲੂਏਸ਼ਨ ਕਰਨੀ ਨਾ ਲਾਈਫ ਦੀ ਮੈਂ ਬਹੁਤ ਸੁਣਾ ਘਰ ਆ ਪੈਸਾ ਆ ਜੀ ਆ ਉਹ ਆ ਉਹ ਤਾਂ ਉਹਨਾਂ ਨੇ ਬਹੁਤ ਦੇਣਾ ਤੁਹਾਨੂੰ ਉਹ ਤੁਹਾਡੇ ਲਈ ਆ ਉਹ ਉਹਨਾਂ ਨੂੰ ਪਤਾ ਕੱਖ ਨਹੀਂ ਆ ਤੁਹਾਡੇ ਕੋਲ ਉਹਦੇ ਜਿੰਨਾ ਮਰਜ਼ੀ ਪ੍ਰਿੰਟ ਕਰੇ ਜਿੰਨਾ ਮਰਜ਼ੀ ਪ੍ਰਿੰਟ ਕਰੇ ਆਹ ਬੰਦਾ ਦਾ ਦਿਲ ਦਾ ਅਮੀਰ ਆ ਯਾਰ ਲੈ ਦੱਸ ਜਿੰਨਾ ਮਰਜ਼ੀ ਪ੍ਰਿੰਟ ਕਰੇ ਜਿੰਨਾ ਮਰਜ਼ੀ ਦਿਲ ਦਾ ਵੀ ਮਾੜਾ ਤੇਰਾ ਪ੍ਰਭ ਸਰਾਏ ਵਾਲਾ ਬਈ ਅਸਲੀ ਦੌਲਤ ਆ ਨਾ ਜਿਹੜੀ ਉਹ ਇੱਥੇ ਪਈ ਆ ਤੁਹਾਡੀ ਠੀਕ ਆ ਨਾ ਤੇ ਆ ਪ੍ਰਭ ਸਰਾਏ ਦੇ ਨਾਲ ਅੱਜ ਤਾਂ ਹੀ ਅਸੀਂ ਬੈਠੇ ਆ ਇਹ ਕੱਲਾ ਉਦਾਂ ਹੀ ਵੈਲਥੀ ਨਹੀਂ ਹੈਗਾ ਬੰਦਾ ਦਿਲ ਦਾ ਵੀ ਅਮੀਰ ਆ ਪਰ ਬੈਂਫ ਨਹੀਂ ਕਰਿਆ ਭਰਾ ਨੂੰ ਬੈਂਫ ਨਹੀਂ ਲੈ ਗਿਆ ਮੈਨੂੰ ਆ ਛੱਪੜ ਜਾ ਗੰਦੇ ਛੱਪੜ ਚ ਕਿੰਨੇ ਪੈਸੇ ਲਏ ਮਿਲੇ ਗੰਦੇ ਛੱਪੜ ਬੋਰੀਵਲ ਓਏ ਛੱਪੜ ਚ ਕੀ ਲੱਗਾ ਛੱਪੜ ਚ ਕੀ ਲੱਗਾ ਇਹ ਤੋਂ ਬਾਅਦ ਅਸੀਂ ਐਂਡ ਕਰਦੇ ਆ ਭਰਾ ਨੂੰ ਨਾ ਅਸੀਂ ਕਿਹਾ ਉੱਥੇ ਨਾ ਸੁਣ ਲੈ ਟੀਚਰ ਕਿਉਂ ਯਾਰ ਸੁਣੋ ਟਾਇਲਟ ਪੇਪਰ ਤਰਦਾ ਆਉਣ ਡਿਆ ਆ ਉੱਤੇ ਲੱਗਾ ਵੀ ਆ ਸਮਾਨ ਹੈਨਾ ਉਹ ਤੁਰਿਆ ਹੀ ਆਵੇ ਹੈਨਾ ਅਸੀਂ ਕਿਹਾ ਕਿ ਇਹ ਗੰਦ ਲੱਗਾ ਹੀ ਇਹਨੂੰ ਗੰਦ ਲੱਗਾ ਹੀ ਹੈਨਾ ਨਾ ਪਹਿਲਾਂ ਨਾ ਉਹ ਚੱਪੂ ਦੇ ਨਾਲ ਐ ਚੁੱਕ ਕੇ ਤੇ ਮੇਰੇ ਗਾੜੀ ਐ ਕੀਤਾ ਜਿਤਨਾ ਉਹ ਨਹੀਂ ਹੁੰਦਾ ਕੋਈ ਨਵੀਂ ਡਿਸ਼ ਲੈ ਕੇ ਆਉਂਦੀ ਆਂਦੇ ਵੇਖ ਆ ਕੀ ਆ ਮੈਂ ਵੇਖ ਕੇ ਕਹਿਤਾ ਮੈਂ ਕਿਹਾ ਵੀਰ ਟਾਇਲਟ ਪੇਪਰ ਨਾ ਤੂੰ ਕਿਆ ਸੀ ਮੋਸ ਆ ਨਾ ਭਾਈ ਇਹ ਤੋਂ ਡੱਲ ਮੈਂ ਕਿਹਾ ਭਾਈ ਇਹ ਤੋਂ ਟੱਟੀ ਆ ਫਿਰ ਪਤਾ ਕੀ ਕੀਤਾ ਕਹਿੰਦਾ ਪੁੱਠਾ ਜਿਹਾ ਲੰਮੇ ਪੈ ਗਿਆ ਤੇ ਭਾਪੇ ਲਾ ਅੱਖਾਂ ਜੀਆਂ ਬੰਦ ਕਰਕੇ
ਫੈਕਟ ਚੈੱਕ ਕੋਈ ਵੀ ਫੈਕਟ ਚੈੱਕ ਕਰਨਾ ਫਿਰ ਕੀ ਕੀਤਾ ਮੈਂ ਕਿਹਾ ਭਰਾ ਹੁਣ ਹੱਥ ਮੈਂ ਕਿਹਾ ਆਪਣੇ ਪਰੇ ਰੱਖੀ ਹੋਰ ਗੱਲ ਦੱਸ ਦੇਣਾ ਤੁਸੀਂ ਟੂਟੀ ਦਾ ਪਾਣੀ ਪੀਂਦੇ ਹੋ ਤੁਹਾਡਾ ਹੀ ਪਿਸ਼ਾਬ ਤੁਹਾਨੂੰ ਰੀਸਾਈਕਲ ਕਰਕੇ ਪਿਆਉਂਦੇ ਜਿਹਨੂੰ ਮਰਜ਼ੀ ਪੁੱਛ ਲਓ ਜਾ ਕੇ ਆਹੀ ਗੱਲ ਨਾ 5 ਮਿੰਟ ਪਹਿਲਾਂ ਕੀਤੀ ਪਰ ਫਿਰ ਵੀ ਫੈਂਟ ਚੈੱਕ ਕੀਤੀ ਫੇਰ ਵੀ ਕੀਤਾ ਜਿੰਨੀ ਕੁ ਹੈਗੀ ਆ ਓਨੀ ਕੁ ਖੁਸ਼ ਹੋ ਕੇ ਆਪਣੇ ਟੱਬਰ ਦੇ ਨਾਲ ਬਤੀਤ ਕਰੋ ਰੈਦਰ ਦੈਨ ਆ ਫੋਨ ਫੜਨ ਨਾਲੋਂ ਫੋਨ ਫੜੋ ਜੇ ਤੁਹਾਡੇ ਮੇਰੇ ਵਾਂਗੂ ਫੋਨ ਉੱਤੋਂ ਪੈਸੇ ਬਣਦੇ ਠੀਕ ਆ ਓਨਾ ਕੁ ਸਮਾਂ ਠੀਕ ਆ ਹੁਣ ਭਰਾ ਆਇਆ ਅਸੀਂ ਉਦੋਂ ਤੇ ਘੁੰਮਦੇ ਫਿਰਨ ਡੇ ਟੱਬਰ ਕੱਖ ਨਹੀਂ ਖਾਉਂਦਾ ਬੰਦਾ ਸਵੇਰ ਦਾ ਭੁੱਖਾ ਮਾਰ ਕਿਉਂਕਿ ਇੰਟਰਮੀਟੈਂਟ ਫਾਸਟਿੰਗ ਦੇ ਨਾਲ ਉਮਰਾਂ ਲੰਬੀਆਂ ਹੁੰਦੀਆਂ ਕੋਈ ਵੀ ਘਰੇ ਆਉਂਦਾ ਨਾ ਡਾਈਟਿੰਗ ਕਰਾ ਦਿੰਦਾ ਬੰਦਾ ਕਿਤੇ ਨੀ ਘੁੰਮਾਉਣ ਲੈ ਕੇ ਜਾਂਦਾ ਨਾ ਕੁਛ ਖਵਾਉਂਦਾ ਪਿਆਉਂਦਾ ਆ ਆਪਣੀ ਜ਼ਿੰਮੇਵਾਰੀ ਨਾ ਜੀ ਆਪਣਾ ਟਿਫਨ ਤੇ ਸਾਡੇ ਲਈ ਲੈ ਆਇਓ ਠੀਕ ਹੈ ਸੋ ਦੈਟਸ ਇਟ ਇਸੇ ਦੇ ਨਾਲ ਹੀ ਆਪਾਂ ਕਰ ਦਿੰਦੇ ਹਾਂ ਐਂਡ ਤੇ ਭਰਾਵਾਂ ਸਾਰਿਆਂ ਦਾ ਇੰਸਟਾਗ੍ਰਾਮ ਮੈਂ ਮੈਨਸ਼ਨ ਕਰਤਾ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਾਂ ਸਾਰੀ ਵੀਡੀਓ 'ਚ ਹੀ ਰੱਖ ਦੇਣਾ ਠੀਕ ਹੈ ਕਿਉਂਕਿ ਹਿੱਲੇ ਆਪਾਂ ਵਿੱਚੋਂ ਕੋਈ ਵੀ ਨਹੀਂ ਅਤੇ ਫੋਲੋ ਕਰ ਲਿਓ ਆਪਾਂ ਆਪਣੇ ਬੰਦਿਆਂ ਨੂੰ ਇਹਨਾਂ 'ਤੇ ਸਵਾਲਾਂ ਦੇ ਜਵਾਬ ਮੈਂ ਨਹੀਂ ਜਿੱਦਣੇ ਮੈਂ ਬਿਜ਼ਨਸ ਮਾਈਂਡਡ ਬੰਦਾ ਅਤੇ ਮੇਰੇ ਕੋਲੋਂ ਪਲੈਨ ਲੈ ਲਿਓ ਅਤੇ ਇਹਨਾਂ ਸਾਰਿਆਂ ਕੋਲੋਂ ਸੁਣਾ ਧੰਨਵਾਦ